डॉक्टर दलीप कौर टिवाणा का नॉवल है तुमरी कथा कही ना जाए। अध्याय 12। जीता अम्मा ने आवाज दी। जीता गंगा भुआ वल वेख मुस्कुरा पई, पर अम्मा की गल का कोई जवाब ना दिता। आंदी है अम्मा? जीता गंगा भुआ ने अम्मा नु आख्या ते फिर जीता नु बोली, तू जवाब जवाब क्यों नहीं दिंदी अम्मा की हाक का? गंगा भुआ, अम्मा तो सारा दिन ही हाका मारी जाती है। कदे मेरी माला फड़ा दे, कदे मैनू पानी दे दे, कदे मेरा सिर वाह दे, कदे मेरी मंजी गां कर दे, कदे पछां कर दे। जे जवाब भी दे दे तो सुनदा नहीं, फिर भी हाका मारी जाती है। जीता ने भूआ नूं दस्या, तू अजे न्याणी है, तैनू इन्हां गल्लां दा पता नहीं। हर बंदे दे अंदर परमात्मा वसदा है। जे तुसी उहदा निरादर करदे हो तां समझो प्रभु दा निरादर करदे हो। तैनू पता है शकुंतला ऋषि दे आश्रम च रहिंदी सी। जदों किसे होर ऋषि ने उहदे द्वारे ते जाके आवाज दिती तां उहने सुणिया ना, क्योंकि उह राजे दे ख्यालां च खोई हुई सी, जिस नाल उहने गंधर्व विआह कीता सी। ऋषि उहनूं श्राप दे के चला गया, जिस श्राप दा सदका राजा शकुंतला नूं भुल गया। गंगा भूआ ने समझाया, गंगा भूआ इह गंधर्व विआह की हुंदा है, नाले श्राप की हुंदा है? जीता बोली, गंधर्व विआह हुंदा है अपने आप जदों दोवें जणे विआह कर लैंदे ने, ते श्राप हुंदा है जदों कोई अपने जप तप नाल रब दे इन्ने नेड़े पहुंच जांदा है कि रब वालियां सारियां शक्तियां उस च आ जांदियां ने, तां उस साधु जां ऋषि दा आख्या सच होण लग जांदा है। जे उह किसे नूं वर दे देवे तां उह वी पूरा हो जांदा है, ते जे श्राप दे देवे उह वी लग के हटदा है। गंगा भुआ, एक दिन आपणे वी तां इक जटां वाला साधु आया सी, मां दे नाल मैं वी उहदे पैरीं हाथ लाए सी, तां उहने अखां मीट के सज्जा हाथ उच्चा करके कहा सी कि इस कन्या दा संयोग किसे राज ऋषि से होगा। राज ऋषि दा की मतलब हुंदा है? राज ऋषि दा मतलब हुंदा है जेड़ा ऋषि भी है ते राजा भी, भगत भी है ते योद्धा भी, गंगा भूआ ने दस्या। जीता गंगा भूआ दी गल सुन के मन ही मन उस राज ऋषि दी कल्पना करन लगी, फिर कुछ सोच के पुछन लगी, गंगा भूआ, भगत जी मैनू आखदे सी नेम नाल हर रोज पाठ करया कर। पाठ नहीं कदे भी खुंझाईदा। ਜਿਵੇਂ ਜੀਤਾ ਜਦੋਂ ਹਨੇਰਾ ਹੋ ਜਾਂਦਾ ਆਪਾਂ ਦੀਵਾ ਡੰਗਦੇ ਹਾਂ, ਚਾਨਣ ਹੋ ਜਾਂਦਾ, ਇਸੇ ਤਰ੍ਹਾਂ ਰੱਬ ਦਾ ਨਾਂ ਜਿਹੜਾ ਹੈ ਨਾ ਉਹ ਸਾਡੇ ਅੰਦਰ ਚਾਨਣ ਕਰਦਾ ਹੈ। ਬਾਬਾ ਨਾਨਕ ਜੀ ਤਾਂ ਆਖਦੇ ਨੇ ਜਿਵੇਂ ਸਾਬਣ ਕੱਪੜੇ ਦੀ ਮੈਲ ਧੋ ਦਿੰਦਾ, ਉਸੇ ਤਰ੍ਹਾਂ ਪ੍ਰਭੂ ਦਾ ਨਾਮ ਸਾਡੀ ਅੰਦਰਲੀ ਮੈਲ ਧੋ ਦਿੰਦਾ। ਗੰਗਾ ਭੂਆ, ਸਾਡੇ ਅੰਦਰ ਕਿਹੜੀ ਮੈਲ ਹੁੰਦੀ ਹੈ? ਜੀਤਾ ਨੇ ਬੱਚਿਆਂ ਵਾਂਗ ਪੁੱਛਿਆ। ਮੈਲੀਆਂ ਸੋਚਾਂ, ਮੈਲੇ ਖਿਆਲ, ਬੁਰਾ ਚਿਤਵਨਾ। ਅਸਲ 'ਚ ਨਾ ਬੰਦੇ ਦੇ ਅੰਦਰ ਦੋ ਰੂਹਾਂ ਹੁੰਦੀਆਂ ਨੇ, ਇੱਕ ਚੰਗੀ ਅਤੇ ਦੂਜੀ ਮਾੜੀ। ਚੰਗੀ ਰੂਹ ਚੰਗੇ ਕੰਮ ਕਰਨ ਲਈ ਆਖਦੀ ਹੈ, ਮਾੜੀ ਰੂਹ ਮਾੜੇ। ਪ੍ਰਭੂ ਭਗਤੀ ਜਿਹੜੀ ਹੈ ਉਹ ਮਾੜੀ ਰੂਹ ਤੋਂ ਬਚਾ ਕੇ ਰੱਖਦੀ ਹੈ, ਨਹੀਂ ਤਾਂ ਮਾੜੀ ਰੂਹ ਬੰਦੇ ਨੂੰ ਰਾਕਸ਼ ਬਣਾ ਦਿੰਦੀ ਹੈ। ਗੰਗਾ ਭੂਆ ਦੱਸ ਰਹੀ ਸੀ, ਰਾਕਸ਼ ਕਿਹੋ ਜਿਹਾ? ਰਾਕਸ਼ ਜਿਹੋ ਜਿਹਾ ਕੌਡਾ ਰਾਕਸ਼ ਸੀਗਾ? ਰਾਕਸ਼ ਜਾਂ ਦੈਂਤ ਦੇਖਣ ਨੂੰ ਤਾਂ ਬੰਦਿਆਂ ਵਰਗੇ ਹੀ ਹੁੰਦੇ ਆ, ਪਰ ਵਿੱਚੋਂ ਚੰਗੀ ਰੂਹ ਨੂੰ ਮਾਰ ਕੇ ਮਾੜੀ ਰੂਹ ਵਾਲੇ ਬਣ ਜਾਂਦੇ ਆ। ਪਤਾ ਨਹੀਂ ਗੰਗਾ ਭੂਆ ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਰਹਿੰਦੀ ਹੈ। ਮਾਂ ਆਖਦੀ ਹੈ ਸਿਉਣ ਪਰੋਣ ਸਿੱਖਿਆ ਕਰ, ਪਿਤਾ ਜੀ ਆਖਦੇ ਨੇ ਪਾਠ ਯਾਦ ਕਰਿਆ ਕਰ, ਭਗਤ ਜੀ ਆਖਦੇ ਨੇ ਗ੍ਰੰਥ ਪੜ੍ਹਿਆ ਕਰ, ਤੂੰ ਆਖਦੀ ਹੈ ਪ੍ਰਭੂ ਦਾ ਸਿਮਰਨ ਕਰਿਆ ਕਰ। ਮੈਂ ਕੀ ਕਰਿਆ ਕਰਾਂ? ਜੀਤਾ ਬੋਲੀ, ਗ੍ਰੰਥਾਂ 'ਚ ਆਉਂਦਾ ਹੈ ਇੱਕ ਸੀ ਅਸ਼ਟਾਵਾਕਰ, ਉਹਦੇ ਜਿਸਮ ਵਿੱਚ 8 ਨੁਕਸ ਸੀ, ਪਰ ਹੈ ਸੀ ਉਹ ਬੜਾ ਵਿਦਵਾਨ। ਇੱਕ ਵਾਰੀ ਇੱਕ ਰਾਜੇ ਨੇ ਆਪਣੀ ਸਭਾ 'ਚ ਸਾਰੇ ਵਿਦਵਾਨਾਂ ਨੂੰ ਸੱਦਿਆ, ਅਸ਼ਟਾਵਾਕਰ ਵੀ ਚਲਾ ਗਿਆ। ਜਦੋਂ ਰਾਜੇ ਦੀ ਸਭਾ 'ਚ ਪਹੁੰਚਿਆ ਤਾਂ ਉਹਦਾ ਵਿੰਗਾ ਟੇਢਾ ਸਰੀਰ ਦੇਖ ਕੇ ਬਾਕੀ ਦੇ ਸਾਰੇ ਵਿਦਵਾਨ ਹੱਸ ਪਏ। ਅਸ਼ਟਾਵਾਕਰ ਰਾਜੇ ਕੋਲ ਪਹੁੰਚ ਕੇ ਆਖਣ ਲੱਗਾ, ਰਾਜਨ, ਤੁਸੀਂ ਆਪਣੀ ਸਭਾ 'ਚ ਸਾਰੇ ਚੰਮ ਦੇ ਵਪਾਰੀ ਕਿਉਂ ਇਕੱਠੇ ਕੀਤੇ ਹੋਏ ਆ? ਰਾਜਾ ਅਸ਼ਟਾਵਾਕਰ ਦਾ ਪ੍ਰਸ਼ਨ ਸੁਣ ਕੇ ਹੈਰਾਨ ਹੋ ਗਿਆ ਅਤੇ ਆਖਣ ਲੱਗਾ, ਇਹ ਚੰਮ ਦੇ ਵਪਾਰੀ ਨਹੀਂ, ਵਿਦਵਾਨ ਪੰਡਿਤ ਨੇ। ਤਾਂ ਅਸ਼ਟਾਵਾਕਰ ਬੋਲਿਆ, ਮੇਰੇ ਸਰੀਰ ਨੂੰ ਦੇਖ ਕੇ ਹੱਸ ਪਏ ਨੇ, ਇਹਦਾ ਮਤਲਬ ਹੈ ਇਹਨਾਂ ਨੂੰ ਚੰਮ ਤੋਂ ਗਾਂਹ ਕੁਝ ਦਿਸਦਾ ਹੀ ਨਹੀਂ, ਫਿਰ ਇਹ ਚੰਮ ਦੇ ਵਪਾਰੀ ਨਾ ਹੋਏ ਤਾਂ ਕੌਣ ਹੋਏ? ਸੋ ਜੀਤਾ ਰਾਣੀ, ਬੰਦੇ ਦਾ ਅੰਦਰਲਾ ਸੋਝ ਵਧੇਰੇ ਜ਼ਰੂਰੀ ਹੁੰਦਾ ਹੈ, ਇਹਦੀ ਖਾਤਰ ਪ੍ਰਭੂ ਦਾ ਸਿਮਰਨ ਬਹੁਤ ਜ਼ਰੂਰੀ ਹੈ। ਗੰਗਾ ਭੂਆ, ਜਿਹੜੀਆਂ ਕਿੰਨੀਆਂ ਸਾਰੀਆਂ ਦੇਵੀਆਂ ਹੋਈਆਂ ਨੇ ਜਿਨ੍ਹਾਂ ਦੇ ਤੂੰ ਵਰਤ ਰੱਖਣੀ ਹੁੰਦੀ ਹੈ, ਉਹ ਕੌਣ ਸੀ? ਤੂੰ ਸਾਰੀਆਂ ਗੱਲਾਂ ਇੱਕੋ ਦਿਨ ਪੁੱਛ ਲੈਣੀਆਂ ਨੇ। ਪਹਿਲਾਂ ਮੈਨੂੰ ਇਹ ਦੱਸ, ਖੀਰ ਕਿਵੇਂ ਬਣਾਈ ਦੀ ਹੈ? ਕੜਾਹ ਕਿਵੇਂ ਬਣਾਈ ਦਾ? ਤੋਰੀਆਂ ਕਿਵੇਂ ਬਣਾਈ ਦੀਆਂ ਨੇ? ਵੜੀਆਂ ਕਿਵੇਂ ਬਣਾਈ ਦੀਆਂ ਨੇ? ਨਹੀਂ ਤਾਂ ਕੱਲ੍ਹ ਨੂੰ ਸੱਸ ਆਖੂਗੀ, ਮਾਂ ਨੇ ਇਹਨੂੰ ਕੋਈ ਲੱਖਣ ਹੀ ਨਹੀਂ ਦਿੱਤਾ। ਲੈ
ਜੇ ਮੇਰਾ ਰਾਜੇ ਨਾਲ ਵਿਆਹ ਹੋਊਗਾ ਫੇਰ ਤਾਂ ਕੰਮ ਕਰਨ ਨੂੰ ਗੋਲੀਆਂ ਬਾਂਦੀਆਂ ਹੋਣਗੀਆਂ। ਜੀਤਾ ਨੇ ਖੁਸ਼ ਹੋ ਕੇ ਦੱਸਿਆ, ਗੋਲੀਆਂ ਬਾਂਦੀਆਂ ਬੇਸ਼ੱਕ ਹੋਣ, ਧੀਆਂ ਨੂੰ ਕੰਮ ਸਾਰੇ ਆਉਣੇ ਚਾਹੀਦੇ ਆ। ਕੰਮ ਤਾਂ ਮੈਨੂੰ ਆਉਂਦੇ ਨੇ, ਦੁੱਧ 'ਚ ਚੌਲ ਪਾ ਕੇ ਰਿੰਨੀ ਜਾਓ, ਜਦ ਰਿੱਝ ਜਾਣ ਵਿੱਚ ਮਿੱਠਾ ਪਾ ਦਿਓ, ਖੀਰ ਬਣ ਜਾਂਦੀ ਹੈ। ਘਿਓ 'ਚ ਆਟਾ ਭੁੰਨ ਕੇ ਜਦੋਂ ਲਾਲ ਹੋ ਜਾਏ ਤਾਂ ਵਿੱਚ ਚਾਸ਼ਨੀ ਬਣਾ ਕੇ ਮਿੱਠਾ ਪਾ ਦਿਓ, ਕੜਾਹ ਬਣ ਜਾਂਦਾ ਹੈ। ਕੱਪੜੇ 'ਚ ਆਟਾ ਛਾਣ ਕੇ ਜਦੋਂ ਮੈਦਾ ਨਿਕਲ ਆਏ ਉਹਨੂੰ ਚੰਗੀ ਤਰ੍ਹਾਂ ਗੁੰਨ ਕੇ ਤੌਲਾ ਮੂਧਾ ਮਾਰ ਕੇ ਉਸ ਉੱਪਰ ਸੇਵੀਆਂ ਵੱਟੀਆਂ ਜਾਂਦੀਆਂ ਨੇ। ਫਿਰ ਮੰਜੇ ਉੱਪਰ ਲੀੜਾ ਵਿਛਾ ਕੇ ਉੱਪਰ ਝਿੰਗਾ ਰੱਖ ਕੇ ਸੇਵੀਆਂ ਦੀਆਂ ਲੜੀਆਂ ਉੱਪਰ ਪਾ ਕੇ ਸੁਕਾ ਲਓ, ਮਗਰੋਂ ਠੀਕਰੇ 'ਚ ਰੱਖ ਕੇ ਭੁੰਨ ਲਓ, ਬਸ ਸੇਵੀਆਂ ਬਣ ਜਾਂਦੀਆਂ ਨੇ। ਤੋਰੀਆਂ ਛਿੱਲੋ, ਚੀਰੋ, ਧੋਵੋ, ਫਿਰ ਕੜਾਹੀ 'ਚ ਘਿਓ ਪਾ ਕੇ ਵਿੱਚ ਨਿੱਕਾ ਨਿੱਕਾ ਕੱਟ ਕੇ ਗੱਠਾ ਪਾ ਦਿਓ, ਲਸਣ ਪਾ ਦਿਓ, ਭੁੰਨ ਕੇ ਵਿੱਚ ਹਲਦੀ ਲੂਣ ਮਿਰਚ ਪਾ ਦਿਓ, ਥੋੜ੍ਹਾ ਜਿਹਾ ਪਾਣੀ ਪਾ ਕੇ ਕੱਢ ਦਿਓ। ਜਦੋਂ ਗਲ ਜੇ ਲਾ ਲਓ, ਪੂਰੀਆਂ ਬਣ ਗਈਆਂ। ਊਂ ਤਾਂ ਸਿਆਣੀ ਹੈ ਸਾਡੀ ਜੀਤਾਂ, ਬਸ ਇਹਨੂੰ ਫੁਲਕਾਰੀ ਕੱਢਣੀ ਜਾਂ ਚੋਪ ਦਾ ਤੋਪਾ ਭਰਨਾ ਹੀ ਨਹੀਂ ਆਉਂਦਾ। ਗੰਗਾ ਭੂਆ ਨੇ ਹੱਸ ਕੇ ਆਖਿਆ, ਉਹ ਵੀ ਸਿੱਖ ਲਊਗੀ, ਮਾਂ ਆਖਦੀ ਸੀ ਤੇਰੇ ਜੋਗੀਆਂ ਫੁਲਕਾਰੀਆਂ ਤਾਂ ਮੇਰੇ ਕੋਲ ਪਈਆਂ ਨੇ। ਮੈਨੂੰ ਤਾਂ ਭੂਆ ਬਸ ਤੇਰੇ ਕੋਲੋਂ ਨਾ ਇਹ ਕਹਾਣੀਆਂ ਸੁਣਨੀਆਂ ਹੀ ਚੰਗੀਆਂ ਲੱਗਦੀਆਂ ਨੇ। ਕੱਲ੍ਹ ਨੂੰ ਮੈਂ ਸਾਰੇ ਕੰਮ ਛੇਤੀ ਛੇਤੀ ਮੁਕਾ ਕੇ ਤੇਰੇ ਕੋਲ ਆ ਜਾਊਂ, ਮੈਨੂੰ ਕਿਸੇ ਦੇਵੀ ਦੀ ਕਹਾਣੀ ਸੁਣਾਈ। ਅਧਿਆਇ 13। ਗੰਗਾ ਭੂਆ, ਬਾਬੇ ਨਾਨਕ ਦੀ ਸ਼ਕਲ ਭਲਾ ਕਿਹੋ ਜਿਹੀ ਹੋਏਗੀ, ਮੇਰਾ ਦੇਖਣ ਨੂੰ ਬੜਾ ਹੀ ਜੀ ਕਰਦਾ। ਜੀਤਾ ਨੇ ਪੁੱਛਿਆ, ਬਾਬਾ ਨਾਨਕ ਜੀ ਤਾਂ ਧੀਏ, ਮੇਰੇ ਮਨ ਨੂੰ ਲੱਗਦਾ ਜਿਵੇਂ ਇੱਕ ਦਾਨਾ ਸਾਊ ਲੰਮੀ ਲੰਮੀ ਚਿੱਟੀ ਦਾੜੀ ਵਾਲਾ ਬੜੀ ਚੰਗੀ ਜਿਹੀ ਸ਼ਕਲ ਵਾਲਾ ਬਜ਼ੁਰਗ ਬਾਬਾ ਹੋਊਗਾ। ਗੰਗਾ ਭੂਆ, ਸਾਰੇ ਲੋਕ ਤਾਂ ਦਾੜੀ ਵਾਲੇ ਨਹੀਂ ਹੁੰਦੇ, ਤੂੰ ਕਹਿੰਦੀ ਹੈ ਬਾਬੇ ਨਾਨਕ ਦੀ ਲੰਮੀ ਲੰਮੀ ਚਿੱਟੀ ਦਾੜੀ ਹੋਊਗੀ। ਜੀਤਾ ਨੇ ਕਿਹਾ, ਪੁਰਾਣੇ ਜਿੰਨੇ ਸਾਡੇ ਰਿਸ਼ੀ ਭਗਤ ਹੋਏ ਨੇ ਉਹ ਸਭ ਵਾਲਾਂ ਵਾਲੇ ਦਾੜੀਆਂ ਵਾਲੇ ਸਨ। ਜੰਗਲਾਂ 'ਚ ਭਗਤੀ ਕਰਨ ਵੇਲੇ ਉਹ ਕੈਂਚੀਆਂ ਥੋੜ੍ਹਾ ਨਾਲ ਚੁੱਕੀ ਫਿਰਦੇ ਸੀ, ਨਾਲੇ ਜਿਹੜਾ ਰੂਪ ਸਾਨੂੰ ਰੱਬ ਨੇ ਦਿੱਤਾ ਹੈ ਉਹਨੂੰ ਵਿਗਾੜਨਾ ਕਿਉਂ ਹੋਇਆ? ਰੱਬ ਨੇ ਸੋਚ ਸਮਝ ਕੇ ਸਾਨੂੰ ਇਉਂ ਸਾਜਿਆ, ਉਹ ਕਮਲਾ ਦਾ ਨਹੀਂ ਵੀ ਬਿਨਾਂ ਮਤਲਬ ਹੀ ਇਹੋ ਜਿਹਾ ਬਣਾਉਂਦਾ। ਗੰਗਾ ਭੂਆ, ਮੇਰੀ ਮਾਂ ਇੰਨਾ ਭਜਨ ਪਾਠ ਕਰਦੀ ਹੈ, ਕਦੇ ਕਦੇ ਤਾਂ ਅੰਮਾ ਗੁੱਸੇ ਵੀ ਹੁੰਦੀ ਹੈ, ਜਦੋਂ ਉਹਦੇ ਕੋਲ ਬੈਠੀ ਤੋਂ ਹੀ ਦੁੱਧ ਉਬਲ ਜਾਂਦਾ ਹੈ, ਆਖਦੀ ਹੈ ਇਹਦੀ ਸੁਰਤ ਤਾਂ ਪਾਠ 'ਚ ਹੁੰਦੀ ਹੈ, ਇੰਨੀ ਪਾਠ ਦਾ ਭਲਾ ਕੀ ਫਾਇਦਾ? ਤੂੰ ਜੀਤਾ ਅਜੇ ਛੋਟੀ ਹੈ, ਜਿਵੇਂ ਬੰਦੇ ਚਾਹੁੰਦੇ ਹੁੰਦੇ ਨਾ ਵੀ ਸਾਡੇ ਧੀਆਂ ਪੁੱਤ ਕੋਲ ਜ਼ਮੀਨ ਜਾਇਦਾਦ ਹੋਵੇ, ਘਰ ਬਾਰ ਹੋਵੇ, ਕੁਝ ਨਕਦੀ ਹੋਵੇ, ਤੇ ਧੀਆਂ ਪੁੱਤ ਲਈ ਸਭ ਕੁਝ ਜੋੜਦੇ ਰਹਿੰਦੇ ਨੇ, ਤੇ ਧੀਆਂ ਪੁੱਤ ਉਹਨਾਂ ਦੇ ਮਰਿਆਂ ਤੋਂ ਵੀ ਉਹਨਾਂ ਦੀ ਕਮਾਈ ਖਾਂਦੇ ਰਹਿੰਦੇ ਨੇ। ਇਸੇ ਤਰ੍ਹਾਂ ਨਾਲ ਆਖਦੇ ਨੇ ਭਜਨ ਪਾਠ ਦੀ ਕਮਾਈ ਅਗਲੇ ਦੀਆਂ 7 ਕੁਲਾਂ ਤਾਰ ਦਿੰਦੀ ਹੈ। ਮਤਲਬ ਹੈ ਜਿਵੇਂ ਕੋਈ ਰੁੱਖ ਬੀਜਦਾ ਹੈ, ਆਪ ਵੀ ਫਲ ਖਾਂਦਾ ਹੈ, ਉਹਦੀ ਆਸ ਔਲਾਦ ਵੀ ਉਹਦੇ ਫਲ ਖਾਂਦੀ ਹੈ, ਤੇ ਕਈ ਪੀੜ੍ਹੀਆਂ ਤੱਕ ਉਹ ਰੁੱਖ ਫਲ ਦਿੰਦਾ ਰਹਿੰਦਾ ਹੈ। ਇਸੇ ਤਰ੍ਹਾਂ ਭਜਨ ਬੰਦਗੀ ਦੀ ਕਮਾਈ ਤੁਹਾਡੀਆਂ ਪੀੜ੍ਹੀਆਂ ਤਾਰ ਜਾਂਦੀ ਹੈ। ਜਿਹੜੇ ਘਰਾਂ 'ਚ ਸੁੱਖ ਸ਼ਾਂਤੀ ਹੁੰਦੀ ਹੈ, ਰਿਜ਼ਕ ਦਾ ਵਾਧਾ ਹੁੰਦਾ ਹੈ, ਕਿਸੇ ਗੱਲ 'ਚ ਹਾਰ ਨਹੀਂ ਹੁੰਦੀ, ਉਹਦੇ ਮਗਰ ਕੋਈ ਕਮਾਈ ਤਾਂ ਹੁੰਦੀ ਹੈ। ਕਮਾਈ ਸਿਰਫ ਦਸਾਂ ਨੌਵਾਂ ਦੀ ਨਹੀਂ ਹੁੰਦੀ, ਕਮਾਈ ਅੰਤਰ ਆਤਮੇ ਦੀ ਵੀ ਹੁੰਦੀ ਹੈ। ਮਹਾਤਮਾ ਬੁੱਧੀ ਤਪੱਸਿਆ ਦੀ ਕਮਾਈ ਨੇ ਉਹਦਾ ਅਤੇ ਉਹਦੀ ਕੁਲ ਦਾ ਨਾਂ ਸਦਾ ਲਈ ਧਰੂ ਤਾਰਿਆਂ ਵਾਂਗ ਚਮਕਾ ਦਿੱਤਾ, ਨਹੀਂ ਤਾਂ ਅਨੇਕਾਂ ਰਾਜੇ ਹੋ ਤੁਰ ਗਏ ਨੇ। ਕਿਹਨੂੰ ਕੋਈ ਯਾਦ ਕਰਦਾ? ਬੰਦਾ ਜੋ ਬੀਜਦਾ ਉਹੀ ਵੱਢਦਾ। ਨੇਕੀ ਬੀਜੋਗੇ ਨੇਕੀ ਵੱਢੋਗੇ, ਕਣਕ ਬੀਜੋਗੇ ਕਣਕ ਵੱਢੋਗੇ। ਗੰਗਾ ਭੂਆ, ਇਹ ਸਾਰੀਆਂ ਗੱਲਾਂ ਤੈਨੂੰ ਕਿਵੇਂ ਪਤਾ ਨੇ? ਤੈਨੂੰ ਜੀ ਤਾਂ ਮੈਂ ਦੱਸਿਆ ਸੀ ਨਾ, ਮੇਰੇ ਨਾਨਾ ਨਾਨੀ ਬੜੇ ਭਗਤ ਸੀ, ਉਹਨਾਂ ਦਾ ਅਸਰ ਮੇਰੀ ਮਾਂ 'ਚ ਗਿਆ ਹੋਣਾ। ਮਾਂ ਦੀ ਗਾਹਾਂ ਮੈਂ ਧੀ ਸੀ, ਨਾਲੇ ਬੰਦੇ ਦੀ ਕਮਾਈ ਇੱਕ ਜਨਮ ਦੀ ਨਹੀਂ ਹੁੰਦੀ। ਜੀਤਾ ਨੂੰ ਭੂਆ ਦੀਆਂ ਸਾਰੀਆਂ ਗੱਲਾਂ ਤਾਂ ਸਮਝ ਨਹੀਂ ਸੀ ਲੱਗਦੀਆਂ, ਪਰ ਉਹਨੂੰ ਗੰਗਾ ਭੂਆ ਬੜੀ ਚੰਗੀ ਲੱਗਦੀ ਸੀ। ਅੱਗੋਂ ਪੁੱਛਣ ਲੱਗੀ, ਗੰਗਾ ਭੂਆ, ਅੰਮਾ ਆਖਦੀ ਸੀ ਗੰਗਾ ਦੀ ਕਿਸਮਤ 'ਚ ਰੱਬ ਨੇ ਕੁਝ ਨਹੀਂ ਲਿਖਿਆ, ਤੂੰ ਤੇ ਏਡੀ ਚੰਗੀ ਹੈ, ਫਿਰ ਰੱਬ ਨੇ ਤੇਰੇ ਨਾਲ ਇਉਂ ਕਿਉਂ ਕੀਤਾ? ਜੀਤਾਂ ਦਾ ਸਵਾਲ ਸੁਣ ਕੇ ਗੰਗਾ ਭੂਆ ਜਰਾ ਕੁ ਮੁਸਕੁਰਾਈ ਤੇ ਜੀਤਾਂ ਦਾ ਨਵਾਂ ਝੱਗਾ ਸਿਉਂਦੀ ਬੋਲੀ, ਅਸੀਂ ਜੀਤਾਂ ਰੱਬ ਨੂੰ ਵੀ ਓਨਾ ਕੁ ਹੀ ਸਮਝਦੇ ਹਾਂ ਜਿੰਨੀ ਕੁ ਸਾਡੀ ਬੁੱਧੀ ਹੁੰਦੀ ਹੈ। ਹੋ ਸਕਦਾ ਰੱਬ ਇਹੀ ਚਾਹੁੰਦਾ ਹੋਵੇ ਕਿ ਇਸ ਜਨਮ 'ਚ ਮੈਂ ਨਿਹਰਾ ਪਾਠ ਪੂਜਾ ਹੀ ਕਰਾਂ, ਹੋਰ ਕਾਸੇ 'ਚ ਨਾ ਉਲਝਾ, ਇਸੇ ਖਾਤਰ ਸਾਰੇ ਢੋ ਢੁਕਾ ਦਿੱਤੇ ਨੇ। ਗੰਗਾ ਭੂਆ, ਰੱਬ ਫੇਰ ਜਿਵੇਂ ਉਹਦਾ ਜੀ ਕਰਦਾ ਆਪਣੀ ਉਹ ਮਰਜ਼ੀ ਕਰਦਾ ਨਾ, ਮੈਨੂੰ ਕਿਤੇ ਮਿਲੇ ਤਾਂ ਮੈਂ ਆਖਾਂ ਵੀ ਸਾਡੀ ਗੰਗਾ ਭੂਆ ਨੂੰ ਤਾਂ। ਅੱਗੋਂ ਜੀਤਾਂ ਨੂੰ ਸਮਝ ਨਾ ਲੱਗੇ ਕਿ ਉਹ ਰੱਬ ਤੋਂ ਗੰਗਾ ਭੂਆ ਲਈ ਕੀ ਮੰਗੇ। ਗੰਗਾ ਭੂਆ ਹੱਸ ਪਈ ਤੇ ਬੋਲੀ, ਦੇਖ ਨਾ, ਰੱਬ ਨੇ ਮੈਨੂੰ ਅੰਮਾ ਵਰਗੀ ਚੰਗੀ ਇੱਕ ਹੋਰ ਮਾਂ ਦਿੱਤੀ ਹੈ, ਬਿਸ਼ਨ ਦੇਈ ਅਰਗੀ ਭਗਤ ਨੇ ਭਰਜਾਈ ਦਿੱਤੀ ਹੈ, ਹਰ ਜਸ ਵਰਗਾ ਨੇਕ ਭਾਈ ਦਿੱਤਾ ਹੈ, ਤੇ ਸਭ ਤੋਂ ਵੱਧ ਮੈਨੂੰ ਜੀਤਾਂ ਦਿੱਤੀ ਹੈ। ਅੰਨ ਪਾਣੀ ਦੀ ਇਸ ਘਰ 'ਚ ਕੋਈ ਤੋਟ ਨਹੀਂ, ਸਾਧੂ ਸੰਤਾਂ ਦੀ ਸੇਵਾ ਹੁੰਦੀ ਹੈ, ਤੇ ਹੁਣ ਤਾਂ ਅੰਮਾ ਸਾਨੂੰ ਸੰਗ ਦੇ ਨਾਲ ਇਕੱਲੀ ਨੂੰ ਯਾਤਰਾ 'ਤੇ ਵੀ ਤੋਰ ਦਿੰਦੀ ਹੈ। ਆਪਣੀ ਮਰਜ਼ੀ ਨਾਲ ਮੈਂ ਡੱਕਾ ਦੂਰਾ ਕਰਾਂ ਨਾ ਕਰਾਂ, ਕੋਈ ਕੰਮ ਨੂੰ ਨਹੀਂ ਆਖਦਾ।
ਇਦੋਂ ਵੱਧ ਰੱਬ ਮੈਨੂੰ ਹੋਰ ਕੀ ਦੇ ਦਿੰਦਾ। ਹੋ ਰਹੀ ਨਾ ਬਈ ਮੇਰੀ ਘਰ ਗ੍ਰਸਤੀ ਹੁੰਦੀ, ਘਰ ਗ੍ਰਸਤੀ ਤਾਂ ਕਿਸੇ ਵਿਰਲੇ ਦੀ ਸੁੱਖ ਸ਼ਾਂਤੀ ਵਾਲੀ ਹੁੰਦੀ ਹੈ, ਨਹੀਂ ਤਾਂ ਜ਼ਿੰਦਗੀ ਨਰਕ ਬਣੀ ਰਹਿੰਦੀ ਹੈ। ਮੈਨੂੰ ਸਮਝ ਨਹੀਂ ਲੱਗਦੀ ਜੀਤਾ, ਤੂੰ ਇਹੋ ਜਿਹੀਆਂ ਗੱਲਾਂ ਕਿਵੇਂ ਸੋਚ ਲੈਂਦੀ ਹੈ ਜਿਵੇਂ ਪਿਛਲੇ ਜਨਮਾਂ ਦੀ ਪੜ੍ਹੀ ਪੜ੍ਹਾਈ ਜੰਮੀ ਹੋਵੇ। ਗੰਗਾ ਭੂਆ, ਜੇ ਤੂੰ ਨਾ ਹੁੰਦੀ ਮੈਂ ਕੀ ਤੂੰ ਪੁੱਛਿਆ ਕਰਦੀ ਇਹ ਸਾਰੀਆਂ ਗੱਲਾਂ? ਤੂੰ ਤਾਂ ਉਹ ਗੱਲ ਕਰਦੀ ਹੈ ਕਿ ਮੈਂ ਨਾ ਜੰਮਦੀ ਤੂੰ ਰਹਿ ਜਾਂਦਾ ਕੁਆਰਾ, ਇਹੋ ਨਹੀਂ ਹੁੰਦਾ ਕਦੇ। ਜਿਹੜਾ ਰੱਬ ਪੈਦਾ ਕਰਦਾ ਉਹ ਸਾਡੇ ਪਾਲਣਹਾਰ, ਉਹ ਸਾਡਾ ਪਾਲਣਹਾਰ ਵੀ ਹੈ। ਗੰਗਾ ਭੂਆ ਨੇ ਜੀਤਾ ਨੂੰ ਸਮਝਾਇਆ। ਗੰਗਾ ਭੂਆ, ਮੇਰਾ ਸੱਚੀ ਰੱਬ ਨੂੰ ਦੇਖਣ ਨੂੰ ਜੀ ਕਰਦਾ, ਆਖਦੀ ਜੀਤਾ ਬਾਹਰ ਗਲੀ 'ਚ ਬੀਨ ਵਜਾਉਂਦੇ ਬੰਗਾਲੇ ਨੂੰ ਵੇਖਣ ਭੱਜ ਗਈ। ਅਧਿਆਏ 14। ਗੰਗਾ ਭੂਆ, ਤੂੰ ਹਰੇਕ ਸਾਲ ਆਖ ਦਿੰਦੀ ਹੈ ਮੈਂ ਗੰਗਾ ਨਹਾਉਣ ਜਾਣਾ ਹੈ ਹਰਿਦੁਆਰ, ਉੱਥੇ ਵੀ ਤਾਂ ਦਰਿਆ ਦਾ ਪਾਣੀ ਹੈ, ਉਹੋ ਜਿਹਾ ਪਾਣੀ ਇੱਥੇ ਆ, ਨਾਲੇ ਤੂੰ ਇੰਨੇ ਦਿਨ ਲਾ ਆਉਂਦੀ ਹੈ, ਜੀਤਾ ਨੇ ਪੁੱਛਿਆ। ਦਿਨ ਤਾਂ ਇਸ ਲਈ ਲੱਗ ਜਾਂਦੇ ਆ ਜੀਤਾ, ਵੀ ਪਿੰਡਾ ਕਿਹੜਾ ਥੋੜ੍ਹਾ, ਚਲੋ ਚਾਲ ਚਲੋ ਚਾਲ, ਕਿੰਨੇ ਹੀ ਦਿਨ ਘੋੜਿਆਂ ਅਤੇ ਗੱਡਿਆਂ 'ਤੇ ਪੈਦਲ ਸੰਗ ਤੁਰਿਆ ਜਾਂਦਾ। ਮੇਰੇ ਵਰਗਾ ਬੁੜਾ ਠੇਰਾ ਜਿਹੜਾ ਛੇਤੀ ਥੱਕ ਜਾਂਦਾ ਉਹਨੂੰ ਗੱਡੇ 'ਤੇ ਛੇਤੀ ਛੇਤੀ ਬਿਠਾਈ ਜਾਂਦੇ ਆ, ਨਹੀਂ ਤਾਂ ਵਾਰੀ ਸਿਰ ਅਗਲੇ ਬੈਠਦੇ ਆ। ਬਾਕੀ ਰਹੀ ਗੱਲ ਗੰਗਾ ਦੇ ਪਾਣੀ ਦੀ, ਗੱਲ ਸਿਰਫ ਪਾਣੀ ਦੀ ਨਹੀਂ ਹੁੰਦੀ, ਹਰਿਦੁਆਰ ਦੀ ਭੂਮੀ ਤਪੋ ਭੂਮੀ ਹੈ। ਪਤਾ ਨਹੀਂ ਕਿੰਨੇ ਕੁ ਰਿਸ਼ੀਆਂ ਮੁਨੀਆਂ ਨੇ ਇੱਥੇ ਆਲੇ ਦੁਆਲੇ ਉਹਦੇ ਜੰਗਲਾਂ 'ਚ ਬੈਠ ਕੇ ਤਪ ਕੀਤਾ ਹੋਏਗਾ, ਜੋ ਉਸ ਧਰਤੀ 'ਚ ਇੰਨੀ ਸ਼ਕਤੀ ਆ ਗਈ, ਉੱਥੋਂ ਦੇ ਪੌਣ ਪਾਣੀ 'ਚ ਇੰਨੀ ਠੰਡਕ, ਇਸੇ ਲਈ ਉੱਥੋਂ ਦੀ ਬਨਸਪਤੀ ਅਤੇ ਉੱਥੋਂ ਦੇ ਜੀਵ ਜੰਤੂ ਸਾਡੇ ਇਲਾਕੇ ਨਾਲੋਂ ਵੱਖਰੀ ਤਰ੍ਹਾਂ ਦੇ ਹੁੰਦੇ ਨੇ। ਗੰਗਾ ਭੂਆ, ਤੂੰ ਜਿਹੜੀਆਂ ਗੱਲਾਂ ਕਰਦੀ ਹੈ ਮੈਨੂੰ ਸਮਝ ਨਹੀਂ ਲੱਗਦੀ, ਕਿਸੇ ਰਿਸ਼ੀ 'ਤੇ ਰਿਸ਼ੀ ਦੇ ਭਗਤੀ ਕਰਨ ਨਾਲ ਇਹ ਸਭ ਕੁਝ ਕਿਵੇਂ ਹੋ ਜਾਂਦਾ? ਜੀਤਾ ਨੇ ਭੋਲੇ ਭਾ ਤਾਲ ਚੁਗ ਰਹੀ ਗੰਗਾ ਭੂਆ ਦੇ ਕੋਲ ਬੈਠਦਿਆਂ ਪੁੱਛਿਆ। ਤੈਨੂੰ ਇੱਕ ਲੋਕ ਕਥਾ ਦੱਸਾਂ, ਇੱਕ ਜਵਾਨ ਮੁੰਡਾ ਆਪਣੇ ਅੰਨੇ ਮਾਂ ਬਾਪ ਨੂੰ ਲੈ ਕੇ ਜੰਗਲ 'ਚੋਂ ਦੀ ਲੰਘ ਰਿਹਾ ਸੀ। ਜੰਗਲ ਵਿੱਚੋਂ ਦੀ ਲੰਘਦਿਆਂ ਉਹਨੇ ਆਪਣੇ ਮਾਂ ਬਾਪ ਨੂੰ ਆਖਿਆ, ਮੇਰੇ ਕੋਲੋਂ ਹੋਰ ਨਹੀਂ ਤੁਹਾਡੀ ਸੇਵਾ ਕੀਤੀ ਜਾਂਦੀ, ਮੈਂ ਆਪ ਵੀ ਤਾਂ ਜਿਉਣਾ। ਇਹ ਸੁਣ ਕੇ ਉਹਦੀ ਮਾਂ ਬੋਲੀ, ਠੀਕ ਹੈ ਪੁੱਤਰਾ ਤੂੰ ਚੱਲਿਆ ਜਾਈਂ, ਪਰ ਸਾਨੂੰ ਆ ਜੰਗਲ ਪਾਰ ਕਰਾ ਦੇ। ਤੁਰਦਿਆਂ ਤੁਰਦਿਆਂ ਜਦੋਂ ਉਹਨਾਂ ਨੇ ਜੰਗਲ ਪਾਰ ਕਰ ਲਿਆ ਤਾਂ ਉਹ ਜਵਾਨ ਲੜਕੇ ਨੇ ਸੋਚਿਆ, ਮਾਂ ਪਿਓ ਨਹੀਂ ਤਾਂ ਮੈਨੂੰ ਜ਼ਿੰਦਗੀ ਦਿੱਤੀ ਹੈ, ਅਤੇ ਮੈਂ ਨਾ ਪਾਪੀ ਕਿਵੇਂ ਹੋ ਸਕਦਾ ਕਿ ਇਹਨਾਂ ਨੂੰ ਛੱਡ ਜਾਵਾਂ। ਉਹ ਆਖਣ ਲੱਗਾ, ਜੰਗਲ ਤਾਂ ਪਾਰ ਹੋ ਗਿਆ ਹੈ ਪਰ ਮੈਂ ਤੁਹਾਨੂੰ ਛੱਡ ਕੇ ਨਹੀਂ ਜਾਵਾਂਗਾ, ਸੋ ਜੋ ਤੁਹਾਨੂੰ ਆਖਿਆ ਸੀ ਉਹ ਮੇਰੀ ਗਲਤੀ ਸੀ। ਮਾਂ ਆਖਣ ਲੱਗੀ, ਇਹ ਤੇਰੀ ਗਲਤੀ ਨਹੀਂ ਸੀ, ਜੰਗਲ 'ਚੋਂ ਲੰਘਦਿਆਂ ਅਸੀਂ ਜੰਗਲ ਦੇ ਵਾਤਾਵਰਨ 'ਚ ਸਾਹ ਲੈਂਦੇ ਹਾਂ, ਜੰਗਲੀ ਜੀਵਾਂ ਵਾਂਗ ਹੀ ਸੋਚਣ ਲੱਗ ਪਏ ਸੀ, ਜਿੱਥੇ ਹਰ ਤਕੜਾ ਜੀਵ ਮਾੜੇ ਨੂੰ ਮਾਰ ਕੇ ਖਾ ਜਾਂਦਾ ਹੈ। ਹੁਣ ਕਿਉਂਕਿ ਅਸੀਂ ਜੰਗਲ ਤੋਂ ਪਾਰ ਆ ਗਏ ਹਾਂ ਇਸ ਕਰਕੇ ਤੂੰ ਇਨਸਾਨਾਂ ਵਾਂਗ ਸੋਚਦਾ। ਭੂਆ ਦੇ ਸਮਝਾਉਣ ਨਾਲ ਜੀਤਾ ਨੂੰ ਗੱਲ ਦੀ ਕੁਝ ਕੁ ਸਮਝ ਆ ਗਈ ਸੀ, ਪਰ ਉਹ ਫਿਰ ਕੁਝ ਸੋਚ ਕੇ ਬੋਲੀ, ਗੰਗਾ ਭੂਆ ਅਸੀਂ ਰੋਜ਼ ਰੋਜ਼ ਜਿਹੜਾ ਪਾਠ ਕਰਦੇ ਹਾਂ ਉਹੀ ਗੱਲਾਂ ਮੁੜ ਮੁੜ ਬੋਲਦੇ ਹਾਂ ਜਿਵੇਂ ਤੂੰ ਵੀ ਪਾਠ ਕਰਦੀ ਰਹਿੰਦੀ ਹੈ, ਇਹਦੇ ਨਾਲ ਕੀ ਹੁੰਦਾ? ਪਿਆਰੀ ਜੀਤਾ, ਜੀਤਾਂ ਦੇ ਸਿਰ 'ਤੇ ਹੱਥ ਫੇਰ ਕੇ ਗੰਗਾ ਭੂਆ ਆਖਣ ਲੱਗੀ, ਇਹ ਚੰਗੀ ਗੱਲ ਹੈ ਕਿ ਜਿਹੜੀ ਗੱਲ ਤੈਨੂੰ ਸਮਝ ਨਹੀਂ ਲੱਗਦੀ ਪੁੱਛ ਲੈਣੀ ਹੈ, ਨਹੀਂ ਤਾਂ ਲੋਕ ਅੰਨਿਆਂ ਵਾਂਗ ਬਿਨਾਂ ਸੋਚੇ ਸਮਝੇ ਦੂਜਿਆਂ ਦੀ ਰੀਸੋ ਰੀਸੀ ਉਹੀ ਕੁਝ ਕਰੀ ਜਾਂਦੇ ਨੇ। ਤੂੰ ਅਜੇ ਛੋਟੀ ਹੈ, ਤੂੰ ਸ਼ਬਦ ਦੀ ਸ਼ਕਤੀ ਨੂੰ ਨਹੀਂ ਸਮਝਦੀ, ਸ਼ਬਦ ਨੂੰ ਤਾਂ ਬ੍ਰਹਮ ਆਖਿਆ ਗਿਆ ਜਿਸ ਵਿੱਚ ਸਾਰੀਆਂ ਸ਼ਕਤੀਆਂ ਸਮਾਈਆਂ ਹੋਈਆਂ, ਇਹ ਪਾਠ ਇਹ ਮੰਤਰ ਨਿਰੇ ਜੋੜੇ ਹੋਏ ਅੱਖਰ ਨੇ, ਹਜ਼ਾਰਾਂ ਰਿਸ਼ੀਆਂ ਨੇ ਇਹਨਾਂ ਦੇ ਅੰਦਰਲੀ ਸ਼ਕਤੀ ਨੂੰ ਸਮਝ ਕੇ ਪਾਠ ਤੇ ਮੰਤਰ ਬਣਾਏ ਦੇ, ਜਿਵੇਂ ਹਵਾ ਚੱਲਦੀ ਦਾ ਸਾਨੂੰ ਪਤਾ ਨਹੀਂ ਲੱਗਦਾ ਪਰ ਉਹ ਸਾਡੇ ਪ੍ਰਾਣਾਂ ਦਾ ਆਧਾਰ ਹੈ, ਜਿਵੇਂ ਫੁੱਲਾਂ 'ਚੋਂ ਲੱਗ ਜਿਹੜੀ ਸੁਗੰਧੀ ਉੱਠਦੀ ਹੈ ਉਹ ਦਿਸਦੀ ਤਾਂ ਨਹੀਂ ਪਰ ਫਿਰ ਵੀ ਸਾਨੂੰ ਚੰਗੀ ਲੱਗਦੀ ਹੈ, ਮੀਂਹ ਦੀਆਂ ਕੜੀਆਂ ਜਦੋਂ ਡਿੱਗਦੀਆਂ ਨੇ, ਬੱਦਲ ਜਦੋਂ ਘੋਰਦੇ ਨੇ ਤਾਂ ਮੋਰ ਵੀ ਨੱਚਣ ਲੱਗ ਪੈਂਦੇ ਨੇ। ਇਸੇ ਤਰ੍ਹਾਂ ਨਾਲ ਮੰਤਰਾਂ ਦੀ ਧੁਨੀ, ਸ਼ਬਦ ਦਾ ਕੀਰਤਨ ਸਾਡੀ ਰੂਹ ਵਿੱਚ ਪਹੁੰਚ ਕੇ ਸਾਡੀਆਂ ਨਾੜਾਂ 'ਚ ਵਗਣ ਲੱਗਦਾ ਹੈ ਅਤੇ ਉਹ ਬੰਦੇ ਨੂੰ ਹੋਰ ਦਾ ਹੋਰ ਬਣਾਈ ਜਾਂਦਾ ਹੈ। ਗੰਗਾ ਭੂਆ, ਆਪਾਂ ਤੇਰੇ ਨਾਨੇ ਦੇ ਪਿੰਡ ਚੱਲੀਏ ਕਿਸੇ ਦਿਨ, ਉੱਥੇ ਜਾ ਕੇ ਕੀ ਕਰਾਂਗੇ? ਨਾਨਾ ਨਾਨੀ ਕਦੋਂ ਦੇ ਮਰ ਮੁੱਕੇ ਨੇ? ਜਦੋਂ ਮੇਰਾ ਨਾਨਾ ਮਰਿਆ ਸੀ ਪੋਤਿਆਂ ਪੜੋਤਿਆਂ ਵਾਲਾ ਹੋਣ ਕਰਕੇ ਉਹਦਾ ਬਵਾਨ ਕੱਢਿਆ ਗਿਆ ਸੀ, ਪੱਟੜੀ ਫਿਰ ਗਦੌੜਾ ਦਿੱਤਾ ਗਿਆ ਸੀ। ਗੰਗਾ ਭੂਆ, ਇਹ ਗਦੌੜਾ ਕੀ ਹੁੰਦਾ? ਖੰਡ ਦੀਆਂ ਰੋਟੀਆਂ ਜਿੱਡੀਆਂ ਜਿੱਡੀਆਂ, ਖਾਸੀਆਂ ਮੋਟੀਆਂ ਟਿੱਕੀਆਂ ਬਣਾ ਕੇ ਦੂਰ ਨੇੜੇ ਦੇ ਸਾਕਾਂ ਸੰਬੰਧੀਆਂ ਨੂੰ ਦਿੱਤੀਆਂ ਜਾਂਦੀਆਂ, ਬਾਰੇ ਵੇਲੇ ਲੱਡੂ ਜਲੇਬੀਆਂ ਪਕਾਏ ਜਾਂਦੇ ਨੇ, ਸ਼ਰੀਕੇ ਕਬੀਲੇ ਨੂੰ ਵਿਆਹ ਵਾਂਗ ਸੱਦਿਆ ਜਾਂਦਾ, ਲੱਡੂ ਜਲੇਬੀਆਂ ਖਵਾਈਆਂ ਜਾਂਦੀਆਂ ਨੇ। ਸਿਰਫ ਮੇਰੀ ਮਾਸੀ ਉਦੋਂ ਰੋਂਦੀ ਸੀ, ਬਾਕੀ ਸਾਰੇ ਬੁੜੇ ਨੂੰ ਵੱਡਾ ਕਰਕੇ ਹੱਸਦੇ ਟੱਪਦੇ ਸਨ, ਅਖੇ ਭਾਗਾਂ ਵਾਲਾ ਮਗਰ ਸੁਖੀ ਪਰਿਵਾਰ ਛੱਡ ਕੇ ਗਿਆ।
ਜੀਤਾ ਹੈਰਾਨ ਹੋ ਕੇ ਸੋਚ ਰਹੀ ਸੀ ਕਿ ਕਿਸੇ ਦੇ ਮਰਨ ਤੇ ਵੀ ਲੱਡੂ ਜਲੇਬੀਆਂ ਖਵਾਈਆਂ ਜਾਂਦੀਆਂ ਨੇ। ਕਹਿੰਦਾ ਭੂਆ ਤੂੰ ਤੇ ਬਹੁਤ ਰੋਈ ਹੋਣੀ ਹੈ ਨਾ। ਹਾਂ ਮੈਂ ਤਾਂ ਬਹੁਤ ਰੋਈ ਸੀ, ਪਰ ਮੈਨੂੰ ਸਾਰੇ ਆਖੀ ਜਾਣ ਤੁਰਦੇ ਲੈਣੀ ਪ੍ਰਾਣੀ ਚਲਾ ਗਿਆ। ਬੁੱਢੇ ਹੋ ਕੇ ਤਾਂ ਮਰਨਾ ਹੀ ਹੁੰਦਾ, ਭਲਾ ਬੰਦਾ ਸੀ ਅਗਲਾ ਜਨਮ ਇਦੋਂ ਚੰਗੀ ਥਾਂ ਹੋਊਗਾ, ਭਲਾ ਬੰਦਾ ਸੀ ਅਗਲਾ ਜਨਮ ਇਦੋਂ ਚੰਗੇ ਥਾਂ ਹੋਊਗਾ। ਸਾਰੀਆਂ ਗੱਲਾਂ ਜੀਤਾਂ ਨੂੰ ਸਮਝ ਨਹੀਂ ਸੀ ਲੱਗ ਰਹੀਆਂ ਵੀ ਬੰਦਾ ਮਰ ਕੇ ਅਗਲੇ ਜਨਮ 'ਚ ਕਿਵੇਂ ਚਲਿਆ ਜਾਂਦਾ, ਪਰ ਉਹਨੇ ਗੰਗਾ ਭੂਆ ਤੋਂ ਕੁਛ ਨਾ ਪੁੱਛਿਆ। ਅਧਿਆਇ 15। ਬੱਦਲ ਰਾਈ ਦਾ ਦਿਨ ਸੀ। ਕਦੇ ਕਦੇ ਕੋਈ ਕਣੀ ਵੀ ਡਿੱਗ ਪੈਂਦੀ। ਸਦਿਆਂ ਹੀ ਕੰਮ ਧੰਦਾ ਮੁਕਾ ਕੇ ਗੰਗਾ ਭੂਆ ਵਰਾਂਡੇ 'ਚ ਜ਼ਰਾ ਕੁ ਮੰਜੀ 'ਤੇ ਟੇਢੀ ਹੋਈ ਤਾਂ ਹਮੇਸ਼ਾ ਵਾਂਗ ਅੱਜ ਫਿਰ ਕੋਈ ਬਾਤ ਸੁਣਨ ਦੇ ਲਾਲਚ ਨਾਲ ਜੀਤਾ ਗੰਗਾ ਭੂਆ ਦੀ ਮੰਜੀ 'ਤੇ ਆ ਬੈਠੀ ਅਤੇ ਆਖਣ ਲੱਗੀ, ਗੰਗਾ ਭੂਆ ਤੇਰੇ ਲਈ ਅੰਮਾ ਤੋਂ ਦੁੱਧ ਲੈ ਕੇ ਆਵਾਂ। ਨਹੀਂ ਮੈਂ ਪੀ ਬੈਠੀ ਹਾਂ। ਤੂੰ ਹੋਰ ਪੀ ਲਈ, ਮੈਂ ਆਖ ਦੂੰਗੀ ਅੰਮਾ ਮੈਂ ਪੀਣਾ, ਜੀਤਾ ਬੋਲੀ। ਦੇਖ ਜੀਤਾ, ਇੱਕ ਤਾਂ ਕਿਸੇ ਗੱਲ ਲਈ ਝੂਠ ਨਹੀਂ ਬੋਲੀਦਾ, ਪਾਪ ਲੱਗਦਾ। ਦੂਜਾ ਆਖਦੇ ਨੇ ਜਿਹੋ ਜਿਹਾ ਅੰਨ ਤਿਹੋ ਜਿਹਾ ਮਨ, ਝੂਠ ਬੋਲ ਕੇ ਲਿਆਂਦਾ ਦੁੱਧ ਮੇਰੇ ਮਨ ਨੂੰ ਸ਼ੁੱਧ ਕਿਵੇਂ ਰਹਿਣ ਦਊਗਾ। ਚੰਗਾ ਨਹੀਂ ਲਿਆਉਂਦੀ, ਤੂੰ ਮੈਨੂੰ ਬਾਤ ਸੁਣਾ ਕੋਈ। ਚਲ ਉਹੀ ਸੁਣਾ ਦੇ ਭੈਰੋ ਨਾਥ ਵਾਲੀ। ਕਿੰਨੀ ਵਾਰੀ ਤਾਂ ਤੂੰ ਭੈਰੋ ਨਾਥ ਵਾਲੀ ਬਾਤ ਸੁਣ ਚੁੱਕੀ ਹੈ। ਹੌੜੇ ਹੌੜੇ ਗੰਗਾ ਭੂਆ, ਅੱਜ ਇੱਕ ਵਾਰੀ ਹੋਰ ਸੁਣਾ ਦੇ। ਅੱਜ ਮੈਂ ਤੈਨੂੰ ਬਹੁਤਾ ਬੋਲਣ ਵਾਲੇ ਕੱਛੂ ਦੀ ਬਾਤ ਸੁਣਾਉਂਦੀ ਹਾਂ। ਨਹੀਂ ਗੰਗਾ ਭੂਆ, ਪਹਿਲਾਂ ਭੈਰੋ ਨਾਥ। ਚੱਲ ਸੁਣ, ਵੈਸ਼ਨੂੰ ਦੇਵੀ ਦੇ ਦਰਸ਼ਨਾਂ ਨੂੰ ਜਦੋਂ ਲੋਕ ਜਾਂਦੇ ਨੇ ਤਾਂ ਭਗਤਾਂ ਨੂੰ ਆਖਿਆ ਜਾਂਦਾ ਹੈ ਕਿ ਦੂਰ ਪਹਾੜੀ ਉੱਪਰ ਭੈਰੋ ਨਾਥ ਦੇ ਮੰਦਰ ਵੀ ਜਾਓ, ਨਾਲ ਹੀ ਭੈਰੋ ਨਾਥ ਦੇ 5 ਜੁੱਤੀਆਂ ਮਾਰ ਕੇ ਆਇਓ। ਅਸਲ 'ਚ ਭੈਰੋ ਨਾਥ ਇੱਕ ਦੁਸ਼ਟ ਆਤਮਾ ਸੀ, ਉਹ ਦੇਵੀ ਦੇ ਮਗਰ ਪੈ ਗਿਆ। ਦੇਵੀ ਉੱਥੋਂ ਡਰਦੀ ਲੁਕਦੀ ਛਿਪਦੀ ਪਹਾੜਾਂ ਵੱਲ ਚਲੀ ਗਈ, ਪਰ ਭੈਰੋ ਨਾਥ ਨੇ ਉਹਦਾ ਖਹਿੜਾ ਨਾ ਛੱਡਿਆ, ਪਹਾੜਾਂ ਵਿੱਚ ਵੀ ਉਹਨੂੰ ਜਾ ਲੱਭਿਆ। ਕੋਈ ਵਾਹ ਨਾ ਚੱਲਦੀ ਵੇਖ ਦੇਵੀ ਨੇ ਗੁੱਸੇ 'ਚ ਆਪਣੀ ਤਲਵਾਰ ਕੱਢੀ ਅਤੇ ਭੈਰੋ ਨਾਥ ਦਾ ਗਾਟਾ ਲਾ ਦਿੱਤਾ। ਮਰਨ ਲੱਗਿਆ ਭੈਰੋ ਨਾਥ ਨੇ ਆਖਿਆ, ਹੇ ਦੇਵੀ, ਮੈਂ ਜੋ ਤੇਰੀ ਤਲਵਾਰ ਨਾਲ ਮਾਰਿਆ ਗਿਆ, ਇੰਨਾ ਕੁ ਪੁੰਨ ਤਾਂ ਮੈਂ ਖੱਟ ਹੀ ਲਿਆ, ਹੁਣ ਤੇਰੇ ਨਾਲ ਮੇਰਾ ਵੀ ਨਾਂ ਲਿਆ ਜਾਇਆ ਕਰੇਗਾ। ਜਿੱਥੇ ਭੈਰੋ ਨਾਥ ਦਾ ਦੇਵੀ ਨੇ ਗਲ ਵੱਢਿਆ ਸੀ, ਉੱਥੇ ਹੁਣ ਇੱਕ ਭੈਰੋ ਨਾਥ ਦਾ ਮੰਦਰ ਹੈ, ਅਤੇ ਜਿਹੜੇ ਯਾਤਰੀ ਦੇਵੀ ਦੇ ਦਰਸ਼ਨਾਂ ਨੂੰ ਜਾਂਦੇ ਨੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਭੈਰੋ ਨਾਥ ਦੇ ਅੰਦਰ ਤੱਕ ਜਾਇਆ ਬਿਨਾਂ ਤੁਹਾਡੀ ਯਾਤਰਾ ਪੂਰੀ ਨਹੀਂ ਹੋਣੀ। ਇਸ ਲਈ ਵੈਸ਼ਨੋ ਦੇਵੀ ਦੇ ਦਰਸ਼ਨਾਂ ਤੋਂ ਮਗਰੋਂ ਸਾਰੇ ਯਾਤਰੀ ਭੈਰੋ ਨਾਥ ਦੇ ਮੰਦਰ ਜਾ ਕੇ 5-5 ਜੁੱਤੀਆਂ ਧਰਤੀ 'ਤੇ ਮਾਰਦੇ ਨੇ, ਪਰ ਜੀਤਾ ਨੂੰ ਮੁੜ ਮੁੜ ਇਹ ਬਾਤ ਸੁਣਨ ਲਈ ਕਿਉਂ ਆਖ ਪਰ ਜੀਤਾ ਤੂੰ ਮੁੜ ਮੁੜ ਇਹ ਬਾਤ ਸੁਣਨ ਲਈ ਕਿਉਂ ਆਖ ਦਿੰਦੀ ਹੈ? ਗੰਗਾ ਭੂਆ, ਦੇਵੀ ਜਦੋਂ ਭੈਰੋ ਨਾਥ ਦਾ ਗਲ ਵੱਢਦੀ ਹੈ ਨਾ ਛੂਹ ਦੇ ਕੇ, ਅਤੇ ਮੈਨੂੰ ਬੜਾ ਚੰਗਾ ਲੱਗਦਾ। ਪਾਪੀ ਲੋਕਾਂ ਨੂੰ ਵੀ ਇਉਂ ਹੀ ਮਾਰਨਾ ਚਾਹੀਦਾ। ਚੰਗਾ ਹੁਣ ਤੂੰ ਮੈਨੂੰ ਕੱਛੂ ਦੀ ਗੱਲ ਵੀ ਸੁਣਾ ਦੇ, ਜਿੱਦਾਂ ਤੂੰ ਮੈਨੂੰ ਬਹੁਤਾ ਦੁਖੀ ਨਾ ਕਰਿਆ ਕਰ, ਹਰ ਵੇਲੇ ਬਾਤਾਂ ਹੀ ਬਾਤਾਂ। ਹਾੜੇ ਹਾੜੇ ਗੰਗਾ ਭੂਆ, ਬਸ ਕੱਛੂ ਦੀ ਬਾਤ ਸੁਣਾ ਦੇ, ਤੂੰ ਮੈਨੂੰ ਗੱਲਾਂ 'ਚ ਹੀ ਲਾਈ ਰੱਖਦੀ ਹੈ, ਇੰਨੇ ਚਿਰ ਬੰਦਾ ਭਜਨ ਬੰਦਗੀ ਕਰ ਲਵੇ। ਤੇਰੇ ਆਖੇ ਮੈਂ ਗੰਗਾ ਭੂਆ ਕਿੰਨਾ ਤਾਂ ਪਾਠ ਕਰਨ ਲੱਗ ਪਈ ਹਾਂ। ਚੰਗਾ ਫਿਰ ਸੁਣ ਕੱਛੂ ਦੀ ਬਾਤ। ਇੱਕ ਟੋਭੇ 'ਚ ਇੱਕ ਕੱਛੂ ਰਹਿੰਦਾ ਸੀ, ਉਹਦੇ ਕੰਢੇ 'ਤੇ ਕੁਝ ਬਗਲੇ ਰਹਿੰਦੇ ਸੀ। ਇੱਕ ਵਾਰੀ ਬੜਾ ਚਿਰ ਮੀਂਹ ਨਾ ਪਿਆ, ਕਾਲ ਪੈ ਗਿਆ ਅਤੇ ਟੋਭਾ ਸੁੱਕਣ ਲੱਗ ਪਿਆ। ਜਦ ਟੋਭਾ ਪਾਣੀ ਦੀ ਥਾਂ ਗਾਰਾ ਹੀ ਰਹਿ ਗਿਆ ਤਾਂ ਬਗਲਿਆਂ ਨੇ ਉੱਥੋਂ ਉੱਡ ਕੇ ਦੂਰ ਕਿਤੇ ਜਾਣ ਦੀ ਸਲਾਹ ਬਣਾਈ। ਉਹਨਾਂ ਨੇ ਕੱਛੂ ਨੂੰ ਆਖਿਆ, ਮਿੱਤਰਾ ਸਾਨੂੰ ਤਾਂ ਜਾਣਾ ਪਏਗਾ, ਤੈਨੂੰ ਛੱਡ ਕੇ ਜਾਣ ਦਾ ਦੁੱਖ ਤਾਂ ਹੈ ਪਰ ਕੀ ਕਰੀਏ। ਕੱਛੂ ਨੇ ਆਖਿਆ, ਜੇ ਤੁਸੀਂ ਮੇਰੇ ਸੱਚੇ ਮਿੱਤਰ ਹੋ ਤਾਂ ਮੁਸੀਬਤ ਵੇਲੇ ਮੈਨੂੰ ਛੱਡ ਕੇ ਨਾ ਜਾਓ, ਨਾਲ ਹੀ ਲੈ ਚੱਲੋ। ਬਗਲਿਆਂ ਨੇ ਆਖਿਆ, ਤੂੰ ਤਾਂ ਉੱਡ ਹੀ ਨਹੀਂ ਸਕਦਾ, ਤੈਨੂੰ ਨਾਲ ਕਿਵੇਂ ਲੈ ਚੱਲੀਏ? ਕੱਛੂ ਬੋਲਿਆ, ਇੱਕ ਤਰਕੀਬ ਹੈ, ਤੁਸੀਂ ਇੱਕ ਮਜ਼ਬੂਤ ਜਿਹਾ ਕਾਨਾ ਲੈ ਆਓ, ਦੋਨਾਂ ਸਿਰਿਆਂ ਤੋਂ ਤੁਸੀਂ ਦੋਨੋਂ ਜਣੇ ਉਸ ਕਾਨੇ ਨੂੰ ਚੁੰਝਾਂ 'ਚ ਫੜ ਲੈਣਾ, ਮੈਂ ਕਾਨੇ ਨੂੰ ਵਿਚਕਾਰੋਂ ਆਪਣੇ ਮੂੰਹ ਨਾਲ ਫੜ ਲਵਾਂਗਾ ਅਤੇ ਇਉਂ ਤੁਸੀਂ ਮੈਨੂੰ ਆਪਣੇ ਨਾਲ ਉਡਾ ਕੇ ਲੈ ਚੱਲਿਓ। ਬਗਲਿਆਂ ਨੂੰ ਤਰਕੀਬ ਪਸੰਦ ਆਈ ਅਤੇ ਉਹ ਕਾਨਾ ਲੈ ਆਏ। ਦੋਨਾਂ ਬਗਲਿਆਂ ਨੇ ਕਾਨੇ ਨੂੰ ਇੱਕ ਇੱਕ ਸਿਰੇ ਤੋਂ ਆਪਣੀਆਂ ਚੁੰਝਾਂ 'ਚ ਫੜ ਲਿਆ ਅਤੇ ਕੱਛੂ ਵਿਚਕਾਰ ਲਟਕ ਗਿਆ। ਇਉਂ ਅਸਮਾਨ ਉੱਤੇ ਜਾ ਰਹੇ ਸਨ ਜਦੋਂ ਲੋਕਾਂ ਨੇ ਹੇਠੋਂ ਦੇਖਿਆ ਤਾਂ ਉਹਨੂੰ ਇੱਕ ਨਵਾਂ ਤਮਾਸ਼ਾ ਸਮਝ ਕੇ ਹੱਸਣ ਲੱਗੇ ਅਤੇ ਤਾੜੀਆਂ ਮਾਰਨ ਲੱਗੇ। ਕੱਛੂ ਨੂੰ ਇਹ ਦੇਖ ਕੇ ਬੜਾ ਗੁੱਸਾ ਆਇਆ, ਉਹ ਹਰ ਕੇ ਆਖਣਾ ਚਾਹੁੰਦਾ ਸੀ, ਅਸੀਂ ਤਾਂ ਮੁਸੀਬਤ ਵਿੱਚ ਆ, ਤੁਹਾਨੂੰ ਹੱਸਦਿਆਂ ਸ਼ਰਮ ਨਹੀਂ ਆਉਂਦੀ? ਪਰ ਜਿਉਂ ਹੀ ਕੱਛੂ ਨੇ ਬੋਲਣ ਲਈ ਮੂੰਹ ਖੋਲ੍ਹਿਆ ਉਹ ਧੜੰਮ ਕਰਕੇ ਧਰਤੀ 'ਤੇ ਡਿੱਗ ਪਿਆ ਅਤੇ ਮਰ ਗਿਆ। ਬਗਲੇ ਵੀ ਕਾਨਾਂ ਸੁੱਟ ਕੇ ਆਪਣੇ ਰਾਹ ਪੈ ਗਏ। ਇਸੇ ਲਈ ਜੀਤਾਂ ਧੀ, ਇਹ ਬੰਦੇ ਨੂੰ ਹਮੇਸ਼ਾ ਮੁੱਲ ਦਾ ਬੋਲਣਾ ਚਾਹੀਦਾ। ਗੰਗਾ ਭੂਆ, ਜੇ ਕੋਈ ਤੁਹਾਨੂੰ ਟਕਾ ਦੇਵੇ ਤਾਂ ਹੀ ਬੋਲੋ,
नहीं जी, तां इहदा मतलब है भी अपने बोलां नूं कीमती समझो ते एवें ना बोली जाओ। तदे तां आखदे नहीं इक चुप सौ नूं हरावे। गंगा भूआ एक गल होर पुछा। हाँ, पुछ। कई गल्लां तां मैनूं समझ नहीं लगदी बे, लोक आ पिप्पल नूं क्यों पूजदे ऐ? गंगा भूआ जीतां वल झाक के आखन लगी, पिप्पल नूं पिछले जन्म दा पंडित मन्नया जांदा है। पंडित हुंदे ने जिन्हां नूं ग्रंथां दा ज्ञान हुंदा है। रुख तां सारे चंगे हुंदे ने। आखदे ने इक वारी इक राजे ने किसे कारीगर नूं सारंगी बना के लियाउण लई कहा। अगले दिन उह जंगल च गया, रुखां नूं पुछदा कि मैं सारंगी बनाउण जोगी लकड़ी वढ लवां, पर किसे रुख ने हां ना कीती। रुखां विच वी तां जान हुंदी है। 2 दिन उह इउं ही भौंदा रहा। तीसरे दिन उह बुढ़ी निम कोल गया, हथ जोड़ के आखन लगा, जे मैं सारंगी बना के ना दित्ती तां राजा मैनूं सणे बच्चे कहाणी पढ़वा दूगा, इस लई वी मैनूं तूं सारंगी बनाउण जोगी लकड़ दे दे। बुढ़ी निम नूं उत्ते तरस आ गया, आखन लगी, सारंगी जोगी लकड़ी तूं वढ लै, सामने परां इक निम दा निक्का जिहा बूटा तैनूं दिसदा ना, नेरी नाल उड के मेरी इक नमौली उत्थे जा डिगी सी ते बूटा जम पिया। इस बूटे दी हेठां तों चकली कढ के लै जा अपने घर ते जा के बीज दई ते इहदी पालणा करी। वड्डा हो के रुख छां वी देऊगा, चिड़ियां जनौरे ते बैठ के चह चहाया करनगी ते इहदे पत्ते उबाल के सट धोण नाल थां पकदा नहीं। नमौलियां रगड़ के जवाकां दे सिर च ला दिओ ते सारियां जूआं मर जांदियां ने ते पत्ते हवा नूं शुद्ध करदे रहिंदे ने। सो जीतां धीए, बुढ़ी निम दियां गल्लां सुण के सारंगी जोगी लकड़ी लिया के ओह सारंगी बना के राजे नूं दे आया। राजे ने खुश हो के उहनूं 2 मोहरां इनाम दित्तियां। उस तरखान ने निम अपने घर लिया के ला दित्ती, मगर उह निम नूं ओह पानी वी पाउंदा ते नमस्कार वी करदा। इह तां निम दी गल होई। ऊं रुख सारे ही कम दे हुंदे ने, कईआं बारे सानूं पता है, कईआं बारे सानूं नहीं पता। इस लई रुखां नूं वड्ढण नाल पाप लगदा, इहनां विच वी तां जान हुंदी है, गंगा भूआ ने फिर दस्सिया। जीता हैरान हो गंगा भूआ दियां गल्लां सुणदी रही। इस तों मगरों जदों भी कदी उह अपनी नानकी पिंड जांदी तां रुखां नूं हथ ला ला उहनां नाल गल्लां करदी। अध्याय 16। ਹੁਣ ਆਥਣ ਵੇਲੇ ਜਦੋਂ ਜੀਤਾਂ ਗੰਗਾ ਭੂਆ ਦੇ ਮੰਜੇ ਤੇ ਗੰਗਾ ਭੂਆ ਨੂੰ ਕੋਈ ਪਾਠ ਸੁਣਾਉਣ ਲਈ ਆਖਦੀ ਤਾਂ ਗੰਗਾ ਭੂਆ ਹੋਰ ਹੀ ਗੱਲਾਂ ਸਮਝਾਉਣ ਲੱਗ ਪੈਂਦੀ। ਕਦੇ ਆਖਦੀ ਸੱਸ ਤਾਂ ਦੂਜੀ ਮਾਂ ਹੁੰਦੀ ਹੈ, ਧਰਮ ਦੀ ਮਾਂ। ਕਦੇ ਦੱਸਦੀ ਪੁਰਾਣੇ ਗ੍ਰੰਥਾਂ ਵਿੱਚ ਔਰਤ ਦੇ ਧਰਮ ਬਾਰੇ ਬੜਾ ਕੁਝ ਦੱਸਿਆ ਗਿਆ। ਅਖੇ ਉਹ ਤਾਂ ਧਰਤੀ ਦੇ ਤੁਲ ਹੁੰਦੀ ਹੈ, ਜਿਵੇਂ ਧਰਤੀ ਸਭ ਦੀ ਪਾਲਣਾ ਪੋਸ਼ਣਾ ਕਰਦੀ ਹੈ। ਪਸ਼ੂ ਪੰਖੇਰੂ ਜੀਵ ਜੰਤੂ ਤੇ ਮਨੁੱਖ ਜਾਤੀ ਸਭ ਧਰਤੀ ਤੇ ਉੱਗੇ ਅਨਾਜ ਨੂੰ ਖਾ ਕੇ ਹੀ ਜਿਉਂਦੇ ਨੇ। ਤਿਵੇਂ ਹੀ ਔਰਤ ਨੇ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕਰਨੀ ਹੁੰਦੀ ਹੈ। ਕਦੇ ਉਹਨੂੰ ਦੱਸਦੀ ਇੱਕ ਨੇਕ ਔਰਤ ਦੇ ਪਤੀ ਨੂੰ ਕਦੀ ਕਿਤੇ ਹਾਰ ਦਾ ਮੂੰਹ ਨਹੀਂ ਦੇਖਣਾ ਪੈਂਦਾ। ਜਾਂ ਉਹ ਜੀਤਾਂ ਨੂੰ ਸਮਝਾਉਂਦੀ ਸ਼ਰਮ ਹੀ ਧੀ ਭੈਣ ਦਾ ਗਹਿਣਾ ਹੁੰਦੀ ਹੈ। ਫਿਰ ਦੱਸਦੀ ਜਿੱਥੇ ਕੋਈ ਵੀ ਨਹੀਂ ਦੇਖਦਾ ਹੁੰਦਾ ਉੱਥੇ ਰੱਬ ਦੇਖਦਾ ਹੁੰਦਾ ਹੈ, ਅਤੇ ਫਿਰ ਬੰਦੇ ਨੂੰ ਧਰਮ ਰਾਜ ਕੋਲ ਰਾਈ ਰਾਈ ਦਾ ਹਿਸਾਬ ਦੇਣਾ ਪੈਂਦਾ ਹੈ। ਜਿਹੜੇ ਮਾੜੇ ਕਰਮ ਕਰਦੇ ਨੇ ਅਗਲਾ ਜਨਮ ਉਹਨਾਂ ਨੂੰ ਕੁੱਤਿਆਂ ਬਿੱਲਿਆਂ ਦਾ ਮਿਲਦਾ ਹੈ। ਕਦੇ ਕਦੇ ਜੀਤਾਂ ਪੁੱਛਦੀ ਭੂਆ ਤੂੰ ਇਹ ਸਾਰੀਆਂ ਗੱਲਾਂ ਮੇਰੇ ਨਾਲ ਕਿਉਂ ਕਰੀ ਜਾਂਦੀ ਹੈ? ਤਾਂ ਗੰਗਾ ਭੂਆ ਨੇ ਉਹਨੂੰ ਦੱਸਿਆ ਵਿਆਹ ਕੁੜੀ ਦਾ ਦੂਜਾ ਜਨਮ ਹੁੰਦਾ ਹੈ ਅਤੇ ਤੇਰਾ ਵੀ ਵਿਆਹ ਹੋਣ ਵਾਲਾ ਹੈ। ਹਰਜਸ ਵੀਰ ਰਿਸ਼ਤੇਦਾਰਾਂ ਨੂੰ ਲੈ ਕੇ ਅਨੰਦਪੁਰ ਨੂੰ ਗਿਆ ਹੋਇਆ, ਵੀ ਸਾਹਾ ਕਦੋਂ ਦਾ ਰੱਖੀਏ, ਤਾਂਹੀਓ ਤਾਂ ਘਰ 'ਚ ਤਿਆਰੀਆਂ ਹੋ ਰਹੀਆਂ ਨੇ। ਗੰਗਾ ਭੂਆ ਵਿਆਹ ਤੋਂ ਮਗਰੋਂ ਮੈਨੂੰ ਉੱਥੇ ਹੀ ਰਹਿਣਾ ਪਊ? ਜੀਤਾਂ ਨੇ ਪੁੱਛਿਆ। ਨਹੀਂ, ਤੀਆਂ ਨੂੰ ਕੁੜੀਆਂ ਪੇਕੇ ਆ ਜਾਂਦੀਆਂ ਨੇ, ਬਾਕੀ ਊਂ ਵੀ ਮਿਲ ਜਾਂਦੀਆਂ ਨੇ, ਕਦੇ ਘਰ ਦੇ ਉੱਥੇ ਸਹੁਰੀ ਜਾ ਕੇ ਮਿਲ ਆਉਂਦੇ ਨੇ। ਗੰਗਾ ਭੂਆ ਜਦੋਂ ਮੈਂ ਚਲੀ ਗਈ ਤੇਰਾ ਚਿੱਤ ਲੱਗ ਜੂ, ਤੂੰ ਮੈਨੂੰ ਉੱਥੇ ਮਿਲਣ ਆਇਆ ਕਰੇਂਗੀ? ਲੈ ਹੋਰ ਕੀ, ਜਿਹੜਾ ਵੀ ਕੋਈ ਤੈਨੂੰ ਮਿਲਣ ਜਾਇਆ ਕਰੂ, ਮੈਂ ਨਾਲ ਹੀ ਜਾਇਆ ਕਰੂ, ਨਾਲੇ ਉੱਥੇ ਤਾਂ ਤੇਰਾ ਚਿੱਤ ਹੀ ਬੜਾ ਲੱਗੂ। ਕਹਿੰਦੇ ਨੇ ਰਾਜਿਆਂ ਵਰਗਾ ਘਰ ਉਹ ਕਿਲੇ 'ਚ ਰਹਿੰਦੇ ਨੇ, ਬਹੁਤ ਸਾਰੇ ਸੇਵਕ ਤੇ ਮਾਤੜ ਵਰਗੇ ਕੰਮ ਕਰਨ ਵਾਲੇ ਹੋਣਗੇ, ਗੰਗਾ ਭੂਆ ਨੇ ਦੱਸਿਆ। ਗੰਗਾ ਭੂਆ ਮੈਨੂੰ ਪਸੰਦ ਕਰ ਲੂ? ਜੀਤਾਂ ਬੋਲੇ। ਜੀਤਾਂ ਦੀ ਗੱਲ ਸੁਣ ਕੇ ਗੰਗਾ ਭੂਆ ਹੱਸ ਪੀ ਤੇ ਦੱਸਣ ਲੱਗੀ, ਤੇਰੇ ਵਰਗੀਆਂ ਕੁੜੀਆਂ ਕਿਧਰੇ ਧਰੀਆਂ ਪਈਆਂ ਨੇ, ਏਡੀ ਸੋਹਣੀ ਏਡੀ ਸਿਆਣੀ, ਜਿਵੇਂ ਰੱਬ ਨੇ ਵਿਹਲੇ ਵੇਲੇ ਘੜੀ ਹੋਵੇ। ਅਕਲ ਦਾ ਤਾਂ ਜਿਵੇਂ ਕਢਾਈ ਤੇਰੇ ਅੰਦਰ ਉਲਟ ਦਿੱਤਾ ਹੋਵੇ। ਤਥਾ ਕਿਸ ਗੱਲ ਦੀ ਹੈ, ਸੱਸ ਦੇ ਤਾਂ ਤੇਰੀ ਦੇ ਤੈਨੂੰ ਦੇਖ ਕੇ ਭੋਏ ਪੈਰ ਕਿਹੜਾ ਲੱਗਣੇ ਨੇ, ਪਰ ਗੰਗਾ ਭੂਆ ਮੈਨੂੰ ਤੂੰ ਤਾਂ ਬੜੀ ਯਾਦ ਆਇਆ ਕਰੇਂਗੀ। ਜਿਹੜਾ ਯਾਦ ਆਵੇ ਉਹਨੂੰ ਮਨ ਹੀ ਮਨ ਮਿਲ ਲਈਦਾ, ਕਿਉਂਕਿ ਬੰਦਾ ਭਾਵੇਂ ਕਿਤੇ ਵੀ ਰਹੀ ਜਾਵੇ, ਰੂਹ ਉਹਦੀ ਜਾਗਦਿਆਂ ਸੁੱਤਿਆਂ ਜਿੱਥੇ ਚਾਹੇ ਭੌਂਦੀ ਹੈ, ਗੰਗਾ ਭੂਆ ਬੋਲੀ। 4-5 ਦਿਨਾਂ ਮਗਰੋਂ ਜੀਤਾ ਦੇ ਪਿਤਾ ਜੀ ਅਨੰਦਪੁਰ ਤੋਂ ਪਰਤ ਆਏ।
ਉਹਨਾਂ ਨੇ ਅੰਮਾ ਨੂੰ ਦੱਸਿਆ ਆਨੰਦਪੁਰ ਤੋਂ ਲਾਹੌਰ ਵਿਆਹੁਣ ਆਉਣਾ ਖਤਰਿਆਂ ਤੋਂ ਖਾਲੀ ਨਹੀਂ। ਮੈਂ ਆਖਿਆ ਕਿ ਅਸੀਂ ਆਪਣੀ ਬੱਚੀ ਦਾ ਵਿਆਹ ਲਾਹੌਰ ਹੀ ਕਰਨਾ ਚਾਹੁੰਦੇ ਹਾਂ ਤਾਂ ਉਹਨਾਂ ਨੇ ਆਨੰਦਪੁਰ ਦੇ ਨੇੜੇ ਇੱਕ ਨਵਾਂ ਲਾਹੌਰ ਵਸਾ ਦੇਣ ਦੇ ਆਦੇਸ਼ ਦਿੱਤੇ ਆ। ਗੁਰੂ ਦੇ ਹੁਕਮ ਨਾਲ ਸਭ ਕੁਝ ਸੰਭਵ ਹੈ ਅਤੇ ਅਸੀਂ ਉੱਥੇ ਜਾ ਕੇ ਵਿਆਹ ਕਰਨਾ। ਅੰਮਾ ਗੱਲ ਸੁਣ ਕੇ ਥੋੜ੍ਹੀ ਜਿਹੀ ਪਰੇਸ਼ਾਨ ਤਾਂ ਹੋ ਗਈ ਪਰ ਉਹਨੂੰ ਲੱਗਿਆ ਐਡੇ ਵੱਡੇ ਘਰ ਨਾਲ ਮੱਥਾ ਲੱਗਣ ਲੱਗਿਆ, ਚਲੋ ਜਿਵੇਂ ਰੱਬ ਨੂੰ ਭਾਵੇ। ਇਉਂ ਕੁਛ ਮਹੀਨਿਆਂ ਮਗਰੋਂ ਜਦੋਂ ਹਰਜਾ ਸਰਾਏ ਆਪਣਾ ਪਰਿਵਾਰ ਸਮੇਤ ਵਿਆਹ ਕਰਨ ਲਈ ਨਵੇਂ ਲਾਹੌਰ ਪਹੁੰਚਿਆ ਤਾਂ ਸੱਚਮੁੱਚ ਹੀ ਉੱਥੇ ਇੱਕ ਨਵਾਂ ਲਾਹੌਰ ਵਸਿਆ ਸੀ। ਵਿਆਹ ਵਾਲਾ ਦਿਨ ਵੀ ਆ ਗਿਆ। ਗੁਰੂ ਸਾਹਿਬ ਨੂੰ ਚੰਦਨ ਦੀ ਚੌਂਕੀ 'ਤੇ ਬਿਠਾ ਕੇ ਵਟਣਾ ਮਿਲਿਆ ਗਿਆ। ਇਸ਼ਨਾਨ ਤੋਂ ਮਗਰੋਂ ਜ਼ਰੀਦਾਰ ਕੱਪੜੇ ਪਹਿਨਾਏ ਗਏ, ਗੁੱਟ 'ਤੇ ਸ਼ਗਨਾਂ ਦਾ ਗਾਨਾ ਬੰਨਿਆ ਗਿਆ, ਤਿਲਕ ਲਗਾਇਆ ਗਿਆ, ਸਿਰ ਉੱਪਰ ਜਰੀ ਦੀ ਝਾਲਰਦਾਰ ਦਸਤਾਰ ਸਜਾ ਕੇ ਉੱਪਰ ਬਹੁਮੁੱਲੀ ਕਲਗੀ ਬੱਧੀ ਗਈ, ਸੁੱਚੇ ਮੋਤੀਆਂ ਦੀਆਂ ਲੜੀਆਂ ਵਾਲਾ ਸਿਹਰਾ ਬੰਨਿਆ ਗਿਆ। ਇਸਤਰੀਆਂ ਨੇ ਇਸ ਸਮੇਂ ਖੁਸ਼ੀ ਦੇ ਗੀਤ ਗਾ ਕੇ ਸਮੇਂ ਨੂੰ ਬਹੁਤ ਸੁਹਾਵਣਾ ਕਰ ਦਿੱਤਾ। ਹਰ ਪਾਸੇ ਖੁਸ਼ੀਆਂ ਨਾਲ ਹੱਸੋਂ ਹੱਸੋਂ ਕਰਦੇ ਚਿਹਰੇ ਨਜ਼ਰ ਆਏ। ਫਿਰ ਆਪ ਸਜੇ ਹੋਏ ਸੁੰਦਰ ਘੋੜੀ 'ਤੇ ਬੈਠ ਕੇ ਬਰਾਤ ਦੇ ਮੂਹਰੇ ਲੱਗੇ। ਮਗਰ ਮਗਰ ਘੋੜਿਆਂ ਰੱਥਾਂ 'ਤੇ ਸਵਾਰ ਨਵੇਂ ਨਵੇਂ ਕੱਪੜੇ ਪਾਈ ਕੈਂਠਿਆਂ ਵਾਲੇ ਅਤੇ ਕੱਢਵੀਆਂ ਜੁੱਤੀਆਂ ਵਾਲੇ ਬਰਾਤੀ ਜਾ ਰਹੇ ਸਨ। ਅੱਥਵੇਂ ਜਾ ਕੇ ਨਵੇਂ ਲਾਹੌਰ ਉਤਾਰਾ ਕੀਤਾ। ਹਰਜਸ ਰਾਏ ਅਤੇ ਉਹਦੇ ਸੰਗੀਆਂ ਸਾਥੀਆਂ ਨੇ ਸਵਾਗਤ ਮਗਰੋਂ ਬੜੀ ਆਓ ਭਗਤ ਕੀਤੀ। ਸੰਧਿਆ ਵੇਲੇ ਵਿਆਹ ਦੀ ਰਸਮ ਲਾਵਾਂ ਫੇਰੇ ਕਰਕੇ ਬਰਾਤ ਨੂੰ ਪ੍ਰਸ਼ਾਦ ਛਕਾਇਆ ਗਿਆ। ਕਿਸੇ ਲਾਗਣ ਦੀ ਥਾਂ ਹਰਜਸ ਦੇ ਪਰਿਵਾਰ ਨੇ ਗੰਗਾ ਭੂਆ ਨੂੰ ਹੀ ਜੀਤਾਂ ਨਾਲ ਜਾਣ ਲਈ ਆਖਿਆ। ਗੰਗਾ ਭੂਆ ਦਾ ਤਾਂ ਜੀਤਾਂ ਨਾਲ ਵਿਛੋੜੇ ਬਾਰੇ ਸੋਚ ਕੇ ਪਹਿਲਾਂ ਹੀ ਮਨ ਡੁੱਬੇ ਸੋਕੇ ਹੋ ਰਿਹਾ ਸੀ। ਉਹ ਝਾਟੀ ਨਾਲ ਜਾਣ ਲਈ ਤਿਆਰ ਹੋ ਗਏ। ਅਨੰਦਪੁਰ ਪਹੁੰਚ ਕੇ ਗੰਗਾ ਭੂਆ ਨੇ ਹੈਰਾਨ ਹੋ ਕੇ ਸੋਚਿਆ, ਜਿੰਨਾ ਕੁਝ ਲੋਕ ਦੱਸਦੇ ਸਨ ਇੱਥੇ ਸਭ ਕੁਝ ਹੀ ਉਸ ਨਾਲੋਂ ਕਿਤੇ ਵੱਧ ਸੀ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ, ਦੀਵਾਨ ਸੱਜਦੇ, ਲੋਕ ਕੀਮਤੀ ਤੋਂ ਕੀਮਤੀ ਚੀਜ਼ਾਂ ਭੇਟ ਕਰਕੇ ਆਪਣੀ ਕਮਾਈ ਸਫਲ ਹੋਈ ਸਮਝਦੇ। ਮਾਤਾ ਗੁਜਰੀ ਨੇ ਸ਼ਗਨਾਂ ਨਾਲ ਨੂੰਹ ਦਾ ਘਰ ਦੇ ਅੰਦਰ ਪ੍ਰਵੇਸ਼ ਕਰਵਾਇਆ। ਪੁੱਤ ਨੂੰਹ ਦੇ ਉੱਪਰੋਂ ਪਾਣੀ ਵਾਰ ਕੇ ਪੀਤਾ। ਰੇਸ਼ਮੀ ਜੋੜਾ ਪਾਈ ਜੀਤਾਂ ਕੋਈ ਅਸਮਾਨੀ ਪਰੀ ਲੱਗਦੀ ਸੀ। ਪਹਿਲੇ ਦਿਨ ਸੱਸ ਨੂੰ ਪੁੱਤਰ ਨੂੰ ਗੁਰੂ ਤੇਗ ਬਹਾਦਰ ਦੀ ਸਮਾਧੀ ਉੱਪਰ ਮੱਥਾ ਟਿਕਾਣ ਲੈ ਕੇ ਗਈ ਅਤੇ ਮਨ ਹੀ ਮਨ ਅਰਦਾਸ ਕੀਤੀ, ਹੇ ਪਤੀ ਦੇਵ, ਬੱਚਿਆਂ ਦੇ ਅੰਗ ਸੰਗ ਸਹਾਈ ਹੋਣਾ। ਗੰਗਾ ਭੂਆ ਜੀਤਾਂ ਦੇ ਗਹਿਣੇ ਕੱਪੜੇ ਸੰਭਾਲਦੀ, ਜੀਤਾਂ ਦੇ ਨਿਵਾਸ ਸਥਾਨ ਨਾਲ ਲੱਗਦੇ ਇੱਕ ਕਮਰੇ 'ਚ ਸਫ਼ ਵਿਚਾ ਕੇ ਬਹੁਤਾ ਸਮਾਂ ਭਜਨ ਪਾਠ ਕਰਦੀ ਰਹਿੰਦੀ। ਬਾਰ ਬਾਰ ਮਨ 'ਚ ਸੋਚਦੀ, ਕਿੱਡੇ ਭਾਗਾਂ ਵਾਲੀ ਹੈ ਮੇਰੀ ਜੀਤਾਂ। ਅਧਿਆਇ 17। ਜੀਤਾਂ ਦੇਖਦੀ ਆਨੰਦਪੁਰ ਦੇ ਸਾਰੇ ਲੋਕ ਜਿਵੇਂ ਕਿਸੇ ਹੋਰ ਹੀ ਦੁਨੀਆਂ 'ਚੋਂ ਆਏ ਹੋਣ। ਕਿਧਰੇ ਲੜਾਈ ਝਗੜਾ ਨਹੀਂ, ਕਿਧਰੇ ਝੂਠ ਫਰੇਬ ਨਹੀਂ ਦਿਸਦਾ। ਸਾਰੇ ਲੋਕ ਗੁਰੂ ਦੇ ਅਤੇ ਗੁਰੂ ਘਰ ਦਾ ਆਦਰ ਕਰਦੇ, ਕੰਮ ਕਾਰ ਕਰਦੇ ਹੋਏ ਵੀ ਗੁਰੂ ਦੇ ਆਖਣ ਅਨੁਸਾਰ ਨਾਮ ਜਪਦੇ, ਸਭ ਦਾ ਭਲਾ ਚਿਤਵਦੇ। ਵੱਡੇ ਵੱਡੇ ਸ਼ਾਮਿਆਨੇ ਲੱਗਦੇ, ਹੇਠਾਂ ਪੱਤੀ ਵਿਛਾ ਕੇ ਉੱਤੇ ਕੋਰੇ ਵਿਛਾਏ ਜਾਂਦੇ। ਗੁਰੂ ਦੇ ਦਰਸ਼ਨਾਂ ਨੂੰ ਆਏ ਲੋਕ ਕੋਰਿਆਂ ਉੱਪਰ ਪੰਗਤਾਂ 'ਚ ਬੈਠ ਕੇ ਪ੍ਰਸ਼ਾਦੇ ਛਕਦੇ। ਵੱਡੀਆਂ ਵੱਡੀਆਂ ਲੋਹਾਂ ਉੱਤੇ ਅੰਨ ਪਾਣੀ ਤਿਆਰ ਕੀਤਾ ਜਾਂਦਾ। ਵੱਡੇ ਵੱਡੇ ਦੇਗਚਿਆਂ 'ਚ ਦਾਲਾਂ ਰਿੱਝਦੀਆਂ, ਤਵੀਆਂ ਉੱਪਰ ਰੋਟੀਆਂ ਪੱਕਦੀਆਂ। ਵੱਡੇ ਵੱਡੇ ਕੜਾਹਾਂ 'ਚ ਕੜਾਹ ਪ੍ਰਸ਼ਾਦ ਬਣਦਾ ਅਤੇ ਆਈਆਂ ਸੰਗਤਾਂ ਨੂੰ ਵਰਤਾਇਆ ਜਾਂਦਾ। ਇੱਕ ਹੋਰ ਵੱਡੀ ਕਨਾਤ ਹੇਠਾਂ ਗੁਰੂ ਦਾ ਦਰਬਾਰ ਲੱਗਦਾ, ਭਜਨ ਕੀਰਤਨ ਹੁੰਦਾ, ਗੁਰੂ ਜੀ ਪ੍ਰਵਚਨ ਕਰਦੇ। ਆਈਆਂ ਸੰਗਤਾਂ ਆਪਣੇ ਦੁੱਖ ਦਰਦ ਵੀ ਦੱਸਦੀਆਂ ਅਤੇ ਹੱਥ ਜੋੜ ਕੇ ਕਿਰਪਾ ਕਰਨ ਲਈ ਵੀ ਆਖਦੇ। ਇੱਕ ਵਾਰੀ ਦੂਰੋਂ ਆਈ ਸੰਗਤ ਨੂੰ ਦੇਖ ਕੁਝ ਲੋਕਾਂ ਨੂੰ ਵਾਪਸ ਜਾਣੋਂ ਕੁਝ ਚਿਰ ਲਈ ਰੋਕ ਲਿਆ। ਲੋਕੀ ਕਾਹਲੇ ਪੈ ਗਏ ਅਤੇ ਉਹਨਾਂ ਨੇ ਉੱਥੋਂ ਜਾਣ ਦੀ ਤਰਕੀਬ ਸੋਚੀ। ਇੱਕ ਸਾਥੀ ਨੂੰ ਮੁਰਦਾ ਬਣਾ ਕੇ ਸੀੜੀ ਉੱਤੇ ਪਾ ਕੇ ਗੁਰੂ ਦੇ ਅੱਗੋਂ ਦੀ ਲੈ ਤੁਰੇ। ਆਖਣ ਲੱਗੇ, ਅਸੀਂ ਪਿੰਡ ਜਾ ਕੇ ਇਹਦਾ ਦਾਹ ਸੰਸਕਾਰ ਕਰਾਂਗੇ। ਗੁਰੂ ਨੇ ਆਖਿਆ, ਸਾਨੂੰ ਇਸ ਮੁਰਦੇ ਦੇ ਅੰਤਿਮ ਦਰਸ਼ਨ ਕਰਾਓ। ਫਿਰ ਉਹਨਾਂ ਨੇ ਲੋਹ ਹੇਠੋਂ ਇੱਕ ਚੁਆਤੀ ਮੰਗਾ ਕੇ ਆਖਿਆ, ਅਸੀਂ ਆਪਣੇ ਹੱਥੀਂ ਇਸਦਾ ਸੰਸਕਾਰ ਕਰਾਂਗੇ। ਜਦੋਂ ਉਹਨਾਂ ਨੇ ਮੁਰਦੇ ਦੇ ਹੇਠਾਂ ਚੁਆਤੀ ਰੱਖੀ, ਜ਼ਰਾ ਕੁ ਸੇਕ ਲੱਗਿਆ ਤਾਂ ਮੁਰਦਾ ਬਣਿਆ ਬੰਦਾ ਉੱਠ ਕੇ ਭੱਜ ਪਿਆ। ਇਉਂ ਉਹਨਾਂ ਦਾ ਤਾਜ ਖੁੱਲ੍ਹ ਗਿਆ। ਗੁਰੂ ਕਈ ਵਾਰੀ ਭੇਸ ਬਦਲ ਕੇ ਆਪਣੇ ਸਿੱਖਾਂ ਦਾ ਇਮਤਿਹਾਨ ਲੈਣ ਤੁਰ ਪੈਂਦੇ ਕਿ ਕਿਸੇ ਦੇ ਘਰੋਂ ਕੋਈ ਭੁੱਖਾ ਤਾਂ ਨਹੀਂ ਮੁੜ ਰਿਹਾ, ਕਿ ਕੋਈ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਾਠ ਕਰਨ ਦੀ ਤਾਂ ਸੁੱਤਾ ਤਾਂ ਨਹੀਂ ਪਿਆ, ਕਿ ਕੋਈ ਬੁੱਢੇ ਮਾਂ ਬਾਪ ਦੀ ਸੇਵਾ ਤੋਂ ਮੁਨਕਰ ਤਾਂ ਨਹੀਂ। ਜੇ ਅਜਿਹਾ ਕੋਈ ਲੱਭ ਜਾਂਦਾ ਤਾਂ ਅਗਲੇ ਦਿਨ ਭਰੀ ਸਭਾ ਵਿੱਚ ਉਹਨੂੰ ਫਿਟਕਾਰ ਦੇ, ਇਸ ਮਨੁੱਖਾ ਜਨਮ ਨੂੰ ਬੇਅਰਥ ਬਣਾਉਣ ਤੋਂ ਰੋਕ ਦੇ। ਜੀਤਾਂ ਵੀ ਸੰਗਤ 'ਚ ਬੈਠ ਕੇ ਗਿਆਨ ਧਿਆਨ ਦੀਆਂ ਗੱਲਾਂ ਸੁਣਦੀ ਅਤੇ ਹੈਰਾਨ ਹੋ ਕੇ ਗੁਰੂ ਦੇ ਮੂੰਹ ਵੱਲ ਵੇਖਦੀ। ਗੁਰੂ ਦੇ ਮੂੰਹੋਂ ਨਿਕਲਿਆ ਹਰ ਲਫ਼ਜ਼ ਜਿਵੇਂ ਲੋਕਾਂ ਦੇ ਅੰਦਰ ਲੈ ਜਾਂਦਾ ਸੀ। ਲੋਕ ਜਿਵੇਂ ਕੱਚੀ ਮਿੱਟੀ ਦੇ ਬਣੇ ਹੋਣ ਅਤੇ ਗੁਰੂ ਦੇ ਬੋਲਾਂ ਨਾਲੋਂ ਨਵੇਂ ਨਰੋਏ ਅਤੇ ਪੱਕੇ ਬਣ ਰਹੇ ਹੋਣ।
ਜਿਸ ਦਿਨ ਬੜੀ ਗਰਮੀ ਹੁੰਦੀ ਜੀਤਾਂ ਦਾ ਮਨ ਕਰਦਾ ਛਮ ਛਮ ਮੀਂਹ ਉਤਰ ਆਵੇ ਤੇ ਕਈ ਵਾਰ ਉਹਨੂੰ ਲੱਗਦਾ ਜਿਵੇਂ ਉਹਦੀ ਅਣਕਹੀ ਗੱਲ ਵੀ ਗੁਰੂ ਨੇ ਸੁਣ ਲਈ ਸੀ ਤੇ ਉਹਨੇ ਬੱਦਲਾਂ ਨੂੰ ਮੀਂਹ ਲੈ ਆਉਣ ਲਈ ਵੀ ਆਖ ਦਿੱਤਾ ਸੀ। ਦੇਖਦੇ ਦੇਖਦੇ ਕਿਧਰੋਂ ਕਾਲੀ ਘਟਾ ਚੜ੍ਹਾਉਂਦੀ ਤੇ ਛਮ ਛਮ ਮੀਂਹ ਵਰਸਣ ਲੱਗਦਾ। ਇੱਥੇ ਕੋਈ ਕਿਸੇ ਨੂੰ ਕਿਸੇ ਵੀ ਕੰਮ ਲਈ ਹੁਕਮ ਨਹੀਂ ਸੀ ਕਰਦਾ, ਲੋਕ ਆਪਣੇ ਆਪ ਹੀ ਇੱਕ ਚਾਅ ਵਿੱਚ ਫਟਾਫਟ ਕੰਮ ਕਰਦੇ ਫਿਰ ਰਹੇ ਸਨ। ਇੰਨੀ ਸੰਗਤ ਲਈ ਰੋਟੀਆਂ ਪੱਕ ਜਾਂਦੀਆਂ ਤੇ ਦੇਖਦੇ ਦੇਖਦੇ ਰੋਟੀਆਂ ਦੇ ਟੋਕਰੇ ਭਰ ਜਾਂਦੇ। ਵੱਡੇ ਵੱਡੇ ਦੇਗਚਿਆਂ 'ਚ ਰਿੱਝਦੀਆਂ ਦਾਲਾਂ ਵਿੱਚੋਂ ਭਾਫਾਂ ਨਿਕਲਦੀਆਂ ਰਹਿੰਦੀਆਂ। ਨੇੜੇ ਹੀ ਸਾਫ਼ ਸਫਾਫ਼ ਪਾਣੀ ਦਾ ਦਰਿਆ ਵਗਦਾ ਸੀ। ਨਹਾਉਣ ਤੇ ਕੱਪੜੇ ਧੋਣ ਲਈ ਜਗ੍ਹਾ ਦੂਰ ਝਾੜੀਆਂ ਦੇ ਪਰਲੇ ਪਾਸੇ ਸੀ। ਗੁਰੂ ਕਿੰਨੀ ਵਾਰੀ ਬਾਬੇ ਨਾਨਕ ਦੀਆਂ ਗੱਲਾਂ ਕਰਦਾ ਤੇ ਦੱਸਦਾ। ਬਾਬੇ ਨਾਨਕ ਨੇ ਇੱਕ ਮੁਸਲਮਾਨ ਮਾਨ ਮਰਾਸੀ ਭਾਈ ਮਰਦਾਨੇ ਨੂੰ ਆਪਣੀ ਬਾਣੀ ਗਾਉਣ ਦੇ ਨਾਲ ਨਾਲ ਰੱਖਿਆ ਤੇ 3 ਦਿਨ ਵੇਈ ਨਦੀ ਵਿੱਚ ਸਮਾਧੀ ਤੋਂ ਮਗਰੋਂ ਜਿਹੜੀ ਪਹਿਲੀ ਗੱਲ ਆਖੀ ਉਹ ਇਹ ਸੀ ਕਿ ਨਾ ਕੋਈ ਹਿੰਦੂ ਹੈ ਨਾ ਮੁਸਲਮਾਨ, ਸਾਰੇ ਇੱਕੋ ਹੀ ਰੱਬ ਦੇ ਬੰਦੇ ਨੇ। ਇਸੇ ਖਾਤਰ ਸਾਰੀ ਸੰਗਤ ਬਿਨਾਂ ਊਚ ਨੀਚ ਅਮੀਰ ਗਰੀਬ ਦਾ ਫਰਕ ਕੀਤਿਆਂ ਇੱਕੋ ਥਾਂ ਭੁੰਜੇ ਬੈਠਦੇ ਸੀ, ਇੱਕੋ ਪੰਗਤ ਵਿੱਚ ਬੈਠ ਕੇ ਸਾਰੇ ਰੋਟੀ ਖਾਂਦੇ ਸੀ। ਆਥਣੇ ਗੰਗਾ ਭੂਆ ਨੂੰ ਲੈ ਕੇ ਜੀਤਾ ਮਾਤਾ ਜੀ ਨੂੰ ਪੁੱਛ ਕੇ ਬਾਗ ਦੇਖਣ ਤੁਰ ਪਈ। ਮਾਲੀ ਨੇ ਦੱਸਿਆ ਦਰਖਤ ਸਾਰੇ ਵੱਡੇ ਗੁਰੂ ਜੀ ਨੇ ਲਗਵਾਏ ਸਨ ਤੇ ਛੋਟੇ ਬੂਟੇ ਸਾਹਿਬ ਨੇ ਲਗਵਾਏ ਨੇ। ਜੀਤਾ ਨੇ ਦੇਖਿਆ ਇਹ ਬੂਟੇ ਤੇ ਦਰਖਤ ਉਹਦੇ ਆਪਣੇ ਨਗਰ ਦੇ ਬੂਟਿਆਂ ਤੇ ਦਰਖਤਾਂ ਨਾਲੋਂ ਹੋਰ ਤਰ੍ਹਾਂ ਦੇ ਸਨ। ਬੂਟੇ ਤਾਂ ਜਿਵੇਂ ਉਹੀ ਸਨ, ਅੰਬਾਂ ਦੇ, ਜਾਮਣਾਂ ਦੇ, ਨਿੰਬੂਆਂ ਦੇ, ਅਨਾਰਾਂ ਦੇ, ਸ਼ਹਿਤੂਤ, ਬੇਰੀਆਂ, ਬਿੱਲ, ਅਮਰੂਦ ਆਦਿ ਦੇ, ਵਿੱਚ ਵਿੱਚ ਨਿੰਮ, ਟਾਹਲੀਆਂ, ਪਿੱਪਲ ਤੇ ਬਰੋਟੇ ਵੀ ਸਨ। ਇਹ ਸਾਰੇ ਰੁੱਖ ਜਿਵੇਂ ਹਵਾ 'ਚ ਲਹਿਰਾ ਕੇ ਖੁਸ਼ ਹੋ ਰਹੇ ਸਨ। ਉਹਨਾਂ ਉੱਪਰ ਪੰਛੀਆਂ ਨੇ ਆਲ੍ਹਣੇ ਵੀ ਪਾਏ ਹੋਏ ਸਨ। ਬੇਖੌਫ ਮੋਰ, ਘੁੱਗੀਆਂ, ਗੁਟਾਰਾਂ, ਚਿੜੀਆਂ ਤੇ ਵਿੱਚ ਹੀ ਹਿਰਨ, ਖਰਗੋਸ਼, ਕਬੂਤਰ ਤੁਰੇ ਫਿਰ ਰਹੇ ਸਨ, ਜਿਵੇਂ ਉਹਨਾਂ ਨੂੰ ਕੋਈ ਡਰ ਭਉ ਨਾ ਹੋਵੇ। ਜਿੱਦਾਂ ਇਹ ਸਭ ਦੇਖ ਕੇ ਖਿੜ ਗਈ। ਨਿੱਕੇ ਨਿੱਕੇ ਝਾੜੀਆਂ ਦੇ ਲਾਲ ਸੂਹੇ ਬੇਰ ਉਹਨੇ ਕੁਝ ਤੋੜ ਕੇ ਆਪਣੀ ਚੁੰਨੀ ਦੇ ਪੱਲੇ 'ਚ ਪਾ ਲਏ। ਫਿਰ ਹੱਸਦੀ ਹੱਸਦੀ ਨੇ ਮਾਤਾ ਜੀ ਕੋਲ ਆ ਕੇ ਪੱਲਾ ਫੈਲਾ ਦਿੱਤਾ। 5-4 ਬੇਰ ਚੁੱਕ ਕੇ ਮਾਤਾ ਜੀ ਨੇ ਆਖਿਆ ਜਿਉਂਦੀ ਰਹਿ ਮੇਰੀ ਗੁੜੀਆ, ਤੇ ਹੱਸਦੇ ਹੋਏ ਉਹ ਗੰਗਾ ਭੂਆ ਕੋਲ ਚਲੀ ਗਈ। ਉਹਨੇ ਗੰਗਾ ਭੂਆ ਨੂੰ ਜਦੋਂ ਬੇਰ ਦਿੱਤੇ ਤਾਂ ਆਖਣ ਲੱਗੀ ਕੱਲੀ ਉਹ ਬਾਗ ਕੰਨੀ ਚਲੀ ਗਈ ਸੀ? ਨਹੀਂ, ਗੋਰੀ ਤੇ ਮਾਇਆ ਵੀ ਨਾਲ ਸੀ, ਉਹ ਆਪੇ ਮੇਰੇ ਨਾਲ ਆ ਗਈਆਂ ਸੀ। ਗੰਗਾ ਭੂਆ ਉੱਥੇ ਫੁੱਲ ਵੀ ਖਿੜੇ ਹੋਏ ਸੀ। ਪਹਿਲਾਂ ਤਾਂ ਮੈਂ ਸੋਚਿਆ ਥੋੜ੍ਹੇ ਸਾਹਿਬ ਲਈ ਤੋੜ ਲਿਆਵਾਂ, ਪਰ ਉਹ ਕਿਸੇ ਦੀ ਕਥਾ ਸੁਣਾਉਂਦੇ ਸਨ, ਸ਼ਾਇਦ ਬੁੱਧ ਦੀ, ਕਿ ਉਹਨਾਂ ਦੇ ਸ਼ਰਧਾਲੂ ਨੇ ਇੱਕ ਬਾਗ ਵਿੱਚ ਬਹੁਤ ਸੋਹਣੇ ਖਿੜੇ ਹੋਏ ਫੁੱਲ ਦੇਖੇ ਜਿਹੜੇ ਬੁੱਧ ਦੀ ਭੇਟਾ ਕਰਨਾ ਚਾਹੁੰਦਾ ਸੀ, ਪਰ ਉਹ ਫੁੱਲਾਂ ਨੂੰ ਤੋੜਨਾ ਵੀ ਨਹੀਂ ਸੀ ਚਾਹੁੰਦਾ, ਕਿਉਂਕਿ ਇਹਨਾਂ ਫੁੱਲਾਂ, ਬੂਟਿਆਂ, ਪੌਦਿਆਂ ਵਿੱਚ ਵੀ ਤਾਂ ਜਾਨ ਹੁੰਦੀ ਹੈ। ਇਸ ਲਈ ਉਹਨੇ ਆਖਿਆ ਹੇ ਮਹਾਤਮਾ ਬੁੱਧ, ਸਾਰੇ ਸੁੰਦਰ ਫੁੱਲ ਬੂਟਿਆਂ ਉੱਪਰ ਲੱਗੇ ਲਗਾਏ, ਮੈਂ ਤੈਨੂੰ ਭੇਟਾ ਕਰਦਾ। ਕਿੰਨੀ ਚੰਗੀ ਗੱਲ ਦੱਸੀ ਹੈ ਸਾਹਿਬ ਨੇ ਗੰਗਾ ਭੂਆ, ਜਦੋਂ ਅਸੀਂ ਕੋਈ ਫੁੱਲ ਪੱਤਾ ਤੋੜਦੇ ਹਾਂ ਟਾਹਣੀ ਕਿੰਨਾ ਕੰਬਦੀ ਹੈ, ਉਸ 'ਚੋਂ ਪਾਣੀ ਵੀ ਸਿੰਮਦਾ ਜਿਵੇਂ ਫੁੱਲ ਪੱਤੇ ਦੇ ਟੁੱਟਣ 'ਤੇ ਰੋਂਦੀ ਹੋਵੇ। ਜੀਤਾ ਦੀ ਗੱਲ ਸੁਣ ਕੇ ਗੰਗਾ ਭੂਆ ਆਖਣ ਲੱਗੀ ਤੈਨੂੰ ਪਤਾ ਹੈ ਜੀਤਾ, ਸਮੁੰਦਰ ਦੇ ਹੇਠਾਂ ਵੀ ਜੀਵ ਜੰਤੂ ਹੁੰਦੇ ਨੇ, ਆਖਦੇ ਨੇ ਉੱਥੇ ਜਲ ਪਰੀਆਂ ਵੀ ਹੁੰਦੀਆਂ ਨੇ। ਉੱਪਰਲਾ ਧੜ ਉਹਨਾਂ ਦਾ ਕੁੜੀਆਂ ਦਾ ਹੁੰਦਾ ਹੈ ਤੇ ਹੇਠਲਾ ਮੱਛੀਆਂ ਦਾ, ਸਭਨਾਂ ਦੀ ਰੱਬ ਉੱਥੇ ਵੀ ਪਾਲਣਾ ਕਰਦਾ ਹੈ। ਨਿਰਜਿੰਦ ਤਾਂ ਪੱਥਰ ਵੀ ਨਹੀਂ ਹੁੰਦੇ, ਪਹਾੜ ਵੀ ਵੱਧਦੇ ਘਟਦੇ ਰਹਿੰਦੇ ਨੇ, ਦਰਖਤਾਂ ਬੂਟਿਆਂ ਵਿੱਚ ਵੀ ਤਾਂ ਜਾਨ ਹੋਣੀ ਹੈ, ਹੋਣੀ ਹੋਈ। ਇਹ ਉੱਡਣ ਵਾਲੇ ਪੰਖੇਰੂ ਤਾਂ ਉੱਡ ਕੇ ਅਣਗਿਣਤ ਕੋਹਾਂ ਤੇ ਕੋਹ ਦੂਰ ਲੰਘ ਜਾਂਦੇ ਨੇ, ਰੁੱਤ ਬਦਲੀ ਤੋਂ ਫਿਰ ਮੁੜ ਆਉਂਦੇ ਨੇ। ਆਖਦੇ ਨੇ ਭਗਵਾਨ ਤਾਂ ਪੱਥਰ ਵਿੱਚ ਵੀ ਕੀੜੇ ਨੂੰ ਵੀ ਭੋਜਨ ਦਿੰਦਾ, ਉਹਦੇ ਰੰਗ ਨਿਆਰੇ ਨੇ। ਸਾਰੀਆਂ ਗੱਲਾਂ ਤੇਰੇ ਪਤੀ ਵਰਗੇ ਪਹੁੰਚੇ ਹੋਏ ਬੰਦੇ ਨੂੰ ਤਾਂ ਸਮਝ ਲੱਗਦੀਆਂ ਨੇ, ਮਾਤੜ ਤਾਂ ਉਹੀ ਜੂਨ ਕੱਟ ਕੇ ਤੁਰ ਜਾਂਦੇ ਨੇ। ਕਲਯੁੱਗ ਦੇ ਪਹਿਰੇ ਜਦੋਂ ਘੋਰ ਸੰਕਟ ਆਉਂਦੇ ਨੇ ਤਾਂ ਰੱਬ ਕਿਸੇ ਮਹਾਂਪੁਰਸ਼ ਨੂੰ ਭੇਜਦਾ ਹੈ ਤੇ ਉਹ ਲੋਕਾਂ ਦਾ ਕਸ਼ਟ ਆਪਣੇ ਉੱਪਰ ਲੈ ਲੈਂਦਾ ਤੇ ਲੋਕਾਂ ਨੂੰ ਉਹ ਚਾਨਣ ਦੇ ਰਾਹ ਪਾ ਜਾਂਦਾ। ਤੂੰ ਜਿਸ ਖਾਨਦਾਨ 'ਚ ਵਿਆਹੀ ਆਈ ਹੈ ਇਹ ਕੋਈ ਆਮ ਬੰਦੇ ਨਹੀਂ, ਨਾ ਹੀ ਤੇਰਾ ਪਤੀ ਕੋਈ ਆਮ ਬੰਦਾ। ਕਦੇ ਧਿਆਨ ਨਾਲ ਦੇਖੀ, ਜਦੋਂ ਕਿਧਰੇ ਬੈਠਾ ਹੁੰਦਾ ਉਹਦੇ ਦੁਆਲੇ ਇੱਕ ਆਭਾ ਮੰਡਲ ਹੁੰਦਾ, ਇਹ ਮਹਾਂਪੁਰਸ਼ ਦੀ ਨਿਸ਼ਾਨੀ ਹੁੰਦੀ ਹੈ। ਤੇਰੇ ਧਨ ਭਾਗ ਨੇ ਇਹੋ ਜਿਹਾ ਪਤੀ ਮਿਲਿਆ ਜਿਹੋ ਜਿਹਾ ਸੀਤਾ ਨੂੰ ਮਿਲਿਆ ਸੀ, ਦੇਵੀ ਸੱਸ ਮਿਲੀ ਹੈ ਜਿਹੜੀ ਆਪਣੇ ਆਪਣੇ ਭਜਨ ਦੇ ਪ੍ਰਤਾਪ ਨਾਲ ਆਪਣੇ ਨੂੰਹ ਪੁੱਤਰ ਉੱਪਰ ਛਾਂ ਕਰੀ ਰੱਖਦੀ ਹੈ। ਇੰਨੇ ਸਿੱਖ ਸੇਵਕ ਆਲੇ ਦੁਆਲੇ ਫਿਰਦੇ ਨੇ ਤੇ ਜਿਵੇਂ ਰਾਜੇ ਜਨਕ ਦਾ ਦਰਬਾਰ ਹੋਵੇ। ਇਹ ਤੋਂ ਮਗਰੋਂ ਜੀਤਾ ਮਾਤਾ ਗੁਜਰੀ ਦੇ ਨਿਵਾਸ ਸਥਾਨ 'ਚ ਗਈ, ਨਮਸਕਾਰ ਕਰਕੇ ਕੋਲ ਬੈਠ ਗਈ। ਮਾਤਾ ਗੁਜਰੀ ਨੇ ਬਾਂਹ ਵਧਾ ਕੇ ਜੀਤਾ ਨੂੰ ਗਲ ਲਾ ਲਿਆ ਤੇ ਉਹਦਾ ਮੱਥਾ ਚੁੰਮਿਆ। ਜੀਤਾ ਦੀਆਂ ਅੱਖਾਂ ਡੁੱਬ ਡੁਬਾ ਆਈਆਂ। ਕੀ ਗੱਲ ਮੇਰੀ ਰਾਣੀ ਤੇ? ਕਦੇ ਅੰਮਾ ਤੇ ਮਾਂ ਬੜੀਆਂ ਯਾਦ ਆਉਂਦੀਆਂ ਨੇ, ਜੀਤਾ ਨੇ ਭਰੀ ਆਵਾਜ਼ 'ਚ ਕਿਹਾ। ਗੁਰੂ ਪਤਨੀ ਹੋਣ ਕਰਕੇ ਤੇਰਾ ਲਾਹੌਰ ਜਾਣਾ ਖਤਰਿਆਂ ਤੋਂ ਖਾਲੀ ਨਹੀਂ,
मैं आखांगी लाल जी नूं किसे नूं लाहौर भेज देन, तेरा परिवार आके तैनूं मिल जाए। गंगा भू आखदी सी मैं भी कुछ दिनां नूं चली जाणा। जीता ने उदास मूंह नाल आख्या, नहीं आपां गंगा भूआ नूं इत्थे ही रख लांगे। मां जी मुसलमान अपने इन्ना वैर क्यों पै गए ने, जीता ने पुछया। नहीं धीए मुसलमान साढ़े वैरी नहीं, सिर्फ हाकम माड़े ने। अकाल पुरख नूं भुले हुए सोचते ही नहीं कि रब अगे जा के सारे कर्मां दा हिसाब देना पैणा। जदों साढ़े पिता जी वड्डे गुरु जी नूं उन्हां ने शहीद किया सी, इन्नियां सिख संगतां जो इत्थे आउंदियां ने दिल्ली जा के उन्हां तों बदला क्यों ना लिया। जीतां दा सवाल सुन के माता जी नूं लग्गिया कि उह उहनूं किवें समझावे कि अकाल पुरख दी इवें ही मर्जी सी, नहीं अपने विच उन्हां च किहड़ा घट शक्ति सी। उन्हां ने जीतां नूं इही आख्या, उन्हां ने रब की रज़ा मंजूर कर ली सी तां जो लोग नींद तों जागण, जुलम के विरुद्ध खड़े होण। माता जी का जवाब सुन के जीतां डूंघियां सोचां जिहियां च खो गई। अध्याय 18। जीतां दे साहिब नाल विआह होए नूं कई साल हो गए सन। खिड़ी निखरी हसू हसू करदी जीतां हर वेले साहब दे अगे पिछे पिछे रहिंदी, पाठ पूजा करदी दा वी ध्यान जिवें साहिब विच ही हुंदा। एक चंगी गृहिणी वांग उह आईआं संगतां दे लई तैयार हुंदे, लंगर दा ध्यान रखदी, उहनां दे वरताउण वेले नाल रहिंदी। साहिब नूं किहड़े वेले किहड़ी चीज़ चाहीदी आ उहनूं पता हुंदा, साहिब दे मन च की कुछ चलदा रहिंदा इह वी उहनूं खबर हुंदी। ਇੱਥੋਂ ਤੱਕ ਯੁੱਧ ਦੀਆਂ ਮਸ਼ਕਾਂ ਵੇਲੇ ਵੀ ਉਹ ਨਾਲ ਹੁੰਦੇ। ਸਾਹਿਬ ਉਹਦੇ ਵੱਲ ਵੇਖ ਕੇ ਮੁਸਕਰਾ ਛੱਡਦੇ। ਮਾਤਾ ਗੁਜਰੀ ਧਿਆਨ ਨਾਲ ਉਸ ਵੱਲ ਵੇਖਦੀ ਰਹਿੰਦੀ ਪਰ ਕੁਝ ਵੀ ਆਖਣ ਤੋਂ ਸੰਕੋਚ ਕਰਦੀ। ਪਰ ਜਦੋਂ ਕਈ ਸਾਲ ਲੰਘ ਗਏ, ਉਹਨਾਂ ਨੇ ਇੱਕ ਦਿਨ ਜੀਤਾ ਨੂੰ ਨਮਸਕਾਰ ਕਰਨ ਆਈ ਨੂੰ ਕੋਲ ਬਿਠਾ ਲਿਆ ਅਤੇ ਆਖਣ ਲੱਗੇ, ਪੁੱਤਰੀ ਮੇਰੇ ਪੁੱਤਰ ਦਾ ਵੰਸ਼ ਅਗਾਂਹ ਚੱਲਣਾ ਚਾਹੀਦਾ ਅਤੇ ਮੈਨੂੰ ਸੁੰਦਰ ਜਿਹਾ ਪੋਤਰਾ ਚਾਹੀਦਾ। ਜੀਤਾ ਹੱਸ ਪਈ ਅਤੇ ਬਿਨਾਂ ਸੋਚੇ ਬੋਲੀ, ਮਾਤਾ ਜੀ ਸੁੰਦਰ ਜਿਹੇ ਪੋਤਰੇ ਲਈ ਤੁਹਾਨੂੰ ਇੱਕ ਸੁੰਦਰ ਜਿਹੀ ਨੂੰ ਹੋਰ ਵਿਆਹ ਕੇ ਲਿਆਉਣੀ ਪਏਗੀ। ਜੀਤਾਂ ਆ ਕੇ ਚਲੀ ਗਈ ਪਰ ਮਾਤਾ ਗੁਜਰੀ ਜਿਵੇਂ ਸੋਚਾਂ ਜਿਹੀਆਂ 'ਚ ਘਿਰ ਗਈ। ਇਹ ਜੀਤਾਂ ਨੇ ਕੀ ਆਖ ਦਿੱਤਾ, ਇਹ ਤਾਂ ਕੋਈ ਅਗੰਮੀ ਰੂਹ ਹੈ ਜਿਹੜੀ ਮੇਰ ਤੇਰ ਤੋਂ ਅਗਾਂਹ ਲੰਘ ਗਈ ਹੈ। ਨਹੀਂ ਤਾਂ ਕੋਈ ਔਰਤ ਕਦੋਂ ਆਖਦੀ ਹੈ ਕਿ ਮੇਰੇ ਪਤੀ ਲਈ ਇੱਕ ਹੋਰ ਸੁੰਦਰ ਇਸਤਰੀ ਵਿਆਹ ਲਿਓ। ਜੀਤਾਂ ਨੇ ਮਾਤਾ ਜੀ ਦੀ ਗੱਲ ਸੁਣੀ, ਜੋ ਮਨ 'ਚ ਆਇਆ ਕਹਿਤਾ ਅਤੇ ਮਗਰੋਂ ਭੁੱਲ ਭੁਲਾ ਗਈ ਅਤੇ ਉਸੇ ਤਰ੍ਹਾਂ ਆਪਣਾ ਆਪਣੇ ਨਿਤਨੇਮ ਵਿੱਚ ਰੁੱਝ ਗਈ। ਕੁਦਰਤ ਨੇ ਜਿਵੇਂ ਜੀਤਾਂ ਦੇ ਬੋਲ ਪੁਗਾਉਣੇ ਹੋਣ। ਇਹਨਾਂ ਦਿਨਾਂ ਵਿੱਚ ਹੀ ਲਾਹੌਰ ਦੇ ਹੀ ਰਹੀ ਇਸ ਖੱਤਰੀ ਭਾਈ ਰਾਮ ਸਰਨ ਮਾਤਾ ਜੀ ਕੋਲ ਸਾਹਿਬ ਲਈ ਆਪਣੀ ਪੁੱਤਰੀ ਦਾ ਰਿਸ਼ਤਾ ਲੈ ਕੇ ਆ ਗਏ। ਗੁਰੂ ਜੀ ਨੇ ਰਿਸ਼ਤੇ ਲਈ ਹਾਂ ਕਰ ਦਿੱਤੀ ਅਤੇ ਅਗਲੀ ਸਵੇਰ ਜਦੋਂ ਗੁਰੂ ਜੀ ਮਾਤਾ ਜੀ ਨੂੰ ਨਮਸਕਾਰ ਕਰਨ ਆਏ ਤਾਂ ਮਾਤਾ ਜੀ ਨੇ ਆਖਿਆ, ਲਾਲ ਜੀ ਮੈਂ ਤੁਹਾਡੇ ਲਈ ਰਿਸ਼ਤਾ ਮਨਜ਼ੂਰ ਕਰ ਲਿਆ। ਗੁਰੂ ਜੀ ਹੈਰਾਨ ਹੋ ਕੇ ਮਾਤਾ ਜੀ ਵੱਲ ਝਾਕੇ ਤਾਂ ਮਾਤਾ ਜੀ ਬੋਲੇ, ਜੀਤਾਂ ਨੂੰ ਵੀ ਕੋਈ ਉਜਰ ਨਹੀਂ। ਗੁਰੂ ਜੀ ਕੁਝ ਫਿਕਰਮੰਦ ਜਿਹੇ ਹੋ ਗਏ। ਉਹਨਾਂ ਨੇ ਮਾਤਾ ਜੀ ਨੂੰ ਆਖਿਆ, ਹਾਲਾਤ ਠੀਕ ਨਹੀਂ, ਮੁਲਕ 'ਤੇ ਭੀੜ ਬਣੀ ਹੋਈ ਹੈ, ਤੁਸੀਂ ਵਿਆਹ ਦੀਆਂ ਗੱਲਾਂ ਕਰਦੇ ਹੋ, ਸਾਡਾ ਵੰਸ਼ ਅਗਾਂਹ ਤੁਰਦਾ ਰਹੇ ਇਹ ਵੀ ਜ਼ਰੂਰੀ ਹੈ, ਮਾਤਾ ਜੀ ਨੇ ਕਿਸੇ ਗੰਭੀਰ ਸੋਚ ਵਿੱਚ ਆਖਿਆ। ਗੁਰੂ ਜੀ ਨੇ ਵਿਆਹ ਲਈ ਸਹਿਮਤੀ ਦੇ ਦਿੱਤੀ। ਗੁਰੂ ਜੀ ਦਾ ਵਿਆਹ ਸੁੰਦਰੀ ਜੀ ਨਾਲ ਹੋ ਗਿਆ। ਸੁੰਦਰੀ ਆਪਣੇ ਨਾਂ ਵਾਂਗ ਹੀ ਬਹੁਤ ਸੁੰਦਰ ਸੀ, ਉਹਨੂੰ ਵੇਖ ਕੇ ਮਾਤਾ ਜੀ ਤਾਂ ਖੁਸ਼ ਹੋਈ, ਜੀਤਾਂ ਵੀ ਖੁਸ਼ ਹੋ ਗਈ। ਹੌਲੀ ਹੌਲੀ ਦਿਨ ਅਤੇ ਮਹੀਨੇ ਲੰਘ ਗਏ। ਜੀਤਾਂ ਸੁੰਦਰੀ ਨਾਲ ਸਹੇਲੀਆਂ ਵਾਲਾ ਵਰਤਾਓ ਕਰਦੀ ਅਤੇ ਸੁੰਦਰੀ ਹੈਰਾਨ ਹੋ ਕੇ ਜੀਤਾਂ ਦੇ ਮੂੰਹ ਵੱਲ ਵੇਖਦੀ ਰਹਿੰਦੀ, ਜਿਵੇਂ ਉਹਦਾ ਜੀਤਾਂ ਨਾਲ ਕਈ ਜਨਮਾਂ ਦਾ ਰਿਸ਼ਤਾ ਹੋਵੇ। ਇੱਕ ਤੋਂ ਮਗਰੋਂ ਜਦੋਂ ਦੂਜਾ ਸਾਲ ਵੀ ਲੰਘ ਗਿਆ ਤਾਂ ਜੀਤਾਂ ਨੇ ਸੁੰਦਰੀ ਨੂੰ ਕਦੇ ਹੱਸ ਕੇ ਕਦੇ ਸੰਜੀਦਾ ਹੋ ਕੇ ਪੁੱਛਣਾ, ਤੂੰ ਸੁੰਦਰੀ ਭੈਣ ਸਾਨੂੰ ਸੁੰਦਰ ਜਿਹਾ ਬੇਟਾ ਕਦੋਂ ਦੇ ਰਹੀ ਹੈ। ਸੁੰਦਰੀ ਝੇਪ ਜੀ ਜਾਂਦੀ, ਉਹਨੂੰ ਲੱਗਦਾ ਜਿਵੇਂ ਜੀਤਾਂ ਉਹਨੂੰ ਆਪਣਾ ਕੋਈ ਜ਼ਰੂਰੀ ਨਿੱਜੀ ਕੰਮ ਆਖ ਰਹੀ ਹੋਵੇ। ਤੀਜਾ ਸਾਲ ਲੰਘ ਜਾਣ ਮਗਰੋਂ ਇੱਕ ਦਿਨ ਬਹੁਤ ਖੁਸ਼ ਹੋ ਕੇ ਜੀਤਾਂ ਨੇ ਮਾਤਾ ਜੀ ਨੂੰ ਦੱਸਿਆ ਕਿ ਸੁੰਦਰੀ ਦਾ ਪੈਰ ਭਾਰੀ ਹੈ ਅਤੇ ਉਹ ਬਹੁਤ ਸੁੰਦਰ ਬੇਟਾ ਦੇ ਕੇ ਤੁਹਾਨੂੰ ਖੁਸ਼ ਕਰ ਦੇਣ ਵਾਲੀ ਹੈ। ਮਾਤਾ ਜੀ ਫਿਰ ਜੀਤਾਂ ਦੇ ਮੂੰਹ ਵੱਲ ਵੇਖਦੇ ਰਹੇ। ਦਿਨ ਲੰਘਦੇ ਗਏ, ਦੂਰ ਦੂਰ ਤੋਂ ਸੰਗਤਾਂ ਮਾਇਆ ਅਤੇ ਹਥਿਆਰ ਲੈ ਕੇ ਪਹੁੰਚ ਰਹੀਆਂ ਸਨ। ਜੰਗੀ ਸਮਾਨ ਤਿਆਰ ਹੋ ਰਿਹਾ ਸੀ। ਸਾਹਿਬ ਮਨੋਬਲ ਤਕੜਾ ਕਰਨ ਦੇ ਉਦੇਸ਼ ਨਾਲ ਸੰਗਤਾਂ ਨਾਲ ਬਚਨ ਬਿਲਾਸ ਕਰਦੇ ਰਹਿੰਦੇ। ਜੀਤਾਂ ਇਸ ਸਾਰੇ ਮਾਹੌਲ ਦੇ ਵਿੱਚ ਹੀ ਨਹੀਂ ਸੀ ਲੰਘ ਰਹੀ, ਸਗੋਂ ਇਹ ਸਾਰਾ ਕੁਝ ਜਿਵੇਂ ਉਹਦੇ ਵਿੱਚੋਂ ਦੀ ਲੰਘ ਰਿਹਾ ਸੀ ਅਤੇ ਕਦੇ ਕਦੇ ਉਹ ਕੀਰਤਨ ਸੁਣਦੀ ਕਿਧਰੇ ਦੀ ਕਿਧਰੇ ਲੰਘ ਜਾਂਦੀ, ਜਿਵੇਂ ਪਿਛਲੇ ਕਈ ਜਨਮਾਂ ਦਾ ਚੇਤਾ ਉਹਨੂੰ ਆ ਜਾਂਦਾ। ਉਹਨੂੰ ਯਾਦ ਸੀ ਜਦੋਂ ਰਿਸ਼ੀ ਕੰਨਿਆ ਸੀ, ਚੇਤਾ ਜਦੋਂ ਨਦੀ ਸੀ, ਜਦੋਂ ਇੱਕ ਜੰਗਲ ਦੀ ਪੌਣ ਸੀ, ਜਦੋਂ ਬੱਦਲਾਂ ਦੀ ਜਾਈ ਸੀ, ਤਾਂ ਉਦੋਂ ਵੀ ਇਹ ਰਿਸ਼ੀ ਪੁੱਤਰ ਜੋ ਹੁਣ ਉਹਦਾ ਸਾਹਿਬ ਸੀ ਉਹਨੂੰ ਮਿਲਿਆ ਸੀ। ਜਦੋਂ ਉਹਦੀ ਸੁਰਤ ਪਰਤਦੀ ਉਹ ਡਾਢੇ ਮੂੰਹ ਨਾਲ ਸਾਹਿਬ ਵੱਲ ਵੇਖਦੀ, ਉਹਦੇ ਸੇਵਕਾਂ ਉਹਦੀਆਂ ਸੰਗਤਾਂ ਅਤੇ ਉਹਦੇ ਪਰਿਵਾਰ ਵੱਲ ਨਿਗਾਹ ਮਾਰਦੀ।
ਉਹ ਸੋਚਦੀ ਆਖਿਰ ਮਾਤਲੋਕ ਵਿੱਚ ਮੈਂ ਸਾਹਿਬ ਤੁਹਾਨੂੰ ਲੱਭ ਹੀ ਲਿਆ ਨਾ। ਅਧਿਆਈ 19। ਜੀਤਾ ਨੇ ਦੇਖਿਆ ਕਿ ਇੱਕ ਦਿਨ ਆਸਾ ਦੀ ਵਾਰ ਦੇ ਕੀਰਤਨ ਤੋਂ ਮਗਰੋਂ ਗੁਰੂ ਜੀ ਜਦੋਂ ਸੰਗਤ ਵਿੱਚ ਗੁਰਬਾਣੀ ਬਾਰੇ ਪ੍ਰਵਚਨ ਕਰ ਰਹੇ ਸਨ ਤਾਂ ਉਸ ਵੇਲੇ ਅਸਾਮ ਦਾ ਰਾਜਾ ਨਮਸਕਾਰ ਕਰਕੇ ਸੰਗਤ 'ਚ ਬੈਠ ਗਿਆ। ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਰਹਿੰਦੀਆਂ ਸਨ, ਬੇਅੰਤ ਮਾਇਆ ਸ਼ਸਤਰ ਅਤੇ ਘੋੜੇ ਭੇਟ ਕਰਦੀਆਂ ਸਨ, ਪਰ ਗੁਰੂ ਜੀ ਦੇ ਪ੍ਰਵਚਨਾਂ ਤੋਂ ਮਗਰੋਂ ਆਸਾਮ ਦੇ ਰਾਜੇ ਨਾਲ ਆਏ ਅਹਿਲਕਾਰਾਂ ਨੇ ਗੁਰੂ ਜੀ ਨੂੰ ਬੇਅੰਤ ਧਨ ਦੌਲਤ ਦੇ ਨਾਲ ਸੁਨਹਿਰੀ ਚਾਨਣੀ, ਦੰਦਖੰਡ ਦੀ ਚੌਂਕੀ ਅਤੇ ਇੱਕ ਬੜਾ ਹੀ ਕੀਮਤੀ ਹਾਥੀ ਭੇਟਾ ਕੀਤਾ, ਜਿਹਦੀ ਸੁੰਡ ਦੀ ਨੋਕ ਤੋਂ ਪੁੱਛਲ ਤੱਕ ਚਿੱਟੀ ਲਕੀਰ, ਮੱਥੇ ਉੱਤੇ ਰੋਟੀ ਜਿੰਨਾ ਚਿੱਟਾ ਚੰਦ, ਸੁੰਦਰ ਲੰਮੇ ਲੰਮੇ ਸੋਨੇ ਨਾਲ ਮੜੇ ਹੋਏ ਦੰਦ ਸਨ। ਗੁਰੂ ਜੀ ਕੋਲ ਅਨੇਕਾਂ ਸਿੱਖ ਸ਼ਰਧਾਲੂ ਆ ਕੇ ਟਿੱਕ ਗਏ ਸਨ, ਜਿਨ੍ਹਾਂ ਨੂੰ ਉਹ ਰੋਟੀ ਕੱਪੜੇ ਦੇ ਨਾਲ ਤਨਖਾਹ ਦੇ ਕੇ ਸ਼ਸਤਰ ਵਿੱਦਿਆ ਸਿਖਾਉਣ ਲੱਗ ਪਏ ਸਨ। ਤੀਰ ਚਲਾਉਣੇ, ਗੱਤਕਾ ਖੇਡਣਾ, ਬੰਦੂਕਾਂ ਦੇ ਨਿਸ਼ਾਨੇ ਲਗਾਉਣੇ ਅਤੇ ਘੋੜਸਵਾਰੀ ਕਰਨੀ, ਜਿਨ੍ਹਾਂ ਨੂੰ ਦੇਖ ਕੇ ਜੀਤਾ ਨੂੰ ਲੱਗਦਾ ਸਾਹਿਬ ਕਾਹਦੀਆਂ ਤਿਆਰੀਆਂ ਕਰ ਰਹੇ ਨੇ। ਫਿਰ ਇੱਕ ਦਿਨ ਉਹਨਾਂ ਨੇ ਇੱਕ ਬੜਾ ਭਾਰੀ ਧੌਂਸਾ ਤਿਆਰ ਕਰਵਾਇਆ, ਜਿਹਨੂੰ ਜਦੋਂ ਵਜਾਉਂਦੇ ਦੂਰ ਦੂਰ ਤੱਕ ਆਵਾਜ਼ ਆਉਂਦੀ। ਮਾਤਾ ਜੀ ਸਮੇਤ ਕਈ ਲੋਕਾਂ ਨੇ ਸਾਹਿਬ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਆਲੇ ਦੁਆਲੇ ਦੇ ਪਹਾੜੀ ਰਾਜੇ ਈਰਖਾ ਕਰਨ ਲੱਗ ਪੈਣਗੇ, ਕੋਹਿਲੂਰ ਦਾ ਰਾਜਾ ਜਿਹਦੀ ਰਿਆਸਤ ਵਿੱਚ ਅਨੰਦਪੁਰ ਪੈਂਦਾ ਸੀ ਇਸ ਨਾਲ ਖਿੱਝ ਵੀ ਸਕਦਾ ਹੈ, ਪਰ ਸਾਹਿਬ ਨੇ ਆਖਿਆ ਅਸੀਂ ਕਿਸੇ ਦਾ ਤੋਂ ਡਰ ਕੇ ਨਹੀਂ ਰਹਿਣਾ, ਪਹਿਲੇ ਕਿਸੇ ਨੂੰ ਦੁੱਖ ਨਹੀਂ ਦੇਣਾ ਅਤੇ ਦੂਜਾ ਦੁੱਖ ਦੇਣ ਬਾਰੇ ਚਾਹੇ ਤਾਂ ਇਹਦਾ ਮੂੰਹ ਤੋੜ ਜਵਾਬ ਦੇਣਾ, ਅਸੀਂ ਹਰ ਗੱਲ ਅਕਾਲ ਪੁਰਖ ਦੀ ਮਰਜ਼ੀ ਨਾਲ ਹੀ ਕਰਦੇ ਹਾਂ। ਉਹ ਗੱਲ ਹੋਈ ਜਿਹਦਾ ਡਰ ਸੀ। ਗੁਰੂ ਜੀ ਭੀਮ ਚੰਦ ਦੇ ਜੰਗਲਾਂ ਵਿੱਚ ਸ਼ਿਕਾਰ ਖੇਡਣ ਗਏ, ਜ਼ੋਰ ਦਾ ਧੌਂਸਾ ਵਜਾਇਆ, ਪਰ ਰਾਜੇ ਭੀਮ ਚੰਦ ਨੂੰ ਇਹ ਆਪਣੀ ਹੇਠੀ ਲੱਗੀ। ਉਹਨੇ ਆਪਣਾ ਵਜ਼ੀਰ ਭੇਜ ਕੇ ਸਭ ਪਤਾ ਕਰਵਾਇਆ ਤਾਂ ਉਹਨੂੰ ਪਤਾ ਲੱਗਾ ਕਿ ਗੁਰੂ ਦੇ ਕੋਲ ਆਸਾਮ ਦੇ ਰਾਜੇ ਦਾ ਦਿੱਤਾ ਇੱਕ ਅਜਿਹਾ ਹਾਥੀ ਵੀ ਹੈ ਜੋ ਇੱਕ ਚੰਗੇ ਸੇਵਕ ਵਾਂਗ ਪਿੱਛੇ ਖੜਾ ਹੋ ਕੇ ਚੌਰ ਕਰਦਾ ਹੈ, ਚਰਨ ਧੋ ਕੇ ਸਾਫ਼ ਕਰਦਾ ਹੈ, ਜੁੱਤੀ ਸਾਫ਼ ਕਰਕੇ ਪੈਰਾਂ ਅੱਗੇ ਰੱਖ ਦਿੰਦਾ ਹੈ, ਦੂਰ ਦੂਰ ਤੱਕ ਚਲਾਏ ਹੋਏ ਤੀਰ ਇਕੱਠੇ ਕਰਕੇ ਲਿਆਉਂਦਾ ਅਤੇ ਪੱਥੇ 'ਚ ਸਾਫ਼ ਕਰਕੇ ਪਾ ਦਿੰਦਾ। ਉਹ ਹਾਥੀ ਪ੍ਰਾਪਤ ਕਰਨ ਦੀ ਰਾਜੇ ਦੇ ਮਨ 'ਚ ਬੜੀ ਲਾਲਸਾ ਪੈਦਾ ਹੋ ਗਈ। ਉਹਨੇ ਮੁੰਡੇ ਦੇ ਵਿਆਹ ਲਈ ਗੁਰੂ ਜੀ ਤੋਂ ਉਹ ਹਾਥੀ ਮੰਗ ਭੇਜਿਆ। ਗੁਰੂ ਜੀ ਦੇ ਇਨਕਾਰ ਕਰਨ 'ਤੇ ਰਾਜੇ ਨੂੰ ਬੜਾ ਧੱਕਾ ਲੱਗਾ। ਉਹ ਸਮਝਦਾ ਸੀ ਗੁਰੂ ਦੇ ਨਾਲ ਕੁਛ ਗਵਾਰ ਲੋਕ ਆ ਗਏ ਨੇ, ਬੇਟੇ ਦੇ ਵਿਆਹ ਤੱਕ ਹੋਰ ਉਡੀਕ ਕਰ ਲੈਂਦੇ ਹਾਂ, ਜੇ ਫਿਰ ਵੀ ਉਹਨੇ ਆਖਿਆ ਕਿ ਪ੍ਰਸ਼ਾਦੀ ਹਾਥੀ ਮੇਰੇ ਇੱਕ ਸ਼ਰਧਾਲੂ ਨੇ ਭੇਟਾ ਕੀਤਾ ਸੀ, ਤਾਂ ਨਾਲ ਹੀ ਆਖਿਆ ਸੀ ਹੋਰ ਕਿਸੇ ਪਾਸ ਨਹੀਂ ਜਾਣਾ ਚਾਹੀਦਾ, ਅਸੀਂ ਉਹਦੀ ਭਾਵਨਾ ਨੂੰ ਠੁਕਰਾ ਨਹੀਂ ਸਕਦੇ ਅਤੇ ਹਾਥੀ ਦੇ ਨਹੀਂ ਸਕਦੇ ਤਾਂ ਫਿਰ ਅਸੀਂ ਆਪਣੀ ਫੌਜ ਦੀ ਤਾਕਤ ਨਾਲ ਹਾਥੀ ਵੀ ਅਤੇ ਸੁਨਹਿਰੀ ਤੰਬੂ ਵੀ ਲੈ ਲਵਾਂਗੇ। ਔਰੰਗਜ਼ੇਬ ਨਾਲ ਤਾਂ ਉਹਦੀ ਪਹਿਲੀ ਵਿਗੜੀ ਹੋਈ ਹੈ ਅਤੇ ਅਸੀਂ ਵੀ ਉਹਨੂੰ ਆਪਣੀ ਰਿਆਸਤ ਵਿੱਚੋਂ ਕੱਢ ਦੇਵਾਂਗੇ। ਇਹ ਸਭ ਗੱਲਾਂ ਜਦੋਂ ਸਿੱਖ ਮਾਤਾ ਜੀ ਨੂੰ ਦੱਸਦੇ ਤਾਂ ਜੀਤਾ ਨੂੰ ਵੀ ਪਤਾ ਲੱਗ ਜਾਂਦਾ, ਉਹ ਚਿੰਤਾਤਰ ਹੋ ਜਾਂਦੀ, ਪਰ ਜਦੋਂ ਪਤੀ ਅਤੇ ਸੂਰਜੀ ਜਲਾਓ ਵੱਲ ਤੱਕਦੀ ਤਾਂ ਉਹਦਾ ਸਭ ਡਰ ਲੈ ਜਾਂਦਾ। ਉਹਨੂੰ ਲੱਗਦਾ ਹੈ ਤਾਂ ਦੁਨੀਆਂ ਦੇ ਭਲੇ ਲਈ ਕੋਈ ਰੱਬੀ ਤਾਕਤ ਹੀ ਮਨੁੱਖ ਦਾ ਜਾਮਾ ਧਾਰ ਕੇ ਸੰਸਾਰ 'ਤੇ ਆਈ ਹੈ, ਨਹੀਂ ਤਾਂ ਕੋਈ ਇਕੱਲਾ ਬੰਦਾ ਇੰਨਾ ਕੁਝ ਕਿਵੇਂ ਕਰ ਸਕਦਾ। ਇਹ ਤਾਂ ਜਿਵੇਂ ਕੋਈ ਪਹਾੜੀ ਝੀਲ 'ਚ ਕਮਲ ਦਾ ਫੁੱਲ ਖਿੜਿਆ ਹੋਵੇ, ਇਹ ਤਾਂ ਜਿਵੇਂ ਰੱਬ ਆਪ ਬੰਦਾ ਬਣ ਕੇ ਧਰਤੀ ਨੂੰ ਦੇਖਣ ਆਇਆ ਹੋਵੇ। ਕਈ ਵਾਰੀ ਉਹ ਚਰਨ ਛੋਹ ਕੇ ਦੇਖਦੀ ਕਿ ਸਾਹਿਬ ਸੱਚੀ ਮੁੱਚੀ ਤਾਂ ਬੰਦਾ ਵੀ ਹੈ। ਉਹ ਗੰਗਾ ਭੂਆ ਨੂੰ ਪੁੱਛਦੀ, ਗੰਗਾ ਭੂਆ ਜਿਹੜੇ ਦੇਵੀ ਦੇਵਤਿਆਂ ਦੀਆਂ ਗੱਲਾਂ ਕਰਦੀ ਹੁੰਦੀ ਹੈ, ਉਹ ਦੇਖਣ ਨੂੰ ਕਿਹੋ ਜਿਹੇ ਹੁੰਦੇ ਸੀ, ਉਹਨਾਂ ਵਿੱਚ ਤੈਂ ਕਦੇ ਕਿਸੇ ਨੂੰ ਦੇਖਿਆ ਸੀ? ਗੰਗਾ ਭੂਆ ਦੱਸਦੀ, ਮੈਂ ਤਾਂ ਮੰਦਰਾਂ ਵਿੱਚ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਹੀ ਦੇਖੀਆਂ ਨੇ, ਜਾਂ ਫਿਰ ਮੈਨੂੰ ਲੱਗਦਾ ਉਹ ਆਪਣੇ ਗੋਬਿੰਦ ਰਾਏ ਵਰਗੇ ਹੋਣਗੇ। ਕ੍ਰਿਸ਼ਨ ਜੀ ਵੱਲ ਮੈਂ ਜਦੋਂ ਵੀ ਧਿਆਨ ਧਰਦੀ ਹਾਂ, ਮੇਰੀ ਅੱਖਾਂ ਮੂਹਰੇ ਗੋਬਿੰਦ ਰਾਏ ਦੀ ਹੀ ਮੂਰਤ ਆ ਜਾਂਦੀ ਹੈ। ਚੰਗਾ ਹੋਇਆ ਗੰਗਾ ਭੂਆ ਤੂੰ ਮੇਰੇ ਨਾਲ ਹੀ ਆ ਗਈ, ਨਹੀਂ ਤਾਂ ਇੰਨੇ ਸਾਰੇ ਲੋਕਾਂ ਵਿੱਚ ਮੇਰਾ ਜੀ ਨਹੀਂ ਸੀ ਲੱਗਣਾ। ਮਾਤਾ ਜੀ ਤਾਂ ਸਾਰਾ ਦਿਨ ਪਾਠ ਪੂਜਾ ਕਰਦੇ ਰਹਿੰਦੇ ਨੇ, ਸਾਹਿਬ ਨੂੰ ਲੋਕਾਂ ਤੋਂ ਵੀ ਵਿਹਲ ਨਹੀਂ ਮਿਲਦੀ। ਤੂੰ ਤਾਂ ਜੀਤਾ ਪਿਛਲੇ ਜਨਮ ਦੇ ਕੋਈ ਮੋਤੀ ਪੁੰਨ ਕੀਤੇ ਹੋਏ ਨੇ। ਗੰਗਾ ਭੂਆ ਨੇ ਜਦੋਂ ਆਖਿਆ, ਜੀਤਾ ਬੋਲੀ, ਬਸ ਇੱਕ ਗੱਲ ਹੈ ਗੰਗਾ ਭੂਆ, ਤੂੰ ਸਾਨੂੰ ਛੱਡ ਕੇ ਲੁਹਾਰ ਨਾ ਜਾਈ ਕਦੇ, ਮੇਰਾ ਤਾਂ ਤੈਨੂੰ ਛੱਡ ਕੇ ਰੱਬ ਕੋਲ ਜਾਣ ਨੂੰ ਵੀ ਚਿੱਤ ਨਹੀਂ ਕਰਦਾ। ਵੇਲਾ ਤੀਜੇ ਪਹਿਰ ਦਾ, ਅਸਮਾਨ ਉੱਪਰ ਕਾਲੇ ਬੱਦਲ ਘੋਰ ਰਹੇ ਸਨ, ਕਦੇ ਕਦੇ ਕੋਈ ਕਣੀ ਵੀ ਡਿੱਗ ਪੈਂਦੀ ਸੀ। ਚੰਗੀ ਚੰਗੀ ਰੁੱਤ ਸੀ, ਸਾਉਣ ਭਾਦੋਂ ਦੇ ਮੀਹਾਂ ਨੇ ਆਲੇ ਦੁਆਲੇ ਹਰਿਆਵਲ ਹੀ ਹਰਿਆਵਲ ਕਰਤੀ ਸੀ। ਸਾਹਿਬ ਤੁਰਦੇ ਹੋਏ ਜੀਤਾਂ ਦੇ ਨਿਵਾਸ ਸਥਾਨ 'ਚ ਪਹੁੰਚ ਗਏ। ਜੀਤਾਂ ਤਖ਼ਤ ਪੋਚ 'ਤੇ ਅੱਖਾਂ ਮੀਟੀ ਹੱਥ ਜੋੜੀ, ਪਤਾ ਨਹੀਂ ਕਿਹੜੀਆਂ ਸੋਚਾਂ ਕਿਹੜੀਆਂ ਅਰਦਾਸਾਂ 'ਚ ਖੋਈ ਸੀ।
ਤੇ ਉਹਨੂੰ ਸਾਹਿਬ ਦੇ ਆਉਣ ਦਾ ਪਤਾ ਹੀ ਨਾ ਚੱਲਿਆ। ਜੀਤਾਂ ਦੇ ਸਿਰ ਤੇ ਹੱਥ ਰੱਖ ਕੇ ਸਾਹਿਬ ਨੇ ਆਖਿਆ, ਜੀਤਾਂ। ਜੀਤਾਂ ਨੇ ਤ੍ਰਭ ਕੇ ਅੱਖਾਂ ਖੋਲੀਆਂ, ਫਿਰ ਝੁੱਕ ਕੇ ਨਮਸਕਾਰ ਕੀਤੀ। ਚੁੱਪ ਚਾਪ ਸਾਹਮਣੇ ਵਾਲੇ ਤਖਤ ਪੋਸ਼ ਤੇ ਬੈਠ ਗਏ ਤੇ ਫਿਰ ਸਹਿਜ ਆਵਾਜ਼ 'ਚ ਆਖਣ ਲੱਗੇ, ਜੀਤਾਂ ਇੰਨਾ ਵੈਰਾਗ ਕਿਉਂ? ਜੀਤਾਂ ਵੀ ਅੱਖਾਂ ਡੁੱਬ ਡੁਬਾ ਆਈਆਂ ਤੇ ਆਖਣ ਲੱਗੀ, ਸਾਹਿਬ ਜਦੋਂ ਵੀ ਮੈਂ ਅੱਖਾਂ ਬੰਦ ਕਰਕੇ ਬੈਠਦੀ ਹਾਂ ਤਾਂ ਤਿੰਨੋਂ ਕਾਲ ਮੇਰੀਆਂ ਅੱਖਾਂ ਅੱਗੇ ਆਉਣ ਲੱਗ ਜਾਂਦੇ ਨੇ। ਮੈਂ ਪੱਥਰ ਤਾਂ ਨਹੀਂ ਕਿ ਤੁਹਾਨੂੰ ਛੂਹ ਕੇ ਨਾ ਲੰਘਣ, ਬਹੁਤ ਸਾਰੀਆਂ ਗੱਲਾਂ ਤੁਹਾਡੇ ਕੋਲੋਂ ਪੁੱਛਣ ਨੂੰ ਮੇਰਾ ਮਨ ਕਰਦਾ ਹੈ। ਫਿਰ ਆਪੇ ਸੋਚ ਲੈਂਦੀ ਹਾਂ ਤੁਸੀਂ ਵੱਡੇ ਕਾਰਜਾਂ ਨੂੰ ਸਿਰਜ ਰਹੇ ਹੋ। ਕੀਟ ਅੰਦਰ ਕੀਟ ਬਣੀ ਇਸ ਧਰਤੀ ਤੇ ਜੀਵਾਂ ਦੀ ਹੋਂਦ ਨੂੰ ਤੁਸੀਂ ਫੰਗ ਲਾ ਕੇ ਅਸਮਾਨੀ ਉਡਾਣਾ ਚਾਹੁੰਦੇ ਹੋ। ਆਮ ਬੰਦਿਆਂ ਦੀ ਆਪਣੇ ਬੋਲਾਂ ਨਾਲ ਕਾਇਆ ਕਲਪ ਕਰੀ ਜਾਂਦੇ ਹੋ। ਉਹ ਨਵੀਆਂ ਰੂਹਾਂ ਵਾਲੇ ਇੱਕ ਨਵਾਂ ਸੰਸਾਰ ਸਿਰਜਣਗੇ, ਸਮੇਂ ਨੂੰ ਖੜਾ ਕਰਕੇ ਆਪਣੀ ਗੱਲ ਸੁਣਾਉਣਗੇ, ਪਰ ਇੱਕ ਤੂਫਾਨ, ਇੱਕ ਹਨੇਰੀ, ਇੱਕ ਪਰਲੋ ਉਹਨਾਂ ਨੂੰ ਝੱਪਣ ਲਈ ਤੁਰੀ ਆ ਰਹੀ ਹੈ। ਮੇਰਾ ਮਨ ਬਹੁਤ ਵਿਆਕੁਲ ਹੋ ਜਾਂਦਾ ਹੈ। ਇਹਨਾਂ ਆ ਕੇ ਜੀਤਾਂ ਚੁੱਪ ਚਾਪ ਸਾਹਿਬ ਦੇ ਮੂੰਹ ਵੱਲ ਵੇਖਣ ਲੱਗੀ ਤੇ ਫਿਰ ਆਪ ਹੀ ਅੱਗੋਂ ਆਖਣ ਲੱਗੀ, ਸਾਹਿਬ ਮੈਂ ਇੱਕ ਔਰਤ ਵੀ ਹਾਂ। ਤੇ ਫਿਰ ਜੀਤਾਂ ਬੇਚੈਨ ਜੀ ਹੋ ਗਈ, ਮੁੜ ਸਾਹਿਬ ਵੱਲ ਤੱਕਣ ਲੱਗੀ। ਬੜੇ ਧੀਰਜ ਨਾਲ ਉਹ ਆਖਣ ਲੱਗੇ, ਜੀਤਾਂ ਧਰਤੀ ਵੀ ਤਾਂ ਇੱਕ ਮਾਂ ਹੀ ਹੁੰਦੀ ਹੈ, ਮਾਂ ਵੀ ਤਾਂ ਇੱਕ ਔਰਤ ਹੀ ਹੁੰਦੀ ਹੈ। ਉਹਨੂੰ ਵੀ ਅਨਰਥਾਂ ਨੂੰ ਬਰਦਾਸ਼ਤ ਕਰਨਾ ਔਖਾ ਲੱਗਦਾ, ਪਰ ਉਹ ਕਿਸੇ ਨੂੰ ਸਰਾਪ ਨਹੀਂ ਦਿੰਦੀ ਤੇ ਨਾ ਹੀ ਘਬਰਾ ਕੇ ਸਮੁੰਦਰ ਵੱਲ ਵਿੱਚ ਗਰਕ ਹੋ ਜਾਂਦੀ ਹੈ। ਸਾਹਿਬ ਧਰਤੀ ਦੀ ਰੱਖਿਆ ਲਈ ਮਹਾਂਪੁਰਸ਼ ਆਉਂਦੇ ਰਹੇ ਤੇ ਆਪਣੀਆਂ ਬਲੀਆਂ ਦਿੰਦੇ ਰਹੇ। ਕੁਝ ਚਿਰ ਲਈ ਕਹਿਰ ਟਲ ਜਾਂਦਾ ਸੀ, ਮੁੜ ਕੇ ਫਿਰ ਕਹਿਰ ਤੁਰ ਪੈਂਦਾ ਸੀ। ਤੁਸੀਂ ਵੀ ਮਹਾਂਪੁਰਸ਼ ਹੋ, ਤੁਹਾਡੀ ਬਲੀ ਮੇਰੇ ਕੋਲੋਂ ਜਰੀ ਨਹੀਂ ਜਾਣੀ, ਤੁਸੀਂ ਕੁਝ ਕਰੋ। ਜੀਤਾਂ ਨੇ ਡਾਢੀ ਕਲਵਲ ਹੋ ਕੇ ਆਖਿਆ। ਸਾਹਿਬ ਜ਼ਰਾ ਕੁ ਮੁਸਕਰਾਏ, ਫਿਰ ਬੋਲੇ, ਅਕਾਲ ਪੁਰਖ ਜੋ ਚਾਹੇਗਾ ਉਹੀ ਹੋਏਗਾ। ਕਹਿੰਦੇ ਨੇ ਸਾਹਿਬ, ਰੱਬ ਆਪਣੇ ਭਗਤਾਂ ਦਾ ਆਖਾ ਨਹੀਂ ਮੋੜਦਾ, ਤੁਹਾਡੇ ਤੋਂ ਵੱਡਾ ਹੋਰ ਕਿਹੜਾ ਭਗਤ ਹੋਏਗਾ। ਰੱਬ ਨੂੰ ਆਖੋ ਰਾਕਸ਼ ਬਿਰਤੀ ਵਾਲੇ ਲੋਕਾਂ ਦੀ ਉਹ ਬੁੱਧੀ ਪਲਟ ਦੇਵੇ। ਜੀਤਾਂ ਨੇ ਤਰਲੇ ਵਾਂਗ ਆਖਿਆ, ਮੈਂ ਰੱਬ ਨੂੰ ਤਾਂ ਇਸ ਲਈ ਕੁਝ ਆਖਾਂ ਜੇ ਉਹਨੂੰ ਕੁਝ ਪਤਾ ਨਾ ਹੋਵੇ। ਸਭ ਕੁਝ ਉਹਦੇ ਹੁਕਮ ਅੰਦਰ ਹੀ ਹੋ ਰਿਹਾ, ਸਿਰਫ ਸਾਡੀ ਬੁੱਧੀ ਉੱਥੋਂ ਤੱਕ ਨਹੀਂ ਅੱਪੜਦੀ। ਸਾਹਿਬ, ਅਨੇਕਾਂ ਪ੍ਰਸ਼ਨ ਮੇਰੇ ਮਨ 'ਚ ਆਉਂਦੇ ਰਹਿੰਦੇ ਨੇ ਤੇ ਮੇਰਾ ਮਨ ਕਰਦਾ ਰਹਿੰਦਾ ਹੈ ਕਿ ਤੁਹਾਨੂੰ ਪੁੱਛਾਂ, ਫਿਰ ਆਪ ਹੀ ਸੋਚ ਲੈਂਦੀ ਹਾਂ। ਸਾਹਿਬ ਦੀ ਲਿਵਤਾ ਉਸ ਅਕਾਲ ਪੁਰਖ ਨਾਲ ਜੁੜੀ ਹੋਈ ਹੈ, ਉਹ ਵੱਡੇ ਕਾਰਜਾਂ ਵਿੱਚ ਰੁੱਝੇ ਹੋਏ ਨੇ। ਇੱਕੋ ਵੇਲੇ ਸੰਤ, ਕਵੀ, ਭਗਤ, ਯੋਧਾ, ਚਿੰਤਕ, ਆਗੂ, ਮਨ ਤੋਂ ਲੈ ਕੇ ਰੂਹ ਤੱਕ ਦੀ ਇੱਕੋ ਵੇਲੇ ਪਹਿਚਾਣ ਵਾਲਾ ਬੰਦਾ ਸੰਸਾਰ ਤੇ ਅੱਜ ਤੱਕ ਹੋਰ ਕੋਈ ਨਹੀਂ ਹੋਇਆ ਹੋਣਾ। ਹੈਰਾਨ ਹੋ ਕੇ ਮੈਂ ਤੁਹਾਡੀ ਲੀਲਾ ਦੇਖਦੀ ਰਹਿੰਦੀ ਹਾਂ। ਸਾਹਿਬ ਜੀਤਾਂ ਦੀਆਂ ਗੱਲਾਂ ਸੁਣ ਵੀ ਰਹੇ ਸਨ ਤੇ ਸਮਝ ਵੀ ਰਹੇ ਸਨ ਤੇ ਉਹਨਾਂ ਨੂੰ ਇਹ ਪਤਾ ਸੀ ਕਿ ਜੀਤਾਂ ਬਹੁਤੀ ਵਾਰੀ ਬੁੱਧੀ ਦੇ ਮੰਡਲ ਤੋਂ ਪਾਰ ਵਿਚਰਦੀ ਹੈ, ਇਸੇ ਲਈ ਸੰਸਾਰਕ ਗੱਲਾਂ ਵਿੱਚ ਨਹੀਂ ਖੋਂਦੀ। ਕੁਝ ਚਿਰ ਚੁੱਪ ਰਹਿਣ ਤੋਂ ਬਾਅਦ ਜੀਤਾਂ ਬੋਲੀ, ਸਾਹਿਬ ਬਹੁਤ ਸਾਰੀਆਂ ਗੱਲਾਂ ਤੁਹਾਡੇ ਕੋਲੋਂ ਪੁੱਛਣ ਨੂੰ ਮੇਰਾ ਮਨ ਕਰਦਾ ਹੈ ਵੀ ਤੁਸੀਂ ਕੌਣ ਹੋ, ਮੈਂ ਕੌਣ ਹਾਂ, ਇਹ ਸੁੰਦਰੀ ਜੋ ਮਗਰੋਂ ਸਾਡੇ ਨਾਲ ਆ ਰਲੀ ਹੈ ਇਹ ਕੌਣ ਹੈ। ਜੀਤਾਂ ਨੇ ਤਰਲੇ ਵਾਂਗ ਆਖਿਆ। ਕਈ ਤਰ੍ਹਾਂ ਦੀਆਂ ਸੋਚਾਂ ਸਾਹਿਬ ਦੀਆਂ ਅੱਖਾਂ ਵਿੱਚੋਂ ਦੀ ਲੰਘੀਆਂ ਤੇ ਆਖਣ ਲੱਗੇ, ਜੀਤਾਂ ਸਾਡੇ ਹਰ ਸਵਾਲ ਦਾ ਉੱਤਰ ਗੁਰਬਾਣੀ 'ਚ ਪਿਆ, ਕਿਧਰੇ ਵੀ ਭਟਕਣ ਦੀ ਲੋੜ ਨਹੀਂ। ਜੀਤਾਂ ਫਿਰ ਬੋਲੀ, ਜਦੋਂ ਮੇਰਾ ਮਨ ਡਾਢਾ ਕੜਵੱਲ ਹੁੰਦਾ ਹੈ ਤਾਂ ਮੈਂ ਬਾਰ ਬਾਰ ਇਹੀ ਸ਼ਬਦ ਉਚਾਰਦੀ ਹਾਂ, ਹਮਰੀ ਕਰੋ ਹਾਰ ਦੇ ਰੱਛਾ ਪੂਰਨ ਹੋਏ ਚਿਤ ਕੇ ਚਾ। ਕੁਝ ਦੇਰ ਇਹ ਸ਼ਬਦ ਉਚਾਰਨ ਤੋਂ ਮਗਰੋਂ ਮੇਰਾ ਮਨ ਸ਼ਾਂਤ ਹੋ ਜਾਂਦਾ ਹੈ ਕਿ ਅਕਾਲ ਪੁਰਖ ਨੂੰ ਮੈਂ ਬੇਨਤੀ ਕਰ ਦਿੱਤੀ ਹੈ, ਉਹ ਆਪੇ ਖਿਆਲ ਰੱਖੂਗਾ। ਸਾਹਿਬ, ਜੰਗਾਂ ਯੁੱਧਾਂ ਵਿੱਚ ਜਦੋਂ ਤੁਸੀਂ ਜਾਂਦੇ ਹੋ ਮੇਰਾ ਮਨ ਕਰਦਾ ਹੁੰਦਾ ਮੈਂ ਤੁਹਾਡੇ ਨਾਲ ਜਾਵਾਂ, ਤੁਹਾਡੇ ਵੱਲ ਆਉਂਦੇ ਹਰ ਵਾਰ ਨੂੰ ਮੂਹਰੇ ਹੋ ਕੇ ਰੋਕ ਲਵਾਂ। ਜੀਤਾਂ ਨੇ ਜਦੋਂ ਆਖਿਆ, ਸਾਹਿਬ ਹੱਸ ਪਏ ਤੇ ਬੋਲੇ, ਜੀਤਾਂ ਮੈਂ ਆਖਿਆ ਨਾ ਕਿ ਮੋਹ ਦੀ ਕੋਈ ਨਾ ਕੋਈ ਤੰਦ ਤੁਹਾਨੂੰ ਅਜੇ ਵੀ ਵਲਦੀ ਹੈ। ਇਸ ਸੰਸਾਰ 'ਚ ਕੁਝ ਵੀ ਥਿਰ ਨਹੀਂ, ਜਿੰਨਾ ਕੁ ਸਮਾਂ ਬੰਦੇ ਨੂੰ ਮਿਲਦਾ ਉਹ ਕਿਸੇ ਅਰਥ ਲੱਗਣਾ ਚਾਹੀਦਾ। ਸਾਹਿਬ, ਅਸੀਂ ਤਾਂ ਬਾਰ ਬਾਰ ਤੁਹਾਨੂੰ ਨਮਸਕਾਰ ਹੀ ਕਰ ਸਕਦੇ ਹਾਂ, ਮੇਰੇ ਕਿੱਡੇ ਧੰਨ ਭਾਗ ਨੇ ਇਸ ਜਨਮ ਤੁਸੀਂ ਮੈਨੂੰ ਮਿਲੇ ਹੋ। ਸਾਹਿਬ ਮੁਸਕਰਾ ਕੇ ਆਖਣ ਲੱਗੇ, ਮੈਂ ਤਾਂ ਮਿਲਿਆ ਹਾਂ। ਜੀਤਾਂ, ਆਪਣੇ ਆਪ ਨੂੰ ਮਿਲਿਆ ਕਰੋ, ਤੁਹਾਡੇ ਅੰਦਰ ਜਿਹੜਾ ਅਕਾਲ ਪੁਰਖ ਵੱਸਦਾ ਉਹਨੂੰ ਹਾਜ਼ਰ ਨਾਜ਼ਰ ਜਾਣ ਕੇ ਜੀਆ ਕਰੋ। ਇਹਨੇ ਨੂੰ ਸੇਵਕ ਸਾਹਿਬ ਲਈ ਠੰਡੇ ਜਲ ਦਾ ਗਲਾਸ ਭਰ ਲਿਆ ਆ। ਸਭ ਨੇ ਪਾਣੀ ਪੀ ਕੇ ਗਲਾਸ ਸੇਵਕ ਨੂੰ ਮੋੜ ਦਿੱਤਾ। ਜੀਤਾਂ ਉਹਨਾਂ ਵੱਲ ਤੱਕ ਕੇ ਆਖਣ ਲੱਗੀ, ਸਾਹਿਬ ਮੈਨੂੰ ਪਤਾ ਨਹੀਂ ਲੱਗਦਾ ਮੈਂ ਕਿੱਥੇ ਜਾਣਾ ਹੈ, ਮੇਰੇ ਜੀ 'ਚ ਇੱਕ ਕਾਲ ਜੀ ਪਈ ਰਹਿੰਦੀ ਹੈ, ਮੇਰੀ ਰੂਹ ਜਾਗਦਿਆਂ ਵੀ ਸੁੱਤਿਆਂ ਵੀ ਪਤਾ ਨਹੀਂ ਕਿੱਥੇ ਕਿੱਥੇ ਭੌਂਦੀ ਰਹਿੰਦੀ ਹੈ। ਜੀਤਾਂ, ਅਕਾਲ ਪੁਰਖ ਦਾ ਸਿਮਰਨ ਕਰਿਆ ਕਰੋ, ਸਾਰਿਆਂ ਦੁੱਖਾਂ ਦਾ ਔਖਦ ਨਾਮ ਸਿਮਰਨ ਕਰਿਆ ਕਰੋ। ਸਿਮਰਨ ਸਿਰਫ ਮੂੰਹ ਨਾਲ ਨਹੀਂ, ਮਨ ਨਾਲ ਨਹੀਂ, ਮਨ ਤੋਂ ਹਿਰਦੇ ਤੋਂ ਵੀ ਅਗਾਂਹ ਰੂਹ ਨਾਲ ਕਰਿਆ ਕਰੋ। ਸਿਮਰਨ ਹੀ ਤੁਹਾਨੂੰ ਆਪਣੇ ਆਪ ਤੋਂ ਪਾਰ ਲਿਜਾ ਸਕਦਾ, ਇਹੀ ਸਭ ਦੁੱਖਾਂ ਦਾ ਦਾਰੂ ਹੈ। ਇਹਨਾਂ ਆਖ ਕੇ ਸਾਹਿਬ ਉੱਠ ਖੜੇ ਹੋਏ,
जीता ने आख्या, साहब तुसी मेहर करो, मैं तां इक बड़ी आम जी औरत हाँ। जीता जो कुछ आखना है, जो कुछ मंगना है, अकाल पुरख नूं ही आखो, अकाल पुरख तों ही मंगो। आख के साहिब बाहर बगीचे वल नूं चले गए। साहिब दे बोल अजे भी जीतां दे आले दुआले मंडरा रहे सन कि जीता जो कुछ आखना है, जो कुछ मंगना है, अकाल पुरख नूं ही आखो, अकाल पुरख तों ही मंगो। अध्याय 20। ਇਸੇ ਸਮੇਂ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਨੂੰ ਪਤਾ ਲੱਗ ਗਿਆ ਕਿ ਕੋਹਲੂਰ ਦੇ ਰਾਜੇ ਨਾਲ ਗੁਰੂ ਸਾਹਿਬ ਦੀ ਅਣਬਣ ਹੋ ਗਈ ਸੀ ਤੇ ਉਹਨੇ ਬਾਕੀ ਪਹਾੜੀ ਰਾਜਿਆਂ ਨੂੰ ਵੀ ਆਪਣੇ ਨਾਲ ਰਲਾ ਲਿਆ। ਦੂਜੇ ਪਾਸੇ ਉਹਦਾ ਆਪਣਾ ਗਵਾਂਢੀ ਰਾਜਾ ਫਤਿਹ ਸ਼ਾਹ ਵੀ ਉਹਨੂੰ ਚੰਗੀ ਨਜ਼ਰ ਨਾਲ ਨਹੀਂ ਸੀ ਵੇਖਦਾ। ਉਹਦਾ ਰਾਜ ਵੀ ਮੇਦਨੀ ਪ੍ਰਕਾਸ਼ ਦੇ ਰਾਜ ਨਾਲੋਂ ਕਿਤੇ ਵੱਡਾ ਸੀ। ਮੇਦਨੀ ਪ੍ਰਕਾਸ਼ ਨੇ ਸੋਚ ਵਿਚਾਰ ਕੇ ਗੁਰੂ ਜੀ ਪਾਸ ਆਪਣਾ ਰਾਜਦੂਤ ਭੇਜਿਆ ਕਿ ਉਹ ਨਾਹਨ ਦੇ ਰਾਜ ਦੇ ਕਿਸੇ ਹਿੱਸੇ ਵਿੱਚ ਵੀ ਜੋ ਜੇ ਆ ਕੇ ਰਹਿਣ ਉਹਦੇ ਧੰਨ ਭਾਗ ਹੋਣਗੇ। ਇਸ ਗੱਲ ਦਾ ਪਤਾ ਲੱਗਣ ਉਪਰੰਤ ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਤੇ ਹੋਰ ਸਿਆਣਿਆਂ ਬੰਦਿਆਂ ਨੇ ਵੀ ਉੱਥੇ ਚੱਲਣ ਦੀ ਸਲਾਹ ਦਿੱਤੀ। ਗੁਰੂ ਜੀ ਨੇ ਆਖਿਆ, ਮੈਂ ਅਕਾਲ ਪੁਰਖ ਤੋਂ ਸਿਵਾਏ ਕਿਸੇ ਅੱਗੇ ਝੁਕਣ ਲਈ ਤਿਆਰ ਨਹੀਂ। ਪਰ ਸਾਰਿਆਂ ਨੇ ਜਦੋਂ ਜ਼ੋਰ ਪਾਇਆ ਤਾਂ ਗੁਰੂ ਜੀ ਜਾਣ ਲਈ ਮੰਨ ਗਏ। ਤਕੜੇ ਲਾਮ ਲਸ਼ਕਰ ਘੋੜਿਆਂ ਉੱਪਰ, ਯੋਧੇ, ਬਹੁਤ ਸਾਰੀ ਸੰਗਤ, ਪੈਦਲ ਰਥਾਂ, ਗੱਡਿਆਂ ਉੱਪਰ ਸਾਜੋ ਸਮਾਨ, ਮਾਤਾ ਗੁਜਰੀ, ਜੀਤਾਂ ਤੇ ਸੁੰਦਰੀ ਸਮੇਤ ਗੁਰੂ ਜੀ ਨੇ ਨਾਹਨ ਵੱਲ ਕੂਚ ਕੀਤਾ। ਰਸਤੇ 'ਚ ਦੋ ਥਾਈਂ ਰਾਤਾਂ ਕੱਟੀਆਂ, ਵਿਸ਼ਰਾਮ ਕੀਤਾ। ਤੀਸਰੇ ਦਿਨ ਬਹੁਤ ਕੀਮਤੀ ਸੁਗਾਤਾਂ, ਘੋੜੇ, ਸ਼ਸਤਰ ਤੇ ਧਨ ਲੈ ਕੇ ਰਾਜੇ ਮੇਦਨੀ ਪ੍ਰਕਾਸ਼ ਨੇ ਅੱਗੇ ਆ ਕੇ ਆਪਦਾ ਸਵਾਗਤ ਕੀਤਾ। ਅਗਲੇ ਦਿਨ ਰਾਜੇ ਨੇ ਕਿਹਾ, ਆਪ ਨੂੰ ਜੋ ਵੀ ਜਗ੍ਹਾ ਪਸੰਦ ਹੋਏ ਉੱਥੇ ਰਹੋ, ਮੇਰੇ ਧੰਨ ਭਾਗ ਹੋਣਗੇ। ਯਮੁਨਾ ਨਦੀ ਦੇ ਕੰਢੇ ਫਤਿਹ ਸ਼ਾਹ ਦੀ ਸਰਹੱਦ ਦੇ ਕੋਲ ਇੱਕ ਬਹੁਤ ਹੀ ਰਮਣੀਕ ਥਾਂ ਗੁਰੂ ਜੀ ਨੂੰ ਪਸੰਦ ਆਈ। ਉੱਥੇ ਪਹੁੰਚ ਕੇ ਰਾਜੇ ਨੇ ਆਪਣੀ ਫੌਜ, ਕਾਰੀਗਰ ਤੇ ਮਜ਼ਦੂਰ ਨਾਲ ਲਾ ਦਿੱਤੇ। ਗੁਰੂ ਜੀ ਦੀਆਂ ਦੂਰੋਂ ਦੂਰੋਂ ਆਈਆਂ ਸਿੱਖ ਸੰਗਤਾਂ ਨੂੰ ਨੇ ਐਡੇ ਜੋਸ਼ ਤੇ ਉਤਸ਼ਾਹ ਨਾਲ ਕੰਮ ਕੀਤਾ ਕਿ ਕੁਝ ਹੀ ਦਿਨਾਂ 'ਚ ਇੱਕ ਸੁੰਦਰ ਕਿਲ੍ਹਾ ਉਸਾਰਿਆ ਗਿਆ। ਫਤਿਹ ਸ਼ਾਹ ਨੂੰ ਵੀ ਜਦੋਂ ਗੁਰੂ ਜੀ ਨੇ ਦੇ ਉੱਥੇ ਆ ਕੇ ਟਿਕਣ ਦਾ ਪਤਾ ਲੱਗਾ, ਉਹ ਵੀ ਕੀਮਤੀ ਸੁਗਾਤਾਂ, ਘੋੜੇ ਲੈ ਕੇ ਦਰਸ਼ਨਾਂ ਨੂੰ ਆਇਆ। ਇਸ ਤੋਂ ਮਗਰੋਂ ਗੁਰੂ ਜੀ ਨੇ ਦੋਨਾਂ ਰਾਜਿਆਂ ਵਿਚਕਾਰ ਸੁਲ੍ਹਾ ਕਰਾ ਦਿੱਤੀ, ਇਉਂ ਇੱਕ ਦੂਜੇ ਦਾ ਭੈਅ ਖਤਮ ਹੋ ਗਿਆ। ਇੱਥੇ ਗੁਰੂ ਜੀ ਨੇ ਇੱਕ ਬਹੁਤ ਹੀ ਬਲਵਾਨ ਤੇ ਭਿਆਨਕ ਸ਼ੇਰ ਨੂੰ ਇਕੱਲੇ ਹੀ ਆਪਣੀ ਤਲਵਾਰ ਨਾਲ ਮਾਰਿਆ, ਜਿਸ ਨਾਲ ਦੋਵਾਂ ਰਾਜਿਆਂ ਤੇ ਹੋਰਾਂ ਨੂੰ ਪੱਕਾ ਯਕੀਨ ਹੋ ਗਿਆ ਕਿ ਗੁਰੂ ਜੀ ਵਰਗਾ ਸੂਰਬੀਰ ਯੋਧਾ ਇਸ ਸਮੇਂ 'ਚ ਹੋਰ ਕੋਈ ਨਹੀਂ। ਜਿੱਥੇ ਗੁਰੂ ਸਾਹਿਬ ਨੇ ਪੈਰ ਟਿਕਾਏ ਉਸ ਥਾਂ ਦਾ ਨਾਮ ਪੌਂਟਾ ਪੈ ਗਿਆ। ਨਦੀ ਕਿਨਾਰੇ ਬੈਠ ਕੇ ਇੱਥੇ ਇਹਨਾਂ ਨੇ ਬਚਿੱਤਰ ਨਾਟਕ, ਚੰਡੀ ਦੀ ਵਾਰ ਆਦਿ ਗ੍ਰੰਥ ਰਚੇ। ਇੱਥੇ ਇੱਕ ਪਾਸੇ ਜੰਗਾਂ ਯੁੱਧਾਂ ਲਈ ਸਿਖਲਾਈ, ਦੂਜੇ ਪਾਸੇ ਗ੍ਰੰਥਾਂ ਦੀ ਰਚਨਾ, ਇੱਕ ਪਾਸੇ ਔਰੰਗਜ਼ੇਬ ਦੀ ਫੌਜ ਵਿੱਚੋਂ ਕੱਢੇ 500 ਪਠਾਨ ਆ ਰਲੇ, ਦੂਜੇ ਪਾਸੇ ਦੂਰ ਦੁਰਾਡੇ ਤੋਂ ਵਿਦਵਾਨ ਇਕੱਠੇ ਹੋ ਗਏ। ਨਦੀ ਦਾ ਕਿਨਾਰਾ, ਪਹਾੜੀ ਦ੍ਰਿਸ਼ ਤੇ ਗੁਰੂ ਦੀ ਅਲੌਕਿਕ ਦਿੱਖ, ਇਹ ਤਾਂ ਜਿਵੇਂ ਜਹਾਨ ਹੀ ਕੋਈ ਹੋਰ ਸੀ। ਅਧਿਆਇ 21। ਇੱਕ ਦਿਨ ਜਦੋਂ ਗੁਰੂ ਜੀ ਕਿਧਰੇ ਜਾਣ ਦੀ ਤਿਆਰੀ ਕਰ ਰਹੇ ਸਨ ਤਾਂ ਜੀਤਾ ਨੇ ਪੁੱਛਿਆ, ਆਪ ਕਿੱਥੇ ਜਾ ਰਹੇ ਹੋ? ਤਾਂ ਉਹਨਾਂ ਨੇ ਦੱਸਿਆ ਕਿ ਮਾਤਾ ਪੰਜਾਬ ਕੌਰ ਦੀ ਮਦਦ ਨਾਲ ਜਾ ਰਿਹਾ। ਬਾਬਾ ਰਾਮ ਰਾਏ ਜੀ ਦੇਹ ਨੂੰ ਪਿੱਛੇ ਛੱਡ ਕੇ ਦੂਰ ਕਿਧਰੇ ਕਿਸੇ ਸਿੱਖ ਦੀ ਮਦਦ ਕਰਨ ਗਏ ਸੀ ਤੇ ਆ ਗਏ ਸਨ, ਮੇਰੀ ਦੇਹ ਨੂੰ ਛੇੜਿਆ ਨਾ ਜਾਵੇ, ਮੈਂ ਆਪੇ ਵਾਪਸ ਆ ਕੇ ਸੰਭਾਲ ਲਵਾਂਗਾ। ਪਰ ਮਸੰਦਾਂ ਨੇ ਤੇ ਦੋ ਰਾਤਾਂ ਉਡੀਕ ਕੇ ਜ਼ਬਰਦਸਤੀ ਦਰਵਾਜ਼ੇ ਤੋੜ ਕੇ ਬਾਬਾ ਜੀ ਨੂੰ ਮਰਿਆ ਸਮਝ ਅਗਨੀ ਭੇਟਾ ਕਰ ਦਿੱਤਾ। ਮੈਂ ਉਹਨਾਂ ਦੁਸ਼ਟ ਮਸੰਦਾਂ ਨੂੰ ਸਜ਼ਾ ਦੇ ਕੇ ਸਹੀ ਰਾਹ ਤੇ ਕਰਨ ਲਈ ਚੱਲਿਆ। ਇਹ ਗੱਲ ਸੁਣ ਕੇ ਜੀਤਾਂ ਕੁਝ ਨਾ ਬੋਲੀ, ਪਰ ਗੁਰੂ ਦੇ ਜਾਣ ਮਗਰੋਂ ਗੰਗਾ ਭੂਆ ਨੂੰ ਪੁੱਛਣ ਲੱਗੀ, ਗੰਗਾ ਭੂਆ, ਕੀ ਕੋਈ ਬੰਦਾ ਦੇਹ ਤੋਂ ਬਗੈਰ ਵੀ ਕਿਧਰੇ ਜਾ ਸਕਦਾ ਹੁੰਦਾ ਹੈ? ਗੰਗਾ ਭੂਆ ਬੋਲੀ, ਬੰਦੇ ਦੀ ਇੱਕ ਸਥੂਲ ਦੇਹ ਹੁੰਦੀ ਹੈ, ਇੱਕ ਸੂਖਮ। ਸ਼ਕਤੀ ਵਾਲੇ ਲੋਕ ਸਥੂਲ ਦੇਹ ਨੂੰ ਇੱਕ ਥਾਂ ਛੱਡ ਕੇ ਸੂਖਮ ਦੇਹ ਨਾਲ ਹੀ ਜਿੱਥੇ ਚਾਹੁਣ ਜਾ ਆਉਂਦੇ ਨੇ। ਇਹੋ ਜਿਹੇ ਬਥੇਰੇ ਸਾਧੂ ਸੰਤ ਹੋਏ ਨੇ ਜਿਹੜੇ ਦੇਹ ਨੂੰ ਪਿੱਛੇ ਛੱਡ ਕੇ ਕਈ ਲੋਕਾਂ 'ਚ ਘੁੰਮਾਉਂਦੇ ਸਨ। ਨਾਰਦ ਬਾਰੇ ਵੀ ਤਾਂ ਇਹੀ ਆਖਿਆ ਜਾਂਦਾ ਹੈ ਕਿ ਉਹ ਤਿੰਨਾਂ ਲੋਕਾਂ ਵਿੱਚ ਜਦੋਂ ਜੀ ਆਏ ਘੁੰਮਾਉਂਦੇ। ਸਾਡੇ ਪਿੰਡ ਜਾਣੀ ਮੇਰੇ ਨਾਨਕੇ ਇੱਕ ਸਾਧੂ ਹੁੰਦਾ ਸੀ ਡੇਰੇ ਵਾਲਾ। ਪਿੰਡ ਵਾਲੇ ਆਖਦੇ ਬਾਬਾ ਇੱਥੇ ਹੀ ਸਾਡੇ ਕੋਲ ਸੀ ਅਤੇ ਗੰਗਾ ਨਹਾਉਣ ਗਏ। ਲੋਕ ਆਖਦੇ ਬਾਬਾ ਸਾਡੇ ਨਾਲ ਗੰਗਾ 'ਤੇ ਸੀ। ਇਹ ਕੋਈ ਅਣਹੋਣੀ ਗੱਲ ਨਹੀਂ, ਕਈ ਵਾਰੀ ਆਪਾਂ ਨੂੰ ਸੁੱਤੇ ਪਿਆਂ ਨੂੰ ਪਤਾ ਹੀ ਨਹੀਂ ਲੱਗਦਾ ਆਪਾਂ ਕਿੱਥੇ ਕਿੱਥੇ ਭੌਂਦੇ ਹਾਂ, ਅਤੇ ਆਪਾਂ ਸਮਝਦੇ ਹਾਂ ਸੁਪਨਾ ਆਇਆ ਸੀ। ਜੀਤਾ ਨੂੰ ਲੱਗਿਆ ਮੇਰੇ ਵਿੱਚ ਕਿਉਂ ਇਹੋ ਜਿਹੀ ਸ਼ਕਤੀ ਨਹੀਂ ਕਿ ਮੈਂ ਇੱਥੇ ਬੈਠੀ ਹੋਈ ਵੀ ਜਿੱਥੇ ਜਿੱਥੇ ਸਾਹਿਬ ਜਾਣ ਮੈਂ ਨਾਲ ਹੀ ਹੋਇਆ ਕਰਾਂ। ਗੰਗਾ ਭੂਆ, ਤੂੰ ਤਾਂ ਇੰਨਾ ਸਿਮਰਨ ਕਰਦੀ ਹੈ, ਤੂੰ ਮੈਨੂੰ ਇੱਕ ਗੱਲ ਦੱਸ, ਉਂਝ ਤਾਂ ਸਾਰੇ ਆਖਦੇ ਨੇ ਵੀ ਰੱਬ ਹੈਗਾ, ਫਿਰ ਰੱਬ ਆਪਾਂ ਨੂੰ ਦਿਸਦਾ ਕਿਉਂ ਨਹੀਂ?
ਗੰਗਾ ਭੂਆ ਜੀਤਾਂ ਦੇ ਲੰਮੇ ਲੰਮੇ ਵਾਲ ਵਾਉਂਦੀ ਬੋਲੀ, ਹੁਣ ਤੂੰ ਮੈਨੂੰ ਦੱਸ ਵੀ ਜਿਵੇਂ ਆਪਣੀਆਂ ਅੱਖਾਂ ਸਭ ਕੁਝ ਦੇਖਦੀਆਂ ਨੇ ਤੇ ਤੁਸੀਂ ਆਪਣੀਆਂ ਅੱਖਾਂ ਨੂੰ ਤੇ ਆਪ ਨਹੀਂ ਵੇਖ ਸਕਦੇ, ਉਹ ਹੀ ਰੱਬ ਹੈ, ਸਾਡੇ ਕੋਲ ਹੁੰਦਾ ਹੋਇਆ ਵੀ ਸਾਨੂੰ ਨਹੀਂ ਦਿਸਦਾ। ਪਰ ਤੈਂ ਰੱਬ ਦੇਖ ਕੇ ਕੀ ਕਰਨਾ, ਤੇਰਾ ਤਾਂ ਪਤੀ ਰੱਬ ਰੂਪ ਹੈ। ਕਈ ਵਾਰੀ ਮੈਂ ਸੋਚਦੀ ਹਾਂ, ਆਖਦੇ ਨੇ ਅੱਖ ਵਿੱਚ ਇੱਕ ਕਣ ਪੈ ਜਾਏ ਬੰਦੇ ਤੋਂ ਝੱਲਿਆ ਨਹੀਂ ਜਾਂਦਾ। ਸੌਕਣ ਦਾ ਮਤਲਬ ਹੈ ਸੌਕਣ, ਪਰ ਨਾ ਕਦੇ ਤੈਨੂੰ ਸੁੰਦਰੀ ਨਾਲ ਕੋਈ ਮਨ ਮੁਟਾਵ ਹੁੰਦਾ ਹੈ ਤੇ ਨਾ ਹੀ ਸੁੰਦਰੀ ਨੂੰ ਤੇਰੇ ਨਾਲ ਕੋਈ ਈਰਖਾ। ਤੁਸੀਂ ਤਾਂ ਕੁੜੀਆਂ ਹੀ ਜਿਵੇਂ ਵੱਖਰੀ ਮਿੱਟੀ ਦੀਆਂ ਬਣੀਆਂ ਹੋਣ। ਗੰਗਾ ਭੂਆ, ਮੈਂ ਵੀ ਸਾਹਿਬ ਨੂੰ ਬਹੁਤ ਚਾਹੁੰਦੀ ਹਾਂ ਤੇ ਸੁੰਦਰੀ ਵੀ, ਫਿਰ ਸਾਡੇ 'ਚ ਮਨ ਮੁਟਾਵ ਕਿਸ ਗੱਲ ਦਾ ਹੋਇਆ? ਉੱਧਰ ਗੁਰੂ ਸਾਹਿਬ ਨੇ ਸਰੋਪੇ ਦੇਣ ਦੇ ਬਹਾਨੇ ਮਸੰਦਾਂ ਨੂੰ ਕਰੜੀ ਸਜ਼ਾ ਦਿੱਤੀ ਤੇ ਫਿਰ ਸਿੱਧੇ ਰਾਹ ਪਾਇਆ। ਪੰਜਾਬ ਕੌਰ ਤੋਂ ਅਸੀਸਾਂ ਲੈ ਕੇ ਪੌਂਡੇ ਪਰਤ ਆਏ। ਸੁੰਦਰੀ ਇੱਕ ਗ੍ਰੰਥ ਪੜ੍ਹ ਕੇ ਮਾਤਾ ਜੀ ਨੂੰ ਸੁਣਾ ਰਹੀ ਸੀ। ਮਾਤਾ ਜੀ ਇੱਕ ਮਨ ਇੱਕ ਚਿੱਤ ਹੋ ਕੇ ਸੁਣ ਰਹੇ ਸੀ। ਉਹਨਾਂ ਨੂੰ ਪਤਾ ਸੀ ਕਿ ਫਤਿਹ ਸ਼ਾਹ ਦੀ ਪੁੱਤਰੀ ਨੂੰ ਵਿਆਹੁਣ ਲਈ ਰਾਜਾ ਭੀਮ ਚੰਦ ਆਪਣੇ ਪੁੱਤਰ ਨੂੰ ਆਇਆ ਹੈ। ਗੁਰੂ ਜੀ ਨੇ ਫੌਜ ਸਣੇ ਉਹਨੂੰ ਆਪਣੇ ਕਿਲੇ ਦੇ ਕੋਲੋਂ ਰਾਹ ਨਹੀਂ ਦਿੱਤਾ। ਹਾਰ ਕੇ ਉਹਨੇ ਪੰਜ ਚਾਰ ਬੰਦਿਆਂ ਦੇ ਨਾਲ ਲਾੜੇ ਨੂੰ ਭੇਜ ਦਿੱਤਾ, ਜਿਹੜਾ ਗੁਰੂ ਜੀ ਨੂੰ ਨਮਸਕਾਰ ਕਰਕੇ ਲਗਨ ਦੇ ਮੌਕੇ ਤੱਕ ਪਹੁੰਚ ਗਿਆ। ਭੀਮ ਚੰਦ ਬਾਕੀ ਰਾਜਿਆਂ ਸਮੇਤ ਵਲ ਪਾ ਕੇ ਦੇਰ ਨਾਲ ਲੱਪੜੇ। ਫਤਿਹ ਸ਼ਾਹ ਨੇ ਗੁਰੂ ਜੀ ਨੂੰ ਵਿਆਹ 'ਤੇ ਆਉਣ ਲਈ ਬੇਨਤੀ ਕੀਤੀ ਹੋਈ ਸੀ। ਗੁਰੂ ਜੀ ਨੇ ਤੰਬੋਲਾ 'ਤੇ ਭਾਰੀ ਰਕਮ ਦੇ ਕੇ ਆਪਣੇ ਬੰਦੇ ਸ਼ਗਨ ਦੇਣ ਭੇਜੇ। ਭੀਮ ਚੰਦ ਫਤਿਹ ਸ਼ਾਹ ਨਾਲ ਨਾਰਾਜ਼ ਹੋਇਆ ਕਿ ਜੇ ਤੂੰ ਗੁਰੂ ਦਾ ਸ਼ਗਨ ਰੱਖੇਗਾ ਤਾਂ ਅਸੀਂ ਤੇਰੀ ਕੁੜੀ ਛੱਡ ਜਾਵਾਂਗੇ। ਉਹਨੇ ਮਜਬੂਰ ਹੋ ਕੇ ਸ਼ਗਨ ਮੋੜ ਦਿੱਤਾ ਅਤੇ ਨਾਲ ਹੀ ਭੀਮ ਚੰਦ ਦੇ ਬੰਦਿਆਂ ਨੇ ਸਲਾਹ ਬਣਾਈ ਕਿ ਗੁਰੂ ਦੇ ਬੰਦਿਆਂ ਨੂੰ ਮਾਰ ਕੇ ਸ਼ਗਨ 'ਤੇ ਤੰਬੋਲਾ ਲੁੱਟ ਲੈ ਜਾਣ। ਗੁਰੂ ਜੀ ਨੂੰ ਇਸ ਗੱਲ ਦੀ ਸੂਹ ਮਿਲ ਗਈ। ਉਹਨਾਂ ਨੇ ਆਪਣੀ ਫੌਜ ਤਿਆਰ ਕਰ ਲਈ। ਇਸ ਮੌਕੇ ਬੁੱਧੂ ਸ਼ਾਹ ਦੇ ਭੇਜੇ ਪਠਾਣ ਵੀ ਦਗਾ ਦੇ ਕੇ ਭੀਮ ਚੰਦ ਅਤੇ ਫਤਿਹ ਸ਼ਾਹ ਦੀਆਂ ਫੌਜਾਂ ਨਾਲ ਜਾ ਰਲੇ। ਬੁੱਧੂ ਸ਼ਾਹ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਆਪਣੇ ਚਾਰੇ ਪੁੱਤਰਾਂ ਅਤੇ 700 ਸੇਵਕਾਂ ਨੂੰ ਨਾਲ ਲੈ ਕੇ ਗੁਰੂ ਜੀ ਦੀ ਮਦਦ ਲਈ ਅੱਪੜ ਗਿਆ। ਸਿੱਖ ਸੇਵਕਾਂ ਨੇ ਸਲਾਹ ਕੀਤੀ ਕਿ ਹਮਲਾਵਰਾਂ ਨੂੰ ਪੌਂਟੇ ਸਾਹਿਬ ਤੋਂ ਦੂਰ ਹੀ ਰੱਖਿਆ ਜਾਵੇ। ਆਪਣੇ ਬੰਦਿਆਂ ਦੇ ਨਾਲ ਗੁਰੂ ਜੀ ਵੀ ਲੜਾਈ 'ਚ ਪਹੁੰਚ ਗਏ। ਪੰਘਾਣੀ ਦੇ ਮੈਦਾਨ 'ਚ ਘਮਸਾਨ ਦਾ ਯੁੱਧ ਹੋਇਆ। ਉੱਧਰ ਭਾਰੀ ਫੌਜਾਂ ਸਨ, ਇੱਧਰ ਭਾਰੀ ਹੌਸਲੇ ਵਾਲੇ ਗੁਰੂ ਦੇ ਸਿੱਖ ਸੇਵਕ ਸਨ। ਘਮਸਾਨ ਦੀ ਲੜਾਈ ਤੋਂ ਬਾਅਦ ਪੰਘਾਣੀ ਦੇ ਮੈਦਾਨ 'ਚ ਲੋਥਾਂ ਦੇ ਢੇਰ ਲੱਗ ਗਏ। ਫਤਿਹ ਸ਼ਾਹ ਅਤੇ ਭੀਮ ਚੰਦ ਦੂਜੇ ਰਾਜਿਆਂ ਸਮੇਤ ਹਾਰ ਕੇ ਪਿਛਾਂ ਭੱਜ ਗਏ। ਜੀਤਾਂ ਜਿਵੇਂ ਮਨ ਹੀ ਮਨ ਪੰਘਾਣੀ ਦੇ ਯੁੱਧ 'ਚ ਤੁਰੀ ਫਿਰ ਰਹੀ ਸੀ। ਬਹੁਤ ਉਤਾਵਲੀ ਹੋ ਕੇ ਆਪਣੇ ਅੱਥਰੂ ਰੋ ਕੇ ਉਹ ਗੰਗਾ ਭੂਆ ਕੋਲ ਗਈ ਅਤੇ ਬੋਲੀ, ਗੰਗਾ ਭੂਆ ਕੀ ਹੋਏਗਾ, ਇਹ ਲੋਕ ਕਿਉਂ ਸਾਡੇ ਵੈਰ ਪੈ ਗਏ ਨੇ? ਗੰਗਾ ਭੂਆ ਨੇ ਬੜੇ ਸਹਿਜ ਨਾਲ ਆਖਿਆ, ਜੀਤਾ ਪੁੱਤਰੀ, ਧੁਰ ਤੋਂ ਹੀ ਇਉਂ ਹੁੰਦੀ ਆਈ ਹੈ। ਰਾਮ ਅਤੇ ਰਾਵਣ ਦਾ ਯੁੱਧ ਹੋਇਆ, ਭਾਵੇਂ ਰਾਵਣ ਕੋਲ ਵੱਡੀ ਸੈਨਾ ਸੀ ਪਰ ਨੇਕੀ ਅਤੇ ਬਦੀ ਦੇ ਇਸ ਯੁੱਧ ਵਿੱਚ ਪਰਮਾਤਮਾ ਰਾਮ ਦੇ ਨਾਲ ਸੀ, ਇਸ ਲਈ ਰਾਵਣ ਹਾਰ ਗਿਆ। ਇਸੇ ਤਰ੍ਹਾਂ ਕੌਰਵਾਂ ਅਤੇ ਪਾਂਡਵਾਂ ਦਾ ਯੁੱਧ ਹੋਇਆ। ਕ੍ਰਿਸ਼ਨ, ਕਿਉਂਕਿ ਉਹਨਾਂ ਦਾ ਹੀ ਦੋਨਾਂ ਦਾ ਹੀ ਸਖਾ ਸੀ, ਦੋਨੋਂ ਕੌਰਵ ਅਤੇ ਪਾਂਡਵ ਉਸ ਕੋਲੋਂ ਮਦਦ ਮੰਗਣ ਗਏ ਤਾਂ ਕ੍ਰਿਸ਼ਨ ਨੇ ਆਖਿਆ ਕਿ ਇੱਕ ਪਾਸੇ ਮੈਂ ਇਕੱਲਾ ਹੋਵਾਂਗਾ ਅਤੇ ਇੱਕ ਪਾਸੇ ਮੇਰੀ ਸਾਰੀ ਫੌਜ, ਤੁਸੀਂ ਚੁਣ ਲਓ ਕਿ ਕਿਹਨੂੰ ਲੈਣਾ। ਕੌਰਵਾਂ ਨੇ ਸਾਰੀ ਫੌਜ ਮੰਗ ਲਈ। ਕ੍ਰਿਸ਼ਨ ਨੇ ਇਹ ਵੀ ਆਖ ਦਿੱਤਾ ਸੀ ਕਿ ਮੈਂ ਲੜਾਂਗਾ ਵੀ ਨਹੀਂ, ਸਿਰਫ ਸਾਰਥੀ ਬਣਾਂਗਾ। ਪਾਂਡਵਾਂ ਨੇ ਕ੍ਰਿਸ਼ਨ ਚੁਣਿਆ। ਇੱਥੇ ਫਿਰ ਚੰਗਿਆਈ ਅਤੇ ਬੁਰਾਈ ਦੀ ਲੜਾਈ ਸੀ। ਸਾਰੇ ਰਾਜ ਭਾਗ ਅਤੇ ਫੌਜਾਂ ਸਮੇਤ ਕੌਰਵ ਪਾਂਡਵਾਂ ਤੋਂ ਹਾਰ ਗਏ। ਇਹ ਚੰਗਿਆਈ ਅਤੇ ਬੁਰਾਈ ਦੀ ਲੜਾਈ ਹਰ ਯੁੱਗ 'ਚ ਹੁੰਦੀ ਆਈ ਹੈ। ਇੱਥੋਂ ਤੱਕ ਕਿ ਹਰ ਘਰ ਵਿੱਚ ਹਰ ਬੰਦੇ ਦੇ ਅੰਦਰ ਇਹ ਲੜਾਈ ਹੁੰਦੀ ਰਹਿੰਦੀ ਹੈ। ਰੱਬ ਤੋਂ ਭੁੱਲੇ ਹੋਏ ਲੋਕ ਰਾਵਣੀ ਰਾਹ ਚੁਣਦੇ ਨੇ ਅਤੇ ਪ੍ਰਭੂ ਨੂੰ ਜਾਣਨ ਵਾਲੇ ਲੋਕ ਰਾਮ ਦਾ ਰਾਹ ਚੁਣਦੇ ਨੇ। ਜਿੱਤ ਹਮੇਸ਼ਾ ਪ੍ਰਭੂ ਵਾਲੇ ਪਾਸੇ ਹੀ ਹੁੰਦੀ ਹੈ। ਇਸ ਲਈ ਤੂੰ ਕੋਈ ਚਿੰਤਾ ਨਾ ਕਰ। ਗੋਬਿੰਦ ਰਾਏ ਕੋਈ ਆਮ ਇਨਸਾਨ ਨਹੀਂ, ਖਬਰੇ ਰੱਬ ਨੇ ਉਹਨੂੰ ਕਿਹੜੀ ਕਿਹੜੇ ਜ਼ਰੂਰੀ ਕੰਮਾਂ ਲਈ ਦੁਨੀਆਂ 'ਤੇ ਭੇਜਿਆ। ਉਹ ਕੰਮ ਉਹਨੇ ਹਰ ਹੀਲੇ ਕਰਨੇ ਨੇ, ਰੱਬ ਉਹਦੇ ਨਾਲ ਹੈ ਤੇ ਤੂੰ ਚਿੱਤ ਨਾ ਪਾ ਡੁਲਾ। ਗੰਗਾ ਭੂਆ ਦੀ ਗੱਲ ਸੁਣ ਕੇ ਜੀਤਾ ਨੇ ਹੱਥ ਜੋੜ ਕੇ ਅਕਾਲ ਪੁਰਖ ਨੂੰ ਨਮਸਕਾਰ ਕੀਤੀ ਤੇ ਆਖਿਆ, ਹੇ ਅਕਾਲ ਪੁਰਖ, ਤੂੰ ਮੇਰੇ ਪਤੀ ਦੇ ਅੰਗ ਸੰਗ ਸਹਾਈ ਹੋਏ, ਇਸ ਕਲਯੁਗ ਵਿੱਚ ਉਹਦੀ ਰੱਖਿਆ ਕਰੀ। ਇਹ ਸੋਚਦੀ ਉਹ ਫਿਰ ਮਾਤਾ ਜੀ ਤੇ ਸੁੰਦਰੀ ਵੱਲ ਚਲੀ ਗਈ। ਉਹੀ ਪੋਥੀ ਬੰਦ ਕਰੀ, ਦੋਵੇਂ ਜਣੀਆਂ ਕਿਸੇ ਅਰਦਾਸ 'ਚ ਹੱਥ ਜੋੜੀ ਅੰਤਰ ਧਿਆਨ ਬੈਠੀਆਂ ਸਨ। ਪੌਂਡੇ ਦੀ ਰਮਣੀਕ ਧਰਤੀ ਕੋਲੋਂ ਦੀ ਵਗਦੀ ਵਿਸ਼ਾਲ ਨਦੀ, ਰੰਗ ਬਿਰੰਗੇ ਪੰਛੀ, ਜੰਗਲ ਦੂਰੋਂ ਦਿਸਦੇ ਪਹਾੜ, ਸਭ ਕੁਝ ਹੀ ਵਧੀਆ ਸੀ। ਪਰ ਜੀਤਾਂ ਗੁਰੂ ਸਾਹਿਬ ਦੀ ਆਗਿਆ ਲੈ ਕੇ ਕੁਝ ਸਿੰਘਾਂ ਸਮੇਤ ਘੋੜੇ 'ਤੇ ਬੈਠ ਕੇ ਜੰਗ ਦਾ ਮੈਦਾਨ ਵੇਖਣ ਚਲੀ ਗਈ। ਲਾਸ਼ਾਂ ਭਾਵੇਂ ਉੱਥੋਂ ਚੁੱਕ ਲਈਆਂ ਗਈਆਂ ਸਨ ਪਰ ਯੁੱਧ ਦੇ ਕਹਿਰ ਦੇ ਨਿਸ਼ਾਨ ਥਾਂ ਪਰ ਥਾਂ ਸਨ। ਥਾਂ ਥਾਂ 'ਤੇ ਡੁੱਲਿਆ ਹੋਇਆ ਲਹੂ, ਵੱਡੇ ਕੱਟੇ ਘੋੜਿਆਂ ਦੇ ਕਰੰਗ,
ਟੁੱਟੇ ਹਥਿਆਰਾਂ ਦੇ ਟੁਕੜੇ, ਛੋਟੇ ਮੋਟੇ ਖਿਲ ਰਹੇ ਹੋਏ ਮਨੁੱਖੀ ਅੰਗ ਦੇਖ ਕੇ ਜੀਤਾਂ ਦੇ ਜੀ ਨੂੰ ਜਿਵੇਂ ਡੋਬ ਪਿਆ। ਭਾਵੇਂ ਜਿੱਤ ਗੁਰੂ ਜੀ ਦੀ ਹੋਈ ਸੀ, ਫਿਰ ਵੀ ਉਹਨੂੰ ਇਹ ਸਾਰਾ ਦ੍ਰਿਸ਼ ਬਹੁਤ ਉਦਾਸ ਕਰਨ ਵਾਲਾ ਲੱਗਾ। ਉਹ ਬਹੁਤ ਸੋਚਦੀ ਰਹੀ ਕਿਹੋ ਜਿਹੀ ਹੈ ਦੁਨੀਆ, ਜਿੱਥੇ ਸਾਹਿਬ ਵਰਗੇ ਬੰਦੇ ਨੂੰ ਵੀ ਲੜਨਾ ਭਿੜਨਾ ਪੈਂਦਾ। ਉਹਦਾ ਜੀ ਬੜਾ ਘਬਰਾ ਰਿਹਾ ਸੀ ਤੇ ਫਿਰ ਛੇਤੀ ਵਾਪਸ ਆ ਗਈ। ਉਹਦਾ ਕੁਮਲਾਇਆ ਮੂੰਹ ਦੇਖ ਕੇ ਗੰਗਾ ਭੂਆ ਨੇ ਪੁੱਛਿਆ, ਕੋਈ ਖਾਸ ਗੱਲ ਹੈ ਚਿੰਤਾ ਵਾਲੀ ਪੁੱਤਰੀ? ਗੰਗਾ ਭੂਆ, ਕੀ ਮਨੁੱਖੀ ਜ਼ਿੰਦਗੀ ਦਾ ਬਸ ਇੰਨਾ ਕੋਈ ਮੁੱਲ ਹੈ? ਗੰਗਾ ਭੂਆ ਉਹਦੇ ਮੂੰਹ ਵੱਲ ਝਾਕੀ ਤੇ ਬੋਲੀ, ਜ਼ਿੰਦਗੀ ਤਾਂ ਚੱਲਣਹਾਰ ਹੈ, ਇਹਦਾ ਕੋਈ ਮੁੱਲ ਨਹੀਂ। ਮੁੱਲ ਤਾਂ ਅਸੂਲਾਂ ਦਾ ਹੁੰਦਾ ਹੈ। ਜਿਹੜਾ ਬੰਦਾ ਅਸੂਲਾਂ ਲਈ ਆਪਣੀ ਜਾਨ ਦਿੰਦਾ ਹੈ, ਉਹਦੀ ਜ਼ਿੰਦਗੀ ਅਰਥ ਲੱਗਦੀ ਹੈ। ਬਾਕੀ ਤਾਂ ਜਿਹੋ ਜਿਹੇ ਜੱਗ 'ਤੇ ਆਏ, ਜਿਹੋ ਜਿਹੇ ਨਾ ਆਏ। ਗੰਗਾ ਭੂਆ, ਜਿਸ ਬੰਦੇ ਨੇ ਕਿਸੇ ਅਸੂਲ ਲਈ ਜਾਨ ਦਿੱਤੀ ਹੋਵੇ, ਉਹ ਤਾਂ ਸੁਰਖਰੂ ਹੋ ਗਿਆ, ਪਰ ਉਹਦੀ ਮਾਂ ਅਤੇ ਘਰ ਵਾਲੀ ਤਾਂ ਰੋਂਦੀਆਂ ਹੋਣਗੀਆਂ ਅਤੇ ਬੱਚੇ ਵੀ। ਜੀ ਤਾਂ ਅਸਲ 'ਚ ਬੰਦਾ ਇਸ ਧਰਤੀ 'ਤੇ ਆਪਣੇ ਕਰਮਾਂ ਦਾ ਫਲ ਭੋਗਣ ਲਈ ਹੀ ਆਉਂਦਾ। ਬੱਚੇ ਨੂੰ ਮਾਂ ਪਿਓ, ਉਮਰ, ਦੁੱਖ ਸੁੱਖ, ਮਾਣ ਅਪਮਾਨ ਸਭ ਉਹਦੇ ਪਿਛਲੇ ਕਰਮਾਂ ਦੇ ਫਲ ਵਜੋਂ ਮਿਲਦੇ ਨੇ। ਕਹਿੰਦੇ ਨੇ ਇੱਕ ਸ਼ਾਹੂਕਾਰ ਸੀ, ਬੜਾ ਕੰਜੂਸ, ਮੰਗਤੇ ਤੱਕ ਨੂੰ ਖੈਰ ਨਹੀਂ ਸੀ ਪਾਉਂਦਾ। ਇੱਕ ਦਿਨ ਜਦੋਂ ਇੱਕ ਫਕੀਰ ਉਹਦੇ ਦਰ 'ਤੇ ਆਇਆ ਤਾਂ ਭਿਕਸ਼ਾ ਲਈ ਸਦਾ ਦਿੱਤੀ ਤਾਂ ਸ਼ਾਹੂਕਾਰ ਨੇ ਕ੍ਰੋਧਿਤ ਹੋ ਕੇ ਅੰਦਰੋਂ ਘੋੜੇ ਦੀ ਲਿੱਦ ਲਿਆ ਕੇ ਉਹਦੇ ਪੱਲੇ 'ਚ ਪਾ ਦਿੱਤੀ। ਆਖਦੇ ਨੇ ਬੜੇ ਸਾਲਾਂ ਤੋਂ ਬਾਅਦ ਜਦੋਂ ਇਹ ਉਹ ਸ਼ਾਹੂਕਾਰ ਮਰਿਆ, ਯਮਦੂਤ ਜਦੋਂ ਉਹਨੂੰ ਲਈ ਜਾ ਰਹੇ ਸਨ ਤਾਂ ਉਹਨੇ ਦੇਖਿਆ ਟੋਭੇ ਦੇ ਕੰਢੇ ਲਿੱਦ ਦਾ ਅੰਬਾਰ ਲੱਗਿਆ ਪਿਆ ਸੀ, ਪਰ ਘੋੜਾ ਘੋੜੀ ਉੱਥੇ ਕਿਧਰੇ ਨਜ਼ਰ ਨਹੀਂ ਸੀ ਪੈਂਦੇ। ਸ਼ਾਹੂਕਾਰ ਨੇ ਯਮਦੂਤਾਂ ਨੂੰ ਪੁੱਛਿਆ, ਇਹ ਲਿੱਦ ਇੱਥੇ ਕਿਸ ਤਰ੍ਹਾਂ ਆ ਗਈ? ਤਾਂ ਉਹਨਾਂ ਨੇ ਦੱਸਿਆ, ਤੂੰ ਜੋ ਸਾਧੂ ਨੂੰ ਭਿਕਸ਼ਾ ਪਾਈ ਸੀ, ਉਹੀ ਵੱਧ ਕੇ ਹੁਣ ਇੰਨੀ ਲਿੱਦ ਹੋ ਗਈ ਹੈ ਜੋ ਤੈਨੂੰ ਖਾਣੀ ਪਏਗੀ। ਇਹ ਸੁਣ ਕੇ ਸ਼ਾਹੂਕਾਰ ਬੜਾ ਘਬਰਾਇਆ। ਉਹਨੇ ਧਰਮਰਾਜ ਕੋਲ ਬੇਨਤੀ ਕੀਤੀ ਕਿ ਹੇ ਮਹਾਰਾਜ, ਮੈਂ ਬੜਾ ਪਾਪੀ ਹਾਂ, ਮੇਰੇ ਕੋਲੋਂ ਬੜੀਆਂ ਗਲਤੀਆਂ ਹੋਈਆਂ ਨੇ, ਬਸ ਇੱਕ ਮੌਕਾ ਮੈਨੂੰ ਦੇ ਦਿਓ, 15 ਦਿਨ ਮੈਨੂੰ ਹੋਰ ਧਰਤੀ 'ਤੇ ਭੇਜ ਦਿਓ ਤਾਂ ਜੋ ਮੈਂ ਪੁੰਨ ਦਾਨ ਕਰ ਸਕਾਂ। ਉਹ 15 ਦਿਨ ਹੁਣ ਸਿਰਾਧ ਬਣ ਗਏ ਹਨ, ਜਦੋਂ ਹਰ ਬੰਦਾ ਆਪਣੇ ਵੱਡੇ ਵਡੇਰਿਆਂ ਨੂੰ ਭੋਜਨ ਛਕਾਉਣ ਲਈ, ਸਾਧਾਂ ਪੰਡਿਤਾਂ ਅਤੇ ਗਰੀਬ ਗੁਰਬਿਆਂ ਨੂੰ ਭੋਜਨ ਛਕਾਉਂਦਾ। ਇਸ ਤਰ੍ਹਾਂ ਨਾਲ ਹਰ ਜਨਮ ਦੇ ਕਰਮ ਤੁਹਾਡੇ ਅਗਲੇ ਜਨਮ ਦਾ ਆਧਾਰ ਬਣਦੇ ਨੇ। ਫਿਰ ਵੀ ਗੰਗਾ ਭੂਆ ਹੁਣ ਇੱਥੇ ਮਨ ਨਹੀਂ ਲੱਗਦਾ। ਮੈਂ ਸਾਹਿਬ ਨੂੰ ਆਖਾਂਗੀ ਆਪਾਂ ਅਨੰਦਪੁਰ ਵਾਪਸ ਚਲੀਏ। ਅਗਲੇ ਦਿਨ ਜੀਤਾਂ ਨੇ ਅਨੰਦਪੁਰ ਵਾਪਸ ਜਾਣ ਦੀ ਬੇਨਤੀ ਕੀਤੀ ਤਾਂ ਗੁਰੂ ਜੀ ਤਾਂ ਪਹਿਲਾਂ ਹੀ ਤਿਆਰ ਸਨ, ਕਿਉਂਕਿ ਉਹਨਾਂ ਨੂੰ ਡਰ ਸੀ ਕਿ ਕਿਧਰੇ ਸਾਡੇ ਅਨੰਦਪੁਰ 'ਤੇ ਵੀ ਪਹਾੜੀ ਰਾਜੇ ਕਬਜ਼ਾ ਨਾ ਕਰ ਲੈਣ। ਇਸੇ ਸੋਚ ਦੇ ਅਧੀਨ ਉਹ ਅਨੰਦਪੁਰ ਵਾਪਸ ਆ ਗਏ। ਜੀਤਾਂ ਹੈਰਾਨ ਸੀ, ਏਡੇ ਕਸ਼ਟ ਵਿੱਚੋਂ ਵੀ ਲੰਘ ਕੇ ਗੁਰੂ ਜੀ ਦੇ ਮੂੰਹ 'ਤੇ ਉਹੀ ਜਲਾਲ ਸੀ, ਉਹਨਾਂ ਦੁਆਲੇ ਉਹੀ ਆਪਾ ਚੱਕਰ ਸੀ, ਉਹਨਾਂ ਅੰਦਰ ਉਹੀ ਜੋਸ਼ ਅਤੇ ਚਿੰਤਨ ਬਰਕਰਾਰ ਸੀ। ਅਨੰਦਪੁਰ ਪਹੁੰਚ ਕੇ ਉਹਨਾਂ ਨੇ ਸ਼ਾਮ 'ਤੇ ਰਹਿਰਾਸ ਦੇ ਪਾਠ ਤੋਂ ਮਗਰੋਂ ਇੱਕ ਵੱਡੀ ਦੇਗ ਤਿਆਰ ਕਰਵਾਈ। ਦੂਰੋਂ ਦੂਰੋਂ ਸੰਗਤਾਂ ਭੇਟਾ ਲੈ ਕੇ ਪਹੁੰਚਣ ਲੱਗੀਆਂ। ਅਨੰਦਪੁਰ ਵਿੱਚ ਫਿਰ ਉਸੇ ਤਰ੍ਹਾਂ ਗਹਿਮਾ ਗਹਿਮੀ ਹੋ ਗਈ। ਉੱਧਰ ਪਹਾੜੀ ਰਾਜਿਆਂ ਨੂੰ ਗੁਰੂ ਜੀ ਦੀ ਵੱਧਦੀ ਤਾਕਤ ਅਤੇ ਰਸੂਖ ਤੋਂ ਭੈ ਆਉਣ ਲੱਗ ਪਿਆ, ਪਰ ਗੁਰੂ ਆਪ ਪਹਿਲਾਂ ਕਿਸੇ ਨੂੰ ਤੰਗ ਕਰਨ ਦਾ ਇਰਾਦਾ ਨਹੀਂ ਸੀ ਰੱਖਦੇ। ਜੇਕਰ ਦੂਜਾ ਕੋਈ ਧੌਂਸ ਦਿਖਾਵੇ ਤਾਂ ਉਹਦਾ ਡਟ ਕੇ ਮੁਕਾਬਲਾ ਕਰਦੇ ਸਨ। ਆਪਣਾ ਆਪਦਾ ਤਾਂ ਅਸੂਲ ਹੀ ਸੀ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤਾਂ। ਇੱਥੇ ਆ ਕੇ ਸੁੰਦਰੀ ਨੇ ਇੱਕ ਬੇਟੇ ਨੂੰ ਜਨਮ ਦਿੱਤਾ। ਸੱਚਮੁੱਚ ਹੀ ਉਹ ਬਹੁਤ ਸੁੰਦਰ ਸੀ। ਨਹਾ ਧੁਆ ਕੇ ਚਿੱਟੇ ਵਸਤਰਾਂ ਵਿੱਚ ਲਪੇਟ ਕੇ ਜਦੋਂ ਬੱਚਾ ਸੁੰਦਰੀ ਦੇ ਨਾਲ ਪਾਇਆ ਗਿਆ ਤਾਂ ਉਹ ਉੱਠ ਕੇ ਬੈਠ ਗਈ। ਉਹਨੇ ਬੱਚੇ ਨੂੰ ਆਪਣੀਆਂ ਬਾਹਾਂ ਵਿੱਚ ਲਿਆ, ਧਿਆਨ ਨਾਲ ਤੱਕਿਆ ਅਤੇ ਫਿਰ ਕੋਲ ਖੜੀ ਜੀਤਾਂ ਵੱਲ ਬਾਹਾਂ ਵਧਾ ਕੇ ਆਖਣ ਲੱਗੀ, ਲਓ ਸਾਂਭੋ ਆਪਣੇ ਬੇਟੇ ਨੂੰ, ਮੈਂ ਤੁਹਾਡੇ ਬੋਲ ਪੁਕਾ ਦਿੱਤੇ ਨੇ। ਜੀਤਾਂ ਨੇ ਬੱਚੇ ਨੂੰ ਗਲ ਲਾ ਲਿਆ। ਉਹ ਘੜੀ ਧਰਤੀ ਵਾਂਗ ਉਹਦੇ ਅੰਦਰਲੀ ਰਚਨਾਤਮਕ ਸ਼ਕਤੀ ਨੇ ਉਛਾਲਾ ਖਾਧਾ ਅਤੇ ਬੱਚੇ ਨੂੰ ਗੜ ਲਾਈ। ਉਹਨੇ ਮਾਂ ਹੋਣ ਦਾ ਸਮਾਧੀ ਵਰਗਾ ਆਨੰਦ ਮਹਿਸੂਸ ਕੀਤਾ। 2 ਘੜੀ ਬੱਚੇ ਨੂੰ ਗੋਦ ਖਿਡਾ ਉਦਾਈ ਨੂੰ ਪਕੜਾ ਕੇ ਮਾਤਾ ਜੀ ਨੂੰ ਖਬਰ ਦੇਣ ਚਲੀ ਗਈ। ਜੀਤਾ ਨੇ ਸੋਚਿਆ ਸੀ, ਇਹ ਖਬਰ ਮੈਂ ਕਿਸੇ ਹੱਥ ਨਹੀਂ ਭੇਜਾਂਗੀ, ਆਪ ਜਾ ਕੇ ਦੱਸਾਂਗੀ। ਜਦੋਂ ਮਾਤਾ ਜੀ ਦੇ ਮਹਿਲ 'ਚ ਪਹੁੰਚੀ, ਸਾਹਿਬ ਪਹਿਲਾਂ ਹੀ ਉੱਥੇ ਬੈਠੇ ਸਨ। ਖਬਰ ਸੁਣ ਕੇ ਮਾਤਾ ਗੁਜਰੀ ਗਦ ਗਦ ਹੋ ਗਏ। ਉਹਨਾਂ ਨੇ ਜੀਤਾਂ ਦਾ ਮੱਥਾ ਚੁੰਮਿਆ ਅਤੇ ਬੋਲੇ, ਅਸਲ 'ਚ ਇਹ ਮੇਰੀ ਜੀਤਾਂ ਦਾ ਹੀ ਪੁੱਤਰ ਹੈ, ਅਜੀਤ। ਸਾਹਿਬ, ਮਾਤਾ ਜੀ ਅਤੇ ਜੀਤਾਂ ਦੇ ਖਿੜੇ ਚਿਹਰੇ ਦੇਖ ਕੇ ਮੁਸਕਰਾ ਪਏ। ਆਥਣ ਸਵੇਰ ਗੁਰੂ ਸਾਹਿਬ ਸਾਥੀਆਂ ਨਾਲ ਦੂਰ ਜੰਗਲਾਂ 'ਚ ਘੋੜ ਸਵਾਰੀ ਕਰਨ ਜਾਂਦੇ, ਤੀਰ ਅੰਦਾਜ਼ੀ ਕਰਦੇ, ਗੱਤਕਾ ਖੇਡਦੇ ਅਤੇ ਜੰਗਾਂ ਯੋਧਾਂ ਦਾ ਅਭਿਆਸ ਕਰਦੇ ਰਹਿੰਦੇ। ਫਿਰ ਉਹਨਾਂ ਨੇ ਦੂਰੋਂ ਪਾਰੋਂ ਕਾਰੀਗਰ ਬੁਲਾ ਕੇ ਤਲਵਾਰਾਂ, ਭਾਲੇ, ਤੀਰ ਕਮਾਨ ਅਤੇ ਰਫਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਦੂਰੋਂ ਦੂਰੋਂ ਸੰਗਤਾਂ ਵੀ ਮਾਇਆ ਦੇ ਨਾਲ ਵਧੀਆ ਤੋਂ ਵਧੀਆ ਹਥਿਆਰ ਲਿਆਉਣ ਲੱਗ ਪਈਆਂ। ਦੀਵਾਨ ਸਜਦਾ, ਲੋਕੀ ਗੁਰੂ ਦੇ ਬਚਨ ਸੁਣਦੇ, ਸ਼ਰਧਾ ਨਾਲ ਨਮਸਕਾਰ ਕਰਦੇ,
ਤੇ ਕਈ ਵਾਰ ਆਪਣੇ ਦੁੱਖ ਸੁੱਖ ਵੀ ਦੱਸਦੇ। ਇੱਕ ਵਾਰੀ ਉਹ ਅਨੰਦਪੁਰ ਦੇ ਨੇੜੇ ਹੀ ਜੰਗਲ ਵਿੱਚੋਂ ਲੰਘ ਰਹੇ ਸਨ ਤਾਂ ਧੋਬੀ ਨੇ ਅਰਜ਼ ਗੁਜ਼ਾਰੀ, ਮਹਾਰਾਜ ਨੇੜੇ ਤੇੜੇ ਕਿਧਰੇ ਪਾਣੀ ਨਹੀਂ, ਮੈਨੂੰ ਤੁਹਾਡੇ ਕੱਪੜੇ ਧੋਣ ਲਈ ਬੜੀ ਦੂਰ ਜਾਣਾ ਪੈਂਦਾ। ਗੁਰੂ ਸਾਹਿਬ ਨੇ ਘੋੜਾ ਰੋਕ ਕੇ ਧਰਤੀ 'ਤੇ ਬਰਛਾ ਮਾਰਿਆ, ਧੋਬੀ ਨੂੰ ਆਖਿਆ ਇਹਨੂੰ ਪੁੱਟ ਲੈ। ਉਹਨੇ ਸਾਰਾ ਜ਼ੋਰ ਲਾਇਆ ਪਰ ਬਰਛਾ ਨਾ ਪੁੱਟਿਆ ਗਿਆ। ਗੁਰੂ ਸਾਹਿਬ ਨੇ ਸਹਿਜ ਹੀ ਪੁੱਟ ਲਿਆ। ਨਾਲ ਖੜ੍ਹੇ ਮਾਰੀ ਚੰਦ ਨੂੰ ਲੱਗਿਆ ਜੇ ਮੈਂ ਕੋਸ਼ਿਸ਼ ਕਰਦਾ ਤਾਂ ਪੱਟਿਆ ਜਾਣਾ ਸੀ। ਉਹਦੇ ਮਨ ਦੀ ਗੱਲ ਸਮਝਦਿਆਂ ਉਹਦੇ ਨੇੜੇ ਇੱਕ ਹੋਰ ਬਰਛਾ ਮਾਰਿਆ, ਉਹ ਵੀ ਧਰਤੀ 'ਚ ਗੱਡਿਆ ਗਿਆ। ਮਾਰੀ ਚੰਦ ਨੇ ਪੱਟਣ ਦੀ ਕੋਸ਼ਿਸ਼ ਕੀਤੀ ਪਰ ਉਹ ਤੋਂ ਪੱਟਿਆ ਨਾ ਗਿਆ। ਗੁਰੂ ਸਾਹਿਬ ਨੇ ਜਦੋਂ ਦੋਨੋਂ ਬਰਛੇ ਕੱਢੇ ਤਾਂ ਉੱਥੋਂ ਪਾਣੀ ਦੀਆਂ ਕੂਲਾਂ ਵਗ ਪਈਆਂ। ਤਾਂ ਮਾਰੀ ਚੰਦ ਨੇ ਆਖਿਆ ਇੱਕ ਬਰਛਾ ਹੋਰ ਮਾਰੋ ਤਾਂ ਤ੍ਰਿਵੇਣੀ ਬਣ ਜਾਏ। ਗੁਰੂ ਸਾਹਿਬ ਨੇ ਇੱਕ ਹੋਰ ਬਰਛਾ ਮਾਰਿਆ ਤੇ ਕੂਲ ਵਗ ਪਈ। ਉੱਥੇ ਅੱਜ ਤੱਕ ਤ੍ਰਿਵੇਣੀ ਬਣੀ ਹੋਈ ਹੈ। ਗੰਗਾ ਭੂਆ ਨੂੰ ਜਦੋਂ ਇਹਨੇ ਕਿਸੇ ਨੇ ਇਹ ਗੱਲ ਦੱਸੀ ਤਾਂ ਉਹਨੂੰ ਇਹਦੀ ਕੋਈ ਹੈਰਾਨੀ ਨਾ ਲੱਗੀ। ਉਹਨੂੰ ਪਤਾ ਸੀ ਕਿ ਭਗਤ ਭਗਵਾਨ ਦਾ ਹੀ ਰੂਪ ਹੋ ਜਾਂਦੇ ਨੇ ਤੇ ਉਹ ਰੱਬ ਵਾਂਗ ਹੀ ਸਭ ਕੁਝ ਕਰ ਸਕਦੇ ਹੁੰਦੇ ਨੇ। ਗੰਗਾ ਭੂਆ ਨੂੰ ਲੱਗਦਾ ਕ੍ਰਿਸ਼ਨ ਜੀ ਇਹੋ ਜਿਹਾ ਹੀ ਹੁੰਦਾ ਹੋਏਗਾ। ਜਿੱਤਾਂ ਨੂੰ ਕਦੇ ਕਦੇ ਆਪਣੇ ਮਾਂ ਬਾਪ, ਆਪਣਾ ਘਰ ਅਤੇ ਆਪਣਾ ਸ਼ਹਿਰ ਯਾਦ ਤਾਂ ਆਉਂਦੇ ਸਨ ਪਰ ਗੰਗਾ ਭੂਆ ਦੇ ਕਰਕੇ ਉੱਥੇ ਉਹਨੂੰ ਉੱਪਰਾ ਨਹੀਂ ਸੀ ਲੱਗਦਾ। ਇਹ ਤਾਂ ਸਭ ਕੁਝ ਹੀ ਕੋਈ ਰਾਜਾ ਘਰ ਸੀ ਜਿੱਥੇ ਦੁੱਧ ਘਿਓ ਦੀ ਤਾਂ ਗੱਲ ਹੀ ਛੱਡੋ, ਸੋਨੇ ਚਾਂਦੀ ਦੇ ਹੀਰੇ ਮੋਤੀਆਂ ਦੀ ਕੋਈ ਤੋਟ ਨਹੀਂ ਸੀ। ਉਹਦੀ ਸੱਸ ਮਾਤਾ ਗੁਜਰੀ ਸ਼ਾਂਤ, ਸਵੱਛ, ਧੀਰਜਵਾਨ ਅਤੇ ਮੋਹ ਵਾਲੀ ਜਿਵੇਂ ਕੋਈ ਜਗਤ ਮਾਤਾ ਹੋਵੇ। ਗੰਗਾ ਭੂ ਆਖਦੀ ਸੀ ਤੇਰੀ ਸੱਸ ਤਾਂ ਜਿਵੇਂ ਸਾਰੀ ਦੀ ਸਾਰੀ ਕੁਸ਼ਲਿਆ ਹੋਵੇ, ਰਾਮ ਚੰਦਰ ਦੀ ਮਾਂ ਵਰਗੀ। ਇੰਨਾ ਸੰਤਾਪ ਭੋਗ ਕੇ ਵੀ ਇਹ ਔਰਤ ਧਰਤੀ ਵਾਂਗ ਅਡੋਲ ਹੈ, ਨਹੀਂ ਤਾਂ ਪਤੀ ਤੋਂ ਮਗਰੋਂ ਪੁੱਤਰ ਨੂੰ ਕਿਵੇਂ ਪਾਲਦੀ, ਕਿਵੇਂ ਸੰਭਾਲਦੀ, ਉਹਦੀ ਕੁੱਖ ਦੀ ਲਾਜ ਪਾਲਣ ਵਾਲਾ ਕਿਵੇਂ ਬਣਾਉਂਦੀ। ਜੀਤਾ ਨੂੰ ਇਹ ਸੁਣ ਕੇ ਬੜੀ ਹੈਰਾਨੀ ਹੋਈ ਕਿ ਮਾਤਾ ਜੀ ਪਿਤਾ ਜੀ ਦੀ ਕਿਸੇ ਨਾਲ ਕੋਈ ਗੱਲ ਨਹੀਂ ਕਰਦੇ। ਪਰ ਗੰਗਾ ਭੂਆ ਨੇ ਦੱਸਿਆ ਬਹੁਤ ਸਾਰੀਆਂ ਗੱਲਾਂ ਬੰਦਾ ਆਪਣੇ ਆਪ ਨਾਲ ਕਰਨ ਵਾਲੀਆਂ ਹੀ ਹੁੰਦੀਆਂ ਨੇ। ਬਥੇਰੀ ਵਾਰੀ ਇਹ ਖੱਤਰੀ ਕੁਲ ਦੀ ਔਰਤ ਆਪਣੇ ਪਤੀ ਨੂੰ ਆਖਦੀ ਹੋਏਗੀ ਤੁਸੀਂ ਤਾਂ ਧਰਮ ਦੀ ਖਾਤਰ ਆਪਣੀ ਜਾਨ ਦੇ ਦਿੱਤੀ ਅਤੇ ਕੰਮ ਸਾਰੇ ਮੈਨੂੰ ਸੰਭਾਲ ਗਏ, ਦੇਖ ਲੈ ਆਪਣਾ ਗਮ ਪਿੱਛੇ ਸੁੱਟ ਕੇ ਔਰਤ ਨੂੰ ਨੇ ਕਿਵੇਂ ਪੁੱਤਰ ਦੀ ਸਿੱਖਿਆ, ਦੀਕਸ਼ਾ, ਸ਼ਿਸ਼ਟਾਚਾਰ, ਲੋਕ ਪ੍ਰਲੋਕ 'ਚ ਸਹਾਈ ਹੋਣ ਵਾਲੀਆਂ ਗ੍ਰੰਥਾਂ ਦੀਆਂ ਗੱਲਾਂ ਆਪਣੇ ਪੁੱਤਰ ਨੂੰ ਸਮਝਾਉਣ, ਉਹਨਾਂ ਵਿੱਚ ਪਰਪੱਕ ਬਣਾਉਣ ਵਿੱਚ ਲੱਗੀ ਰਹੀ। ਆਪਣੇ ਕਿਸੇ ਫਰਜ਼ ਤੋਂ ਨਹੀਂ ਖੁੰਝੀ, ਪਤੀ ਦੇ ਪ੍ਰਤਾਪ ਨੂੰ ਘਟਣ ਨਹੀਂ ਦਿੱਤਾ, ਪੁੱਤਰ ਨੂੰ ਉਸੇ ਦੇ ਰੂਪ 'ਚ ਘੜਿਆ ਅਤੇ ਦੇਖ ਲਓ ਕਿੱਡਾ ਪ੍ਰਤਾਪੀ ਪੁਰਖ ਹੋ ਨਿਬੜਿਆ। ਤੂੰ ਇਸੇ ਕੁਲ ਦੇ ਧਰਮ ਨੂੰ ਪਾਲਣਾ। ਗੰਗਾ ਭੂਆ ਦੀਆਂ ਗੂੜ ਗੱਲਾਂ ਦੇ ਵਿੱਚ ਹੀ ਜੀਤਾਂ ਕਈ ਵਾਰ ਅਭੋਲ ਜਿਹੀ ਸਵਾਲ ਪੁੱਛ ਲੈਂਦੀ, ਗੰਗਾ ਭੂਆ ਇਹ ਧਰਮ ਕੀ ਹੁੰਦਾ। ਕਦੇ ਕਦੇ ਗੰਗਾ ਭੂਆ ਲਾਹੌਰ ਜਾਣ ਦੀ ਗੱਲ ਕਰਦੀ ਤਾਂ ਜੀਤਾ ਰੋਣ ਹਾਕੀ ਹੋ ਕੇ ਉਹਦਾ ਹੱਥ ਫੜ ਕੇ ਆਖਦੀ ਨਹੀਂ ਗੰਗਾ ਭੂਆ ਤੂੰ ਇੱਥੇ ਰਹਿ ਮੇਰੇ ਕੋਲ। ਨਿੱਕੇ ਮੋਟੇ ਯੁੱਧ ਹੁੰਦੇ ਰਹਿੰਦੇ ਪਰ ਪਟਨੇ ਤੋਂ ਸ਼ੁਰੂ ਹੋਏ ਸਾਰੇ ਕੰਮ ਇੱਥੇ ਅਨੰਦਪੁਰ ਵੀ ਜਿਉਂ ਦੇ ਤਿਉਂ ਚੱਲ ਰਹੇ ਸਨ। ਇੱਥੇ ਗੁਰੂ ਸਾਹਿਬ ਦੀ ਰਚਨਾਤਮਕ ਅਤੇ ਕਰਤਾਰੀ ਪ੍ਰਤਿਭਾ ਵੀ ਉਜਾਗਰ ਹੋਈ। ਇੱਕ ਪਾਸੇ ਸੂਰਬੀਰ ਯੋਧੇ ਅਤੇ ਉਹਨਾਂ ਦੀ ਸ਼ਸਤਰ ਵਿੱਦਿਆ, ਘੋੜਸਵਾਰੀ, ਨਿਸ਼ਾਨੇਬਾਜ਼ੀ ਚਾਪ ਕਮਾਲ ਸਨ, ਆਪਣੇ ਸਿੱਖ ਸੇਵਕਾਂ ਨੂੰ ਵੀ ਕਮਾਲ ਦੇ ਯੋਧੇ ਬਣਾ ਰਹੇ ਸਨ। ਦੂਜੇ ਪਾਸੇ ਆਪ ਦੀ ਰਚਨਾਤਮਕ ਪ੍ਰਤਿਭਾ ਪੂਰਬ, ਪੱਛਮ, ਉੱਤਰ, ਦੱਖਣ ਹਰ ਪਾਸੇ ਲੋਕਾਂ ਨੂੰ ਚਕਾ ਚੌਂਧ ਕਰ ਰਹੀ ਸੀ। ਆਪ ਖੁਦ ਹੀ ਐਡੀ ਵੱਡੀ ਐਡੀ ਵਧੀਆ ਕਵਿਤਾ ਰਚਦੇ ਅਤੇ ਵਧੀਆ ਕਵੀਆਂ ਨੂੰ ਚੰਗੇ ਭਾਰੇ ਇਨਾਮ ਦਿੰਦੇ। ਇਸ ਤਰ੍ਹਾਂ ਬਹੁਤ ਸਾਰੇ ਕਵੀ ਅਨੰਦਪੁਰ ਵਿਖੇ ਹੀ ਰਹਿ ਪਏ। ਆਥਣ ਸਵੇਰ ਦੀਵਾਨ ਸੱਜਦੇ, ਸੰਤ ਭਗਤ ਇਕੱਠੇ ਹੁੰਦੇ, ਗੁਰੂ ਜੀ ਉਪਦੇਸ਼ ਕਰਦੇ ਅਤੇ ਉਸ ਉਪਦੇਸ਼ ਨੂੰ ਸੁਣ ਕੇ ਅਨੇਕਾਂ ਲੋਕਾਂ ਦੀ ਕਾਇਆ ਕਲਪ ਹੋ ਜਾਂਦੇ। ਉੱਥੇ ਆਪ ਨੇ ਬੜਾ ਭਾਰੀ ਕਿਲਾ ਬਣਵਾਇਆ। ਆਥਣ ਸਵੇਰ ਦੀਵਾਨ ਸੱਜਦੇ, ਕੀਰਤਨ ਦਾ ਪ੍ਰਵਾਹ ਚੱਲਦਾ, ਅਨੰਦਪੁਰ ਦੀ ਧਰਤੀ ਜਿਵੇਂ ਸਵਰਗ ਦਾ ਕੋਈ ਟੁਕੜਾ ਧਰਤੀ 'ਤੇ ਉਤਰ ਆਇਆ ਹੋਵੇ। ਜੀਤਾ ਨੇ ਇੱਕ ਦਿਨ ਗੰਗਾ ਭੂਆ ਨੂੰ ਆਖਿਆ, ਗੰਗਾ ਭੂਆ ਪੌਂਟੇ ਸਾਹਿਬ ਯੁੱਧ ਹੋਇਆ ਸੀ ਤੈਂ ਦੇਖਿਆ ਨਹੀਂ ਸੀ, ਉਸ ਬਾਰੇ ਸਿਰਫ ਸੁਣਿਆ ਸੀ। ਮੈਂ ਆਪ ਇੱਕ ਦਿਨ ਸਾਹਿਬ ਜਦੋਂ ਦਰਿਆ ਕੰਢੇ ਬੈਠੇ ਕੁਝ ਲਿਖਣ 'ਚ ਰੁੱਝੇ ਸਨ, ਮੈਂ ਕੁਝ ਸਿੰਘਾਂ ਨੂੰ ਨਾਲ ਲੈ ਕੇ ਉਹ ਥਾਂ ਦੇਖ ਕੇ ਆਈ ਹਾਂ ਜਿੱਥੇ ਯੁੱਧ ਹੋਇਆ ਸੀ। ਗੰਗਾ ਭੂਆ ਸੱਚ ਜਾਣੀ ਉਸ ਜਗ੍ਹਾ ਨੂੰ ਦੇਖ ਕੇ ਮੈਨੂੰ ਜਿਵੇਂ ਵੱਢੇ ਜਾਂਦੇ, ਮਰ ਰਹੇ, ਡਿੱਗੇ ਪਏ, ਪਾਣੀ ਮੰਗਦੇ, ਹਾਏ ਹਾਏ ਕਰਦੀਆਂ ਲੋਥਾਂ ਦੀਆਂ ਆਵਾਜ਼ਾਂ ਸੁਣਨ ਲੱਗ ਪਈਆਂ, ਧਰਤੀ ਜਿਵੇਂ ਘੁੰਮਣ ਲੱਗ ਪਈ। ਫਿਰ ਮੈਂ ਸੋਚਦੀ ਰਹੀ ਇਹ ਵੀ ਤਾਂ ਮਾਵਾਂ ਦੇ ਜਾਏ ਹਨ ਜਿਹੜੇ ਯੁੱਧ ਵਿੱਚ ਮਰੇ, ਇਸ ਲਈ ਮੈਂ ਅਨੰਦਪੁਰ ਵਾਪਸ ਜਾਣ ਲਈ ਕਾਹਲੀ ਪੈ ਗਈ ਸੀ। ਮੈਂ ਬਾਰ ਬਾਰ ਸਾਹਿਬ ਨੂੰ ਆਖਦੀ ਚਲੋ ਵਾਪਸ ਚੱਲੀਏ। ਗੰਗਾ ਭੂਆ ਹੁਣ ਜਦੋਂ ਮੈਂ ਅਜੀਤ ਬਾਰੇ ਸੋਚਦੀ ਹਾਂ ਤਾਂ ਮੇਰਾ ਸਾਹਿਬ ਨੂੰ ਆਖਣ ਨੂੰ ਮਨ ਕਰਦਾ ਹੁਣ ਨਾ ਕਦੇ ਜੰਗ ਯੁੱਧ ਲੜਿਓ। ਗੰਗਾ ਭੂਆ ਪਹਿਲਾਂ ਤਾਂ ਚੁੱਪ ਚਾਪ ਜੀਤਾਂ ਦੇ ਮੂੰਹ ਵੱਲ ਵੇਖਦੀ ਰਹੀ, ਫਿਰ ਆਖਣ ਲੱਗੀ
ਹਰ ਯੁੱਗ ਵਿੱਚ ਦੁਸ਼ਟਾਂ ਦੇ ਸੰਘਾਰ ਲਈ ਕਿਸੇ ਨਾ ਕਿਸੇ ਮਹਾਬਲੀ ਨੂੰ ਯੁੱਧ ਕਰਨਾ ਪੈਂਦਾ। ਰਾਵਣ ਬਹੁਤ ਗੁਣੀ ਗਿਆਨੀ ਸੀ ਤੇ ਬ੍ਰਾਹਮਣ ਵੀ, ਪਰ ਉਹਨੂੰ ਇਹ ਭੁੱਲ ਗਿਆ ਸੀ ਕਿ ਰਾਜਸੀ ਤਾਕਤਾਂ ਦਾ ਵਰਤਾਰਾ ਧਰਮ ਅਨੁਸਾਰ ਹੋਣਾ ਚਾਹੀਦਾ। ਉਹ ਤਾਕਤ ਦੇ ਨਸ਼ੇ 'ਚ ਅੰਨਾ ਧਰਮ ਕਰਮ ਹੀ ਭੁੱਲ ਗਿਆ, ਛਲ ਨਾਲ ਸੀਤਾ ਨੂੰ ਚੁੱਕ ਕੇ ਲੈ ਗਿਆ। ਪਰ ਗੰਗਾ ਭੂਆ ਸਾਹਮਣੇ ਜਿਹੜੇ ਖੜੇ ਸੀ ਉਹ ਮਰੇ ਹੋਏ ਕਿਵੇਂ ਹੋਏ? ਕ੍ਰਿਸ਼ਨ ਦਾ ਮਤਲਬ ਸੀ ਆਪਣਾ ਧਰਮ ਕਰਮ ਜਿਹੜਾ ਭੁੱਲ ਕੇ ਉਹਨਾਂ ਦੇ ਜਿਉਣ ਮਰਨ 'ਚ ਕੋਈ ਅੰਤਰ ਨਹੀਂ, ਉਹਨਾਂ ਨੂੰ ਮਾਰਨ 'ਚ ਕੋਈ ਪਾਪ ਨਹੀਂ ਲੱਗਦਾ। ਸੋ ਜੀਤਾ ਧੀਏ, ਜਦੋਂ ਪਾਪ ਬਹੁਤ ਬਲੀ ਹੋ ਜਾਏ, ਦੁਨੀਆਂ 'ਤੇ ਹਾਹਾਕਾਰ ਮੱਚ ਜਾਏ, ਤਾਂ ਫਿਰ ਰੱਬ ਕਿਸੇ ਮਹਾਂਪੁਰਸ਼ ਨੂੰ ਜੱਗ 'ਤੇ ਭੇਜਦਾ ਹੈ ਵੀ ਪਾਪੀਆਂ ਦਾ ਨਾਸ ਕਰੇ ਅਤੇ ਭਲੇ ਲੋਕਾਂ ਨੂੰ ਉਹਨਾਂ ਦੀ ਕਰੋਪੀ ਤੋਂ ਬਚਾਵੇ। ਪੰਜਾਂ ਪਾਂਡਵਾਂ ਵਿੱਚ ਜੋ ਸਭ ਤੋਂ ਯੋਧਾ ਸੀ, ਯੁੱਧ ਨਹੀਂ ਸੀ ਕਰਨਾ ਚਾਹੁੰਦਾ, ਉਹ ਆਪਣਿਆਂ ਨੂੰ ਕਿਵੇਂ ਮਾਰ ਸੁੱਟਦਾ? ਪਰ ਕ੍ਰਿਸ਼ਨ ਨੇ ਆਖਿਆ, ਤੇਰੇ ਜੋ ਸਾਹਮਣੇ ਖੜੇ ਨੇ ਇਹ ਤੇ ਪਹਿਲਾਂ ਹੀ ਮਰੇ ਹੋਏ ਨੇ, ਤੂੰ ਆਪਣੇ ਕਰਤੱਵ ਤੋਂ ਨਾ ਡਰ। ਇਉਂ ਕੀਤਾ ਕ੍ਰਿਸ਼ਨ ਨੇ। ਗੰਗਾ ਭੂਆ, ਰੱਬ ਪਾਪੀ ਬਣਾਉਂਦਾ ਹੀ ਕਿਉਂ ਹੈ? ਤੂੰ ਜੀਤਾ ਇਹਨਾਂ ਗੱਲਾਂ ਨੂੰ ਨਹੀਂ ਸਮਝਦੀ। ਜੀਵ ਨੂੰ ਬਣਾ ਕੇ ਰੱਬ ਦੁਨੀਆਂ 'ਤੇ ਭੇਜ ਦਿੰਦਾ ਹੈ। ਹਰੇਕ ਮਨੁੱਖ ਦੇ ਅੰਦਰ ਦੇਵਤਾ ਅਤੇ ਦੈਂਤ ਬੈਠੇ ਹੁੰਦੇ ਆ। ਜਿਹੜਾ ਆਪਣੇ ਅੰਦਰਲੇ ਦੈਨ ਦੇ ਆਖੇ ਲਾ ਕੇ ਮਾੜੇ ਕਰਮ ਕਰਦੇ ਆ, ਉਹਦਾ ਸਾਰਾ ਹਿਸਾਬ ਧਰਮ ਰਾਜ ਰੱਖਦਾ। ਜਿਹੜਾ ਬੰਦਾ ਆਪਣੇ ਅੰਦਰਲੇ ਦੇਵਤੇ ਦੇ ਆਖੇ ਲਾ ਕੇ ਭਲੇ ਕੰਮ ਕਰਦੇ, ਉਹਦਾ ਲੇਖਾ ਵੀ ਧਰਮ ਰਾਜ ਰੱਖਦਾ। ਜਦੋਂ ਕੋਈ ਮਰਦਾ, ਉਹਦਾ ਅਗਲਾ ਜਨਮ ਉਹਦੇ ਪਿਛਲੇ ਜਨਮ ਦੇ ਕਰਮਾਂ ਅਨੁਸਾਰ ਹੁੰਦਾ, ਜਿਸ ਵਿੱਚ ਰੱਬ ਦਾ ਕੋਈ ਦੋਸ਼ ਨਹੀਂ ਹੁੰਦਾ। ਗੰਗਾ ਭੂਆ, ਧਰਮ ਰਾਜ ਨੇ ਤਾਂ ਫਿਰ ਵੱਡੇ ਵੱਡੇ ਵਹੀ ਖਾਤੇ ਰੱਖੇ ਹੋਣਗੇ, ਪਰ ਲੋਕਾਂ ਦਾ ਸਾਥ ਉਹ ਕਿਵੇਂ ਲਿਖ ਲੋਕਾਂ ਦਾ ਹਿਸਾਬ ਉਹ ਕਿਵੇਂ ਲਿਖਦਾ ਹੋਊ? ਜੀਤਾਂ ਦੀ ਗੱਲ ਸੁਣ ਕੇ ਗੰਗਾ ਭੂਆ ਆਖਣ ਲੱਗੀ, ਏਡੀ ਵੱਡੀ ਹੋ ਕੇ ਵੀ ਗੱਲਾਂ ਨਹੀਂ ਸਮਝਦੀ। ਬੰਦੇ ਦੇ ਨਾਲ ਜਿਹੜਾ ਉਹਦਾ ਪਰਛਾਵਾਂ ਹੁੰਦਾ, ਉਹ ਭਾਵੇਂ ਦਿਸੇ ਸਾਨੂੰ ਨਾ, ਪਰ ਰਹਿੰਦਾ ਹਮੇਸ਼ਾ ਬੰਦੇ ਦੇ ਨਾਲ ਹੀ ਹੈ। ਉਹੀ ਬੰਦੇ ਦੇ ਕਰਮਾਂ ਦਾ ਸਾਥ ਹਿਸਾਬ ਰੱਖਦਾ। ਧਰਮ ਰਾਜ ਤਾਂ ਉਸ ਲੇਖੇ ਜੋਖੇ ਅਨੁਸਾਰ ਉਹਦੇ ਅਗਲੇ ਜਨਮ, ਉਹਦੇ ਅਗਲੇ ਕਰਮ ਲਿਖ ਦਿੰਦਾ, ਜਿਸ ਨਾਲ ਉਹਦਾ ਜਨਮ, ਉਹਦੀ ਬੁੱਧੀ, ਉਹਦੀ ਉਮਰ ਅਤੇ ਉਹਦੇ ਦੁੱਖ ਸੁੱਖ ਉਹਨੂੰ ਪ੍ਰਾਪਤ ਹੁੰਦੇ ਨੇ। ਗੰਗਾ ਭੂਆ ਨੇ ਜਦੋਂ ਦੱਸਿਆ, ਜੀਤਾ ਹੈਰਾਨ ਰਹਿ ਗਈ ਕਿ ਗੰਗਾ ਭੂਆ ਨੂੰ ਕਿੰਨੀਆਂ ਗੱਲਾਂ ਦਾ ਪਤਾ, ਤੇ ਫਿਰ ਉਹ ਪੁੱਛਣ ਲੱਗੀ, ਗੰਗਾ ਭੂਆ ਤੈਨੂੰ ਇਹ ਸਾਰੀਆਂ ਗੱਲਾਂ ਕਿਵੇਂ ਪਤਾ ਨੇ? ਇਹ ਗੱਲਾਂ ਸਾਡੇ ਵੱਡੇ ਵਡੇਰਿਆਂ ਨੇ ਦੱਸੀਆਂ ਹੋਈਆਂ ਨੇ। ਪਤਾ ਤਾਂ ਸਭ ਨੂੰ ਹੁੰਦਾ, ਪਰ ਯਾਦ ਕੋਈ ਨਹੀਂ ਰੱਖਦਾ। ਪਿਛਲੇ ਵੇਲਿਆਂ ਵਿੱਚ ਲੋਕ ਆਪਣੇ ਧੀਆਂ ਪੁੱਤਰਾਂ ਨੂੰ ਜਾਇਦਾਦਾਂ ਦੇਣ ਦਾ ਇੰਨਾ ਫਿਕਰ ਨਹੀਂ ਸੀ ਕਰਦੇ, ਜਿੰਨਾ ਉਹਨਾਂ ਨੂੰ ਚੰਗੇ ਮਾੜੇ ਦੀ ਪਹਿਚਾਣ ਦੇਣ ਬਾਰੇ ਸੋਚਦੇ ਸੀ। ਇਸੇ ਕਰਕੇ ਉਦੋਂ ਲੋਕ ਇਉਂ ਮਾਰ ਧਾੜ ਨਹੀਂ ਕਰਦੇ ਸਨ, ਨਾ ਖੋਆ ਖੁਆਈ ਕਰਦੇ ਸਨ, ਸਗੋਂ ਜੋ ਮਿਲਿਆ ਉਸ ਵਿੱਚ ਗੁਜ਼ਾਰਾ ਕਰਦੇ ਸੀ। ਕਦੇ ਤਾਂ ਬਾਬਾ ਫਰੀਦ ਆਖਦਾ, ਰੁੱਖੀ ਮਿੱਸੀ ਖਾਏ ਕੇ ਠੰਡਾ ਪਾਣੀ ਪੀਓ। ਗੰਗਾ ਭੂਆ ਦੀਆਂ ਗੱਲਾਂ ਸੁਣਦੀ ਜੀਤਾਂ ਸੋਚਦੀ, ਇਹ ਸੰਸਾਰ ਕੀ ਹੈ? ਅਸੀਂ ਕੌਣ ਹਾਂ? ਕਿੱਥੋਂ ਆਏ ਹਾਂ? ਇਹ ਕਿਹੜਾ ਸਮਾਂ ਹੈ? ਗੰਗਾ ਭੂਆ ਸਾਡੇ ਨਾਲ ਕਿੱਥੋਂ ਆ ਰਲੀ? ਇਹ ਸਾਹਿਬ ਜਿਹੜੇ ਕਿਹੜੇ ਲੋਕਾਂ 'ਚੋਂ ਆਏ ਨੇ? ਕੀ ਮੁਗਲ ਅਸਲ ਵਿੱਚ ਰਾਖਸ਼ ਨੇ? ਉਹ ਇਹ ਕਿਉਂ ਨਹੀਂ ਸੋਚਦੇ ਕਿ ਅਸੀਂ ਵੀ ਇੱਕ ਦਿਨ ਇਸ ਧਰਤੀ ਤੋਂ ਉੱਠ ਜਾਣਾ? ਮਾਤਾ ਜੀ ਕਿੱਡੇ ਧੀਰਜ ਵਾਲੇ ਨੇ, ਪਤੀ ਦਾ ਕੱਟਿਆ ਹੋਇਆ ਸਿਰ ਆਪਣੀ ਝੋਲੀ ਪੁਆ ਕੇ ਵੀ ਜੀ ਰਹੇ ਨੇ, ਪੁੱਤਰ ਦੀ ਕਿਵੇਂ ਜਿਵੇਂ ਰਾਖੀ ਕਰ ਰਹੇ ਹੋਣ, ਸਾਰਾ ਸਾਰਾ ਦਿਨ ਪਾਠ ਕਰਦੇ ਰਹਿੰਦੇ ਨੇ। ਪਾਠ ਨਾਲ ਜਿਵੇਂ ਉਹ ਜਰਵਾਣਿਆਂ ਅਤੇ ਗੁਰੂ ਦੇ ਸੇਵਕਾਂ ਵਿਚਕਾਰ ਕੰਧ ਉਸਾਰ ਰਹੇ ਹੋਣ, ਜਿਸ ਨੂੰ ਕਿਸੇ ਨਹੀਂ ਤੋੜ ਸਕਣਾ। ਬਾਹਰੋਂ ਉਹ ਕਿੱਡੇ ਸ਼ਾਂਤ ਨੇ, ਪਰ ਮੈਂ ਤੇ ਇਉਂ ਨਹੀਂ ਕਰ ਸਕਦੀ। ਮੇਰੇ ਪਤੀ ਵੱਲ ਜੇ ਕੋਈ ਮੁਸੀਬਤ ਆਏਗੀ, ਮੈਂ ਮੂਹਰੇ ਘੜੋ ਜਾਵਾਂਗੀ। ਨਾਲੇ ਇਹਨਾਂ ਵਿਚਾਰਿਆਂ ਨੇ ਕਿਸੇ ਦਾ ਵਿਗਾੜਿਆ ਵੀ ਕੀ ਹੈ? ਸਭ ਦਾ ਭਲਾ ਹੀ ਤਾਂ ਚਾਹੁੰਦੇ ਨੇ।